का उरला वाहिगुरु हो गया, उसमें कोई भी दुख, कोई तकलीफ, कोई विघन संसार का लग नहीं सकिया कर, क्योंकि महाराज ने पर्वत के नाल तस्वीर दिखी है। पर्वत जो है मिसाल के तौर पर भारत वर्ष वास्ते जो ठंडिया हवावां आउंदियां ने नॉर्थ पोल तो, वो सानू बहुत हानिकारक हो, फसल ना हो सके। छे रुतां ये पर्वत पैदा करता है और सारे संसार विच छे रुतां नहीं मिलदियां, भारत वर्ष विच छे रुतां हैं। अमेरिका चले जाओ, बर्फ ही बर्फ मैदानों के विच गिरी होएगी, कोई फसल नहीं होंगी। अजकल सब दबिया पईयां जिथे के ये भारत लह लहा रहा है। सो पर्वत दो काम करता है, माड़िया चीजा जड़िया असर पाने वाली उन्होंने दूर रखता है, तो जड़िया सुख वाली ने फसलों अपने उपर ला लेंद, बर्फा जमा लेंद, पानी बना के भेजता है, दरिया चलते ने, नहर चलद, जिंदगी का विकास होंगे। महाराज कहते इस तरह के नाल मेरे जीवन का, हे प्रभु तू ओला है, मैं हारी जाना, कुरबान जाना। लेकिन ये एक बात है, ओला साडा भी हो सकता है, पर कंडीशन रखती महाराज ने कि साडा मन नहीं मानता। जे ठाकर नाल मन मन जाए तो गल्लां सारियां रास आ जाया करदियां ने। उहदे नाल मन क्यों नहीं मानता? क्योंकि साडे मन के अंदर अंधेरा पिया, इग्नोरेंस है, अविद्या है, पुरला है, ते विछोड़ा है, जिस करके साडा मन नहीं मानता परमेश्वर नाल। पहले तो फॉर्मलैस है, कोई रूप नहीं, रंग नहीं, रेख नहीं, भेख नहीं, चक्कर नहीं, चहन नहीं। तो आदमी का जड़ा मन है ये उस चीज़ नाल पचदा है जिसका कोई नाम होवे, कोई रूप होवे, कि ये अंदर बुद्धि डिवेलप नहीं हुई जी सूक्ष्म चीज़ों पढ़ सकती है। हुण भावें साइंस का युग आ गया, सानू पता लग गया कि इतने बेअंत शक्तियाँ ऐसा ने जिंदा कोई रूप नहीं, रंग नहीं, रेख नहीं, भेख नहीं, कोई माप नहीं, कोई तोल नहीं, कोई चाल नहीं है, कोई गति नहीं है। छोटिया छोटिया चीज़ा बिजली है, तारा तो बिजली नहीं है, तारा के बीच ही पास होती है, वो चीज़ असी देख नहीं सकते। सो इस तरह के नाल लेकिन समझ आ गई साढ़े भी आ जड़िया वेव्स ने चलिया फिर जिन्हिया भी चीज़ा ने वो वेव्स सारिया कुछ ना कुछ एक्शन कर रही हैं। टेलीविजन की वेव है, चित्र बन के सामने आके खड़ी हो जाती है, रेडियो की वेव है, उठ के बोल बन के सुन लग जाती है। सो इस तरह एबस्ट्रैक्ट चीज़ा हैगिया, लेकिन मनुख का मन इन्ना डिवेलप नहीं होया कि उन्होंने फड़ सके, इस करके मन नहीं मानता, संसार नाल मन मानता। जिन्ना चिर संसार दे विच आदमी संसार के पदार्थों च लग्या होया है उन्नी देर तक इहदा छुटकारा नहीं होया करदा, इत्थे ही घूमता रहिंदा है। बहुत देर हो गई, लम्मा सफर असीं कटिया। दो किस्म दे ख्याल ने, एक तो वह कहिंदे ने कि मेरे जमण तो पहला कुछ नहीं सीगा, मेरे मन तो बाद कुछ नहीं होएगा। जे पुछो तू कि देर ना, कहिंदा मैं तो जी 40 साल तो, 40 साल तो पहला भी तू सी जां नहीं सी। जे तां एक पक्के ख्याल आ, कहिंदा मैं तो है नहीं सी, इस तो बाद भी नहीं होएगा, कहिंदा हाँ मरन तो बाद भी नहीं होएगा। फिर तेरे जिंदगी का कोई मनोरथ भी है? कहना एक ही ड्रिंक एंड बी वेरी सारी चल है टू डाई, खाओ पियो तो ऐश करो, खाओ पियो ऐश वाली जिंदगी दे विच सुख भी है, तो केवल खाना पीना ही है। जिंदगी खाण पीण वास्ते प्राप्त हुई है कि जिंदगी खा पी के कोई होर मनोरथ हासिल करने वास्ते हासिल हुई है? यदि विचार उन्होंने पास नहीं है, क्योंकि उन्होंने टेक इस चीज़ के उत्ते है कि खाओ पियो तो मौज करो। सारा जो समाजिक ढांचा है वो थल फसल हो जाता है, क्योंकि वो सिन कोई नहीं रहता, कोई काम माड़ा नहीं रहता। अपने आप को प्रसन्न करने वास्ते कोई भी काम किसी भी भोग च प्रवृत्त हो जाओ वो वास्ते ठीक ही है। लेकिन महाराज कहते नहीं भाई, ये गल खोज खोज के देखती है, लेकिन सुख की प्राप्ति नहीं होया करती, दुख
ਮਨੁੱਖ ਆਦਮੀ ਨੂੰ ਛੱਡਦਾ ਨਹੀਂ ਹੈ, ਮਾਇਆ ਕਿੰਨੀ ਉਹ ਹਾਸਲ ਹੋ ਜਾਵੇ, ਕਿੰਨਾ ਹੀ ਸੋਹਣੀ ਕੋਠੀਆਂ ਮਿਲ ਜਾਣ, ਕਿੰਨਾ ਹੀ ਵਧੀਆ ਸਰੀਰ ਮਿਲ ਜਾਵੇ, ਕਿੰਨਾ ਹੀ ਵਧੀਆ ਭੋਗ ਮਿਲ ਜਾਣ, ਲੇਕਿਨ ਮਨ ਸ਼ਾਂਤ ਨਹੀਂ ਹੋਇਆ ਕਰਦਾ। ਸੁੰਦਰ ਸਹਿਜ ਅਨੇਕ ਸੁੱਖ ਰਸ ਭੋਗਣ ਪੂਰੇ, ਗ੍ਰਹਿ ਸਵੈਨ ਚੰਦਨ ਸੁਗੰਧ ਲਾਏ ਮੋਤੀ ਹੀਰੇ। ਕਹਿੰਦੇ ਡੈਕੋਰੇਸ਼ਨ ਕੀਤੀ ਹੋਵੇ ਮੋਤੀਆਂ ਦੀ, ਹੀਰਿਆਂ ਦੀ, ਸੋਨੇ ਦੀਆਂ ਪਲੇਟਾਂ ਲਾ ਲਾ ਕੇ ਕਰਦੀਆਂ। ਮਨ ਇੱਛੇ ਸੁੱਖ ਮਾਣ ਦਾ ਕਿਛ ਨਾਏ ਵਸੂਰੇ, ਸੁੱਖਾਂ ਦਾ ਕੋਈ ਸ਼ੁਮਾਰ ਨਹੀਂ ਹੈ। ਲੇਕਿਨ ਕੋਈ ਟੇਕ ਨਾ ਹੋਣ ਕਰਕੇ, ਮਜ਼ਬੂਤ ਚੀਜ਼ ਸੈਂਟਰ ਨਾ ਹੋਣ ਕਰਕੇ, ਸੈਂਟਰ ਤੋਂ ਟੁੱਟਿਆ ਹੋਣ ਕਰਕੇ ਉਹਦਾ ਮਨ ਟਿਕਿਆ ਨਹੀਂ ਕਰਦਾ ਕਿਸੇ ਥਾਂ ਦੇ ਉੱਤੇ। ਜਿਵੇਂ ਟੁੱਟੀ ਹੋਈ ਡੋਰ ਵਾਲੀ ਗੁੱਡੀ ਹੁੰਦੀ ਹੈ, ਇਸ ਤਰ੍ਹਾਂ ਦੇ ਨਾਲ ਉਹ ਮਨ ਭਟਕਦਾ। ਸੋਬਰਨ ਚਿਤਨਾ ਆਵੇ ਵਿਸ਼ਟਾ ਕੇ ਕੀ, ਬਿਨਾਂ ਨਾਮ ਨਾਲ ਸ਼ਾਂਤ ਹੋਏ ਕਿਤ ਵਿਧ ਮਨ ਕੀ, ਨਾਮ ਤੋਂ ਬਗੈਰ ਸ਼ਾਂਤੀ ਹੋਇਆ ਨਹੀਂ ਕਰਦੀ। ਸੋ ਇਹ ਜੋ ਸੋਚ ਹੈ, ਇਹ ਮਨ ਦੇ ਪਿੱਛੇ ਲੱਗਣ ਵਾਲਿਆਂ ਦੀ ਸੋਚ ਹੈ, ਜਿਸਦੇ ਬਾਰੇ ਫਰਮਾਨ ਹੈ ਕਿ ਮਨੁੱਖ ਦੁੱਖ ਦਾ ਖੇਤ ਹੈ, ਦੁੱਖ ਬੀਜੇ ਦੁੱਖ ਪਾਏ, ਦੁੱਖ ਵਿੱਚ ਜੰਮੇ ਦੁੱਖ ਮਰੇ, ਹਉਮੈ ਕਰ ਵਿਆਏ। ਮਨੁੱਖ ਆਵੇ ਮਨੁੱਖ ਜਾਵੇ, ਮਨੁੱਖ ਫਿਰ ਫਿਰ ਚੋਟਾਂ ਖਾਵੇ, ਜਿਤਨੇ ਨਰਕ ਸੇ ਮਨੁੱਖ ਹੋ ਗਏ, ਗੁਰਮੁਖ ਲੇਪ ਨਾ ਮਸਾਏ। ਕਿਉਂਕਿ ਕਿਸੇ ਸੈਂਟਰ ਦੇ ਨਾਲ ਨਹੀਂ ਜੁੜਿਆ ਹੋਇਆ, ਮਨ ਦੇ ਪਿੱਛੇ ਚੱਲ ਰਿਹਾ। ਜਿਸਨੇ ਗੁਰੂ ਨੂੰ ਨਮਸਕਾਰ ਕਰ ਦਿੱਤੀ, ਉਹ ਗੁਰੂ ਦੇ ਸਿਧਾਂਤ ਨੂੰ ਮੰਨਦਾ। ਗੁਰੂ ਮਹਾਰਾਜ ਦਾ ਸਿਧਾਂਤ ਹੈ ਕਿ ਪਰਮੇਸ਼ਰ ਨੂੰ ਆਪਣਾ ਉਰਲਾ ਬਣਾ ਲਓ, ਉਹਦੇ ਨਾਲ ਜੁੜ ਲਓ ਅਤੇ ਉਹਦੇ ਨਾਲ ਪ੍ਰੀਤ ਕਰ ਲਓ, ਪਿਆਰ ਕਰ ਲਓ, ਮਨ ਮਨਾ ਲਓ। ਮਨ ਮਨਾਉਣ ਨਾਲ ਕੀ ਹੋਏਗਾ, ਹਨੇਰਾ ਮਿਟ ਜਾਏਗਾ। ਹਨੇਰਾ ਮਿਟ ਕੇ ਜਦ ਪ੍ਰਕਾਸ਼ ਹੋਇਆ, ਜਿਉਂ ਕਿ ਤਿਉਂ ਸਭ ਚੀਜ਼ ਨਜ਼ਰ ਆ ਜਾਏਗੀ। ਸੋ ਇੱਥੇ ਬਹੁਤ ਸਾਰੇ ਮਹਾਂਪੁਰਖਾਂ ਦਾ ਜ਼ਿਕਰ ਹੈ। ਇੱਕ ਮਹਾਂਪੁਰਖ ਜਿਨ੍ਹਾਂ ਦਾ ਨਾਮ ਗੁਰਬਾਣੀ 'ਚ ਆਉਂਦਾ ਹੈ ਕਿ ਉਸਨੂੰ ਪੂਰਾ ਗੁਰੂ ਮਿਲ ਗਿਆ ਅਤੇ ਉਹਦੇ ਮਨ ਵਿੱਚ ਪ੍ਰਕਾਸ਼ ਕਰਦਾ, ਉਹਦਾ ਨਾਮ ਬੇਣੀ ਹੈ। ਬੇਣੀ ਇੱਕ ਸਧਾਰਨ ਬੰਦਾ ਸੀ, ਕਾਰੋਬਾਰ ਕਰਨ ਵਾਲਾ ਅਤੇ ਆਪਣੇ ਦੁਨੀਆਂ ਦੇ ਵਿੱਚ ਰਹਿਣ ਵਾਲਾ, ਲੇਕਿਨ ਸੀ ਸੋਚ ਵਾਲਾ। ਦੋਵੇਂ ਕਿਸਮ ਦੇ ਬੰਦੇ ਆਉਂਦੇ ਨੇ, ਇੱਕ ਸੋਚਿਆ ਨਹੀਂ ਕਰਦੇ, ਇੱਕ ਸੈਂਸਿਟਿਵ ਜਿਹਨੂੰ ਕਹਿੰਦੇ ਨੇ ਸੋਚਣ ਵਾਲੇ ਬੰਦੇ ਹੋਇਆ ਕਰਦੇ ਨੇ, ਹਰ ਚੀਜ਼ 'ਚੋਂ ਕੋਈ ਨਾ ਕੋਈ ਮਤਲਬ ਹਾਸਲ ਕਰਨਾ ਚਾਹੁੰਦੇ। ਸੋ ਇਹ ਬੇਣੀ ਗੰਭੀਰ ਸੁਭਾਅ ਦਾ ਬੰਦਾ ਸੀ, 1690 ਵਿੱਚ ਇਹ ਪੈਦਾ ਹੋਇਆ ਅਤੇ ਬ੍ਰਹਮਪੁੱਟ ਪਾਠ ਬ੍ਰਾਹਮਣ ਵਿੱਚੋਂ ਇਹ ਜਾਤ ਸੀ ਅਤੇ ਆਪਣੇ ਪਰਿਵਾਰ ਦੇ ਵਿੱਚ ਮਸਤ ਰਹਿੰਦਾ ਸੀ, ਯਥਾ ਸ਼ਕਤ ਆਪਣੀ ਕਮਾਈ ਵੀ ਕਰਦਾ ਸੀ ਅਤੇ ਕੋਈ ਸੋਚ ਨਹੀਂ ਸੀ ਇਸ ਨੂੰ ਵੀ ਇਹ ਸੰਸਾਰ ਤੋਂ ਅੱਗੇ ਵੀ ਕੋਈ ਸੋਚ ਹੈ, ਕੋਈ ਹੋਰ ਚੀਜ਼ ਹੈ। ਸੋ ਇੰਨਾ ਕੁ ਲਿਮਿਟਡ ਜੀ ਨੌਲੇਜ ਸੀ ਇਸਦੀ, ਪਰ ਕੋਈ ਅੰਦਰਲੇ ਪਾਸੇ ਐਸਾ ਪ੍ਰਭਾਵ ਸੀ ਕਿ ਇਸਦਾ ਮਨ ਕਰਦਾ ਸੀ ਕਿ ਇਹ ਜ਼ਿੰਦਗੀ ਦਾ ਕੀ ਮਨੋਰਥ ਹੋਇਆ, ਕੋਈ ਮਨੋਰਥ ਵੀ ਹੈ। ਇਸ ਗੱਲ ਦੀ ਇਹਨੂੰ ਸਮਝ ਨਹੀਂ ਸੀ ਆਉਂਦੀ, ਉੱਪਰੋਂ ਉੱਪਰੋਂ ਸਭ ਕੁਝ ਜਾਣਦਾ ਸੀ ਲੇਕਿਨ ਡੂੰਘਾ ਨਹੀਂ ਸੀ ਜਾਣਦਾ। ਇੱਕ ਵਾਰੀ ਖੁਲਿਆ ਜਾਂਦਾ, ਜਾਂਦੇ ਹੋਏ ਕੀ ਦੇਖਿਆ, ਕੋਈ ਜਵਾਨ ਆਦਮੀ ਚੜ੍ਹਾਈ ਕਰ ਗਿਆ ਅਤੇ ਉਹਦੀ ਅਰਥੀ ਰਹੀ ਜਾਂਦੇ ਨੇ, ਰਾਮ ਨਾਮ ਸਤ ਹੈ, ਰਾਮ ਨਾਮ ਸਤ ਹੈ। ਇਹਦੇ ਮਨ ਵਿੱਚ ਵਿਚਾਰ ਆ ਗਈ ਵੀ ਇਹ ਤਾਂ ਇੱਕ ਗੱਲ ਕਹਿ ਰਹੇ ਨੇ ਵੀ ਆ ਜਿਹਨੂੰ ਲੈ ਜਾਂਦੇ ਆ ਇਹ ਤਾਂ ਸੱਤ ਹੈ ਅਤੇ ਜਿਹੜਾ ਰਾਮ ਦਾ ਨਾਮ ਹੈ ਉਹ ਸੱਤ ਹੈ, ਅਤੇ ਫਿਰ ਇਹਦਾ ਮਤਲਬ ਹੈ ਕਿ ਮੈਂ ਵੀ ਮਰ ਜਾਣਾ ਅਤੇ ਮੈਂ ਮੇਰਾ ਵੀ ਜੋ ਸਰੀਰ ਹੈ ਝੂਠਾ ਹੈ। ਸੋ ਜਿਸ ਨੂੰ ਵੀ ਇਹ ਸੋਚ ਆਈ, ਅੰਦਰ ਡੂੰਘੀ ਚਲੀ ਗਈ, ਉਹਦੇ ਜੀਵਨ 'ਚ ਪਰਿਵਰਤਨ ਆ ਜਾਇਆ ਕਰਦਾ। ਸਿਰਫ ਜੋ ਦੁਨੀਆਂ ਦੇ ਅੰਦਰ ਅਚਰਜ ਚੀਜ਼ ਹੈ ਉਹ ਕਹਿੰਦੇ ਇਹ ਹੈ ਕਿ ਆਦਮੀ ਦੇਖਦਾ ਅੱਖਾਂ ਦੇ ਨਾਲ ਕਿ ਸੰਸਾਰ ਤੁਰਿਆ ਜਾ ਰਿਹਾ ਹੈ, ਲੇਕਿਨ ਆਪ ਨਹੀਂ ਮੰਨਦਾ ਕਿ ਮੈਂ ਨਹੀਂ ਜਾਣਾ, ਆਖਰੀ ਦਮ ਤੱਕ ਕੁਰਸੀ 'ਤੇ ਬੈਠ ਕੇ ਹੀ ਚੜ੍ਹਾਈ ਕਰਨਾ। ਕੋਈ ਪਤਾ ਨਹੀਂ ਕਿ ਮੈਂ ਜਾਣਾ ਹੈ, ਕੋਈ ਤੋਸਾ ਚਾਹੀਦਾ, ਕੋਈ ਚੀਜ਼ ਚਾਹੀਦੀ ਹੈ, ਮੈਂ ਜਦੋਂ ਇਹ ਸੰਸਾਰ ਤੋਂ ਚਲੇ ਜਾਣਾ ਕਿੱਥੇ ਜਾਣਾ, ਮੇਰਾ ਕੀ ਹਾਲ ਹੋਏਗਾ, ਕੋਈ ਮੇਰੀ ਲਾਈਫ ਹੋਏਗੀ ਕਿ ਨਹੀਂ ਹੋਏਗੀ, ਇਹਦਾ ਜਵਾਬ 1430 ਪੰਨੇ ਦੇ ਅੰਦਰ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਦਿੱਤਾ ਹੋਇਆ। ਖੋਜ ਵਾਲੇ ਜਾਣਦੇ ਨੇ, ਬਹੁਤ ਲੰਮਾ ਵਿਸਤਾਰ ਹੋ ਜਾਂਦਾ ਹੈ। ਸੋ ਉਹ ਜਾਣਦੇ ਨੇ ਕਿ ਜੀਵ ਮਰਨ ਆ ਰਹੇ ਜੀਰਾ ਨੇ, ਇਹ ਨਹੀਂ ਮਰਿਆ ਕਰਦਾ, ਬਾਕੀ ਸੰਸਾਰ 'ਤੇ ਅਸੀਂ ਰਹਿਣਾ ਨਹੀਂ। ਅਤੇ ਜਿਹਨੇ ਮਰਨਾ ਸੱਚ ਜਾਣ ਲਿਆ, ਜਿਉਣਾ ਝੂਠ ਜਾਣ ਲਿਆ, ਉਹਦਾ ਜੀਵਨ ਉਸ ਤਰ੍ਹਾਂ ਨਹੀਂ ਰਿਹਾ ਕਰਦਾ, ਉਹਦੇ ਜੀਵਨ 'ਚ ਜ਼ਰੂਰ ਪਰਿਵਰਤਨ ਆਇਆ ਕਰਦਾ। ਕਪਿਲਵਸਤੂ ਇੱਕ ਰਿਆਸਤ ਹੈ ਨੇਪਾਲ ਦੇ ਵਿੱਚ,
ਉੱਥੇ ਇੱਕ ਸ਼ਹਿਜ਼ਾਦਾ ਬੜੇ ਨਾਜ਼ ਲਾਡਾਂ ਨਾਲ ਪਾਇਆ ਹੋਇਆ ਆਪਣੇ ਚਗਿਰਦੇ 'ਚ ਜੋ ਬਣਾਇਆ ਹੋਇਆ ਸੀ ਉਹਦਾ ਚਗਿਰਦਾ ਉਹਦੇ ਵਿੱਚ ਮਸਤ ਰਹਿੰਦਾ ਸੀ ਪਰ ਥੋੜ੍ਹਾ ਜਿਹਾ ਉਦਾਸ ਰਿਹਾ ਕਰਦਾ ਸੀ। ਜਵਾਨ ਹੋ ਗਿਆ, ਵਿਆਹ ਹੋ ਗਿਆ, ਬੱਚੇ ਹੋ ਗਏ, ਲੜਕਾ ਹੋ ਗਿਆ ਇੱਕ, ਲੇਕਿਨ ਉਹਦਾ ਚਿੱਤ ਨਹੀਂ ਲੱਗਦਾ। ਸਾਰੇ ਭੋਗ ਨੇ ਜੋ ਹੋ ਸਕਦੇ ਨੇ ਮੈਕਸੀਮਮ ਸਾਰੇ ਉਹਦੇ ਕੋਲ ਨੇ, ਲੇਕਿਨ ਉਹਦਾ ਦਿਲ ਨਹੀਂ ਲੱਗਦਾ। ਉਹ ਦੇਖਦਾ ਕਿ ਮੇਰੀ ਸੀਮਤ ਜੀ ਦੁਨੀਆ ਹੈ ਤੇ ਇਧਰਲੇ ਪਾਸੇ ਵੀ ਕੋਈ ਦੁਨੀਆ ਹੋਣੀ ਹੈ, ਇੱਧਰ ਮੈਨੂੰ ਜਾਣ ਨਹੀਂ ਦਿੰਦੇ। ਅੱਜ ਉਸਨੇ ਬੱਗੀ ਤਿਆਰ ਕਰਵਾਈ ਤੇ ਉਹਦਾ ਡਰਾਈਵਰ ਜੋ ਸੀ ਬੱਗੀ ਦਾ ਚਲਾਉਣ ਵਾਲਾ, ਉਹਦਾ ਨਾਮ ਚੰਨਾ ਸੀ, ਉਹ ਸ਼ਹਿਰ ਵੱਲ ਨੂੰ ਲੈ ਕੇ ਕਹਿਣ ਲੱਗਿਆ ਇੱਧਰ ਨੂੰ ਚੱਲ। ਕਹਿੰਦਾ ਸਰਕਾਰ ਇੱਧਰ ਮੈਲੀਆਂ ਵਸਤੀਆਂ ਨੇ, ਗਰੀਬ ਲੋਕ ਰਹਿੰਦੇ ਨੇ, ਤੁਹਾਡਾ ਮਨ ਖਰਾਬ ਹੋ ਜਾਏਗਾ ਦੇਖ ਕੇ। ਕਹਿੰਦੇ ਨਹੀਂ ਚੰਨੇ, ਮੈਂ ਇੱਧਰ ਜਾਣਾ ਚਾਹੁੰਦਾ। ਉਧਰ ਨੂੰ ਤੁਰ ਪਿਆ ਕਿ ਕੀ ਦੇਖਦਾ, ਇੱਕ ਪੁਰਸ਼ ਹੈ, ਉਹ ਬਹੁਤ ਹੀ ਹੌਲੀ ਹੌਲੀ ਤੁਰਿਆ ਜਾਂਦਾ ਤੇ ਇਸਨੇ ਬੱਗੀ ਰੋਕ ਲਈ। ਕਹਿਣ ਲੱਗੇ ਚੰਨੇ ਕੀ ਗੱਲ ਹੈ, ਬੱਗੀ ਕਿਉਂ ਰੋਕ ਲਈ? ਕਹਿਣ ਲੱਗੇ ਮਹਾਰਾਜ ਇੱਕ ਬਿਰਧ ਤੁਰਿਆ ਜਾ ਰਿਹਾ। ਪਹਿਲੇ ਦਿਨ ਇਹਨੇ ਸੁਣਿਆ ਸੀ ਕਿਉਂਕਿ ਇਹਦੇ ਵਾਤਾਵਰਨ 'ਚ ਕੋਈ ਬਿਰਧ ਦਾਖਲ ਨਹੀਂ ਸੀ ਕੀਤਾ ਗਿਆ, ਕੋਈ ਦੁਖੀ ਦਾਖਲ ਨਹੀਂ ਸੀ ਕੀਤਾ ਗਿਆ, ਇਹਨਾਂ ਗੱਲਾਂ ਤੋਂ ਬਿਲਕੁਲ ਅਣਜਾਣ ਰੱਖਿਆ ਗਿਆ ਸੀ। ਕਹਿਣ ਲੱਗੇ ਬਿਰਧ ਕੀ ਹੁੰਦਾ? ਕਹਿੰਦੇ ਉਹ ਦੇਖੋ ਮਹਾਰਾਜ, ਇਹਨੇ ਸਾਰੀ ਜੀਵਨ ਦੇ ਦਾ ਜੋ ਸਮਾਂ ਸੀ ਭੋਗ ਕੇ ਹੁਣ ਇਹ ਆਖਰੀ ਕਿਨਾਰੇ ਦੇ ਉੱਤੇ ਹੈ ਅਤੇ ਇਹਦਾ ਬਲਹੀਣ ਹੋ ਗਿਆ, ਸ਼ਕਤੀਹੀਣ ਹੋ ਗਈ, ਅੱਖਾਂ ਤੋਂ ਦਿਸਦਾ ਨਹੀਂ ਹੈ, ਕੰਨਾਂ ਤੋਂ ਸੁਣਦਾ ਨਹੀਂ ਹੈ, ਪੈਰ ਇਹਦੇ ਚੱਲ ਨਹੀਂ ਸਕਦੇ, ਸਰੀਰ ਇਹਦਾ ਸਥਿਰ ਨਹੀਂ ਰਹਿ ਸਕਦਾ, ਹੱਥ ਕੰਬ ਰਹੇ ਨੇ ਅਤੇ ਸੋਟੀ ਦੇ ਸਹਾਰੇ ਬੜੀ ਮੁਸ਼ਕਲ ਦੇ ਨਾਲ ਕਦਮ ਚੁੱਕ ਕੇ ਜਾ ਰਿਹਾ। ਕਹਿਣ ਲੱਗੇ ਕਿਉਂ ਚੱਲਿਆ? ਇਹ ਆਪਾਂ ਵੀ ਬਿਰਧ ਹੋਵਾਂਗੇ ਕਿਸੇ ਦਿਨ। ਕਹਿੰਦਾ ਹਾਂ ਮਹਾਰਾਜ, ਬਿਰਧ ਤਾਂ ਹੋਣਾ ਹੀ ਹੈ ਕਿਉਂਕਿ ਸਰੀਰ ਦੀਆਂ ਤਿੰਨ ਅਵਸਥਾ ਨੇ, ਬਾਲ, ਜਵਾਨੀ, ਯਾਰ ਬਿਰਧ, ਹੁਣ ਤੀਨ ਅਵਸਥਾ ਜਾਂ ਸਰਕਾਰ ਜਵਾਨੀ ਨੂੰ ਬਚਪਨ ਜੋ ਹੈ ਇਸ ਨੂੰ ਜਵਾਨੀ ਖਾ ਜਾਇਆ ਕਰਦੀ ਹੈ। ਬਚਪਨ ਦਾ ਨਾਮ ਨਿਸ਼ਾਨ ਨਹੀਂ ਰਹਿੰਦਾ, ਕੋਈ ਟਰੇਸ ਨਹੀਂ ਰਹਿੰਦੀ, ਖਤਮ ਹੋ ਜਾਂਦਾ, ਮੁੜ ਕੇ ਦੁਬਾਰਾ ਆ ਨਹੀਂ ਸਕਦਾ ਕਿਸੇ ਦਵਾਈ ਨਾਲ, ਕਿਸੇ ਤਰੀਕੇ ਦੇ ਨਾਲ। ਜਵਾਨੀ ਜੋ ਹੈ ਉਸਨੂੰ ਬੁਢੇਪਾ ਖਾ ਜਾਇਆ ਕਰਦਾ। ਬੁਢੇਪਾ ਆਉਣ ਦੇ ਨਾਲ ਜਵਾਨੀ ਦੀ ਯਾਦ ਤਾਂ ਬਣੀ ਰਹਿੰਦੀ ਹੈ ਲੇਕਿਨ ਆ ਨਹੀਂ ਸਕਦੀ, ਵਾਸ਼ਨਾ ਬਣੀ ਰਹਿੰਦੀ ਹੈ ਕਿ ਮੈਂ ਜਵਾਨ ਹੋਵਾਂ, ਪਛਤਾਵਾ ਮਨ 'ਚ ਆ ਜਾਂਦਾ ਇਹ ਮੈਨੂੰ ਹੋ ਕੀ ਗਿਆ, ਮੈਂ ਤਾਂ ਬੜਾ ਤਗੜਾ ਸੀ। ਬਾਬਾ ਫਰੀਦ ਜੀ 95 ਸਾਲ ਦੀ ਉਮਰ ਵਿੱਚ ਆਪਣੇ ਪਲੰਗ 'ਤੇ ਲੇਟੇ ਹੋਏ ਨੇ, ਸਹਾਰੇ ਨਾਲ ਉਠਾਉਂਦੇ ਨੇ। ਉਸ ਵੇਲੇ ਕੋਈ ਸੇਵਾਦਾਰ ਕੋਲ ਨਹੀਂ ਸੀ, ਪਿਆਸ ਲੱਗੀ, ਗਰਮੀ ਦਾ ਦਿਨ ਸੀ ਅਤੇ ਆਪਣੇ ਪਾਣੀ ਪੀਣ ਵਾਸਤੇ ਕੋਸ਼ਿਸ਼ ਕੀਤੀ। ਕੋਲ ਇਹ ਕੋਈ ਗਜ ਡੇਢ ਗਜ ਦੇ ਉੱਤੇ ਇੱਕ ਬਰਤਨ ਭਰਿਆ ਹੋਇਆ ਸੀ ਪਾਣੀ ਦਾ, ਮਿੱਟੀ ਦਾ ਬਰਤਨ ਜਿਸ ਨੂੰ ਲੋਟਾ ਆਖਦੇ। ਇਹਨਾਂ ਨੇ ਕੋਸ਼ਿਸ਼ ਕਰੀ ਪਰ ਤਾਣ ਨਾ ਆਇਆ, ਜ਼ੋਰ ਨਾ ਆ ਸਕਿਆ ਅਤੇ ਬੇਵਸ ਜੇ ਹੋ ਕੇ ਫੇਰ ਪੈ ਗਏ। ਮਨ ਦੇ ਅੰਦਰ ਸਾਰਾ ਨਕਸ਼ਾ ਘੁੰਮ ਗਿਆ। ਕਹਿਣ ਲੱਗੇ ਉਹ ਬਚਪਨ ਕਿੱਥੇ ਗਿਆ, ਉਹ ਜਵਾਨੀ ਕਿੱਥੇ ਗਈ ਜਿਹਦੇ 'ਚ ਮੈਂ ਬਹੁਤ ਵੱਡੇ ਵੱਡੇ 36 ਸਾਲ ਜ਼ੋਰ ਕੀਤੇ ਅਤੇ ਤਨ ਵੀ ਸੁਕਾ ਲਿਆ, ਤਾਵਾਂ ਨੇ ਵੀ ਖਾ ਲਿਆ, ਮਾਸ ਮੇਰਾ ਸਾਰਾ ਚੂੰਟ ਲਿਆ, ਪਿੰਜਰਾ ਮੈਂ ਬਣ ਕੇ ਫੇਰ ਤਗੜੇ ਦਾ ਤਗੜਾ ਰਿਹਾ। ਕਿੱਥੇ ਕਿੱਥੇ ਮੈਂ ਗਿਆ, ਕੋਈ ਥਾਂ ਨਹੀਂ ਐਸਾ ਦੱਸਿਆ, ਪੈਦਲੇ ਤੁਰਦਾ ਰਿਹਾ। ਰਿਦਾਏ ਨਹੀਂ ਨਿੱਕੀ ਜਾਂਦੇ ਫਲ ਡੂੰਗਰ ਪਵੇ, ਪਹਾੜਾਂ 'ਤੇ ਵੀ ਗਿਆ, ਰੇਗਿਸਤਾਨਾਂ 'ਚ ਵੀ ਗਿਆ, ਮਰਾਨਾਂ 'ਚ ਵੀ ਮੈਂ ਘੁੰਮਦਾ ਰਿਹਾ। ਬੜੀ ਮੇਰੇ ਵਿੱਚ ਸ਼ਕਤੀ ਸੀ ਪਰ ਕੀ ਹੋਇਆ, ਅੱਜ ਫਰੀਦਾ ਗੁਜਰਾ ਸਾਹਿਬ ਉਹ ਹੱਥ ਗਿਆ। ਅੱਜ ਦਾ ਜਿਹੜਾ ਪਾਣੀ ਦਾ ਬਰਤਨ ਮੇਰੇ ਕੋਲ ਪਿਆ ਇਹ ਮੈਨੂੰ ਐਂ ਪ੍ਰਤੀਤ ਦੇ ਰਿਹਾ ਜਿਸ ਤਰ੍ਹਾਂ ਦੇ ਨਾਲ ਸੌਂਕ ਉਹਦੇ ਲਾਇਆ ਕਰ। ਇਸ ਤੋਂ ਵੀ ਬਾਅਦ ਦੇਖਣ ਲੱਗ ਗਿਆ ਆਪਣੇ ਆਪ ਨੂੰ ਵੀ ਹੱਥ ਕੰਬਦੇ ਨੇ, ਪੈਰਾਂ ਵਿੱਚ ਤਾਕਤ ਨਹੀਂ ਕਿ ਸਰੀਰ ਦਾ ਵਜ਼ਨ ਸਾਂਭਲੈ, ਅਤੇ ਉਹ ਨੇਤਰ ਕਿੱਧਰ ਚਲੇ ਗਏ ਜਿਹਨਾਂ ਦੇ ਨਾਲ ਮੈਂ ਮੀਲ ਮੀਲ ਦੋ ਮੀਲ ਤੋਂ ਪਛਾਣ ਕਰ ਲਿਆ ਕਰਦਾ ਸੀ, ਕੰਨ ਕਿੱਥੇ ਚਲੇ ਗਏ ਜਿਹਨਾਂ ਦੇ ਨਾਲ ਮੈਂ ਦੂਰ ਤੋਂ ਆਵਾਜ਼ ਸੁਣਿਆ ਕਰਦਾ ਸੀ, ਇੰਨਾ ਹੀ ਧੀਮਾ ਬੋਲ ਲਵੇ ਕੋਈ ਮੈਨੂੰ ਸੁਣ ਜਾਂਦਾ ਸੀ। ਉਹ ਦੰਦ ਕਿੱਥੇ ਚਲੇ ਗਏ ਜਿਹਨਾਂ ਨਾਲ ਗੰਨੇ ਚੂਪ ਲੈਣੇ, ਦਾਣੇ ਖਾ ਲੈਣੇ, ਇਹ ਹੋ ਕੀ ਗਿਆ ਸਾਰੇ ਸਰੀਰ ਨੂੰ, ਅਤੇ ਹੱਥ ਵੀ ਕੰਬ ਰਹੇ ਨੇ।
ਇਹ ਤਾਂ ਮੇਰੇ ਜਿੱਦਣ ਮੈਂ ਸੰਸਾਰ 'ਚ ਆਇਆ ਮੇਰੇ ਨਾਲ ਆਏ ਸੀਗੇ, ਲੇਕਿਨ ਮੈਨੂੰ ਉਹ ਛੱਡਦੇ ਤੁਰੇ ਜਾ ਰਹੇ ਨੇ। ਰੀਤਾ ਚਪਣ ਚਲਨ ਰਤਨ ਸੇ ਸੁਣੀਅਰ ਬਹਿ ਗਏ, ਖੇੜੇ ਮੁੱਟੀ ਧਾ ਸੇ ਜਾਨੀ ਚੱਲ ਗਏ। ਅਫਸੋਸ ਆਇਆ, ਹੋਕਾ ਆਇਆ ਕਿ ਮੇਰੇ ਕਿੱਥੇ ਚਲੇ ਗਏ ਨਾਲ ਦੇ ਜੰਮੇ ਹੋਏ। ਤੈਨੂੰ ਛੱਡ ਕੇ ਬਾਤ ਸਿਖਾਈ ਜਿੰਦੇ ਪੈਣ ਬਹੁਤ ਉਦਾਸ ਨੇ।
ਕਹਿੰਦੇ ਚੰਨਿਆ ਮੈਂ ਉਦਾਸ ਨਹੀਂ ਹੋਇਆ, ਮੈਨੂੰ ਇੱਕ ਬੜੀ ਭਾਰੀ ਸੋਝੀ ਆਈ ਹੈ, ਇਹ ਸਰੀਰ ਸਦਾ ਇਸ ਤਰ੍ਹਾਂ ਨਹੀਂ ਰਹਿਣਾ। ਉਹ ਮੇਰੇ 'ਤੇ ਬੜਾ ਮੇਰੀਆਂ ਅੱਖਾਂ ਖੋਲਤੀਆਂ, ਕਿਉਂਕਿ ਮੈਨੂੰ ਨਹੀਂ ਸੀ ਪਤਾ ਵੀ ਜਵਾਨੀ ਬਾਅਦ ਬੁਢਾਪਾ ਵੀ ਆਉਂਦਾ। ਨਾ ਮੈਂ ਅੱਜ ਤੱਕ ਕੋਈ ਬੁੱਢਾ ਆਦਮੀ ਦੇਖਿਆ ਸੀ, ਨਾ ਤੁਸੀਂ ਮੇਰੇ ਵਾਤਾਵਰਨ 'ਚ ਕਿਸੇ ਬੁੱਢੇ ਨੂੰ ਲਿਆਏ। ਫਿਰ ਚੱਲ ਪਏ ਅੱਗੇ ਜਾ ਕੇ ਕੀ ਦੇਖਦਾ ਹੈ, ਇਹ ਇੱਕ ਆਦਮੀ ਹਾਏ ਹਾਏ ਕਰ ਰਿਹਾ, ਲੋਕ ਇਹਦੇ ਦੁਆਲੇ ਖੜ੍ਹੇ ਨੇ। ਕਹਿੰਦੇ ਚੰਨਿਆ ਇਹ ਕੀ ਭੀੜ ਲੱਗੀ ਹੋਈ ਹੈ? ਕਹਿੰਦੇ ਮਹਾਰਾਜ ਇਹ ਕੋਈ ਕੁਛ ਬਿਮਾਰ ਹੈ। ਕਹਿੰਦੇ ਬਿਮਾਰੀ ਕੀ ਹੁੰਦੀ ਹੈ? ਕਹਿੰਦੇ ਮਹਾਰਾਜ ਜਦੋਂ ਸਰੀਰ ਦਾ ਸੰਤੁਲਨ ਵਿਗੜ ਜਾਵੇ, ਉਸ ਵੇਲੇ ਸਰੀਰ ਦੇ ਅੰਦਰ ਦੁੱਖ ਆ ਜਾਂਦੀ ਹੈ, ਪੇਨ ਆ ਜਾਂਦੀ ਹੈ, ਤਕਲੀਫ ਆਉਂਦੀ ਹੈ, ਫਿਰ ਆਦਮੀ ਹਾਏ ਹਾਏ ਕਰਦਾ, ਦਵਾਈ ਦੇ ਕੇ ਫਿਰ ਹਟਿਆ ਕਰਦਾ। ਕਹਿੰਦੇ ਚੰਨਿਆ ਇਹ ਸਭ ਨੂੰ ਆਉਂਦੀ ਹੈ? ਕਹਿੰਦੇ ਸਭ ਨੂੰ ਆਉਂਦੀ ਹੈ ਸਰਕਾਰ, ਕੋਈ ਵੀ ਕਿਸੇ ਮੌਕੇ ਬਿਮਾਰ ਹੋ ਸਕਦਾ, ਕੋਈ ਗਰੰਟੀ ਨਹੀਂ ਹੈ ਕਿ ਮੈਂ ਤੰਦਰੁਸਤ ਰਹਾਂ। ਕਹਿੰਦੇ ਮੋੜ ਲੈ, ਉੱਥੋਂ ਹੀ ਖੁਦ ਹੀ ਮੋੜ ਲਈ। ਦੋ ਗੱਲਾਂ ਆ ਗਈਆਂ ਵੀ ਸਰੀਰ ਦਾ ਕੀ ਵਿਸ਼ਵਾਸ ਹੈ ਵੀ ਇਹ ਤੰਦਰੁਸਤ ਰਹੇਗਾ, ਇਹ ਬਿਮਾਰ ਵੀ ਹੋ ਸਕਦਾ। ਤੀਜੀ ਵਾਰੀ ਫਿਰ ਚਲਿਆ ਗਿਆ ਕਈ ਮਹੀਨਿਆਂ ਬਾਅਦ, ਉਸ ਵੇਲੇ ਪਹਿਲੇ ਨਾਲੋਂ ਵੀ ਜ਼ਿਆਦਾ ਉਦਾਸ ਹੈ। ਉੱਥੇ ਕੀ ਦੇਖਦਾ ਹੈ? ਕਰਫੀ ਚੱਕੀ ਜਾਂਦੇ, ਮਗਰ ਆਵਾਜ਼ ਆਉਂਦੀ ਹੈ ਰਾਮ ਨਾਮ ਸੱਤ ਹੈ, ਰਾਮ ਨਾਮ ਸੱਤ ਹੈ। ਕਹਿਣ ਲੱਗਿਆ ਚੰਨਿਆ ਇਹ ਕਿਤੇ ਜਾਂਦੇ ਨੇ? ਕਹਿੰਦੇ ਮਹਾਰਾਜ ਇਹ ਪ੍ਰਾਣੀ ਸੰਸਾਰ 'ਚ ਆਇਆ ਸੀ, ਇੱਥੇ ਆ ਕੇ ਕੁਝ ਇਸਨੇ ਚੰਗੇ ਕਰਮ ਕਰੇ, ਕੁਝ ਮਾੜੇ ਕਰਮ ਕਰੇ, ਉਸ ਦੇ ਬਾਅਦ ਇਹਦਾ ਜਿਹੜਾ ਜੀਵ ਆਤਮਾ ਹੈ ਉਹ ਸਰੀਰ ਨੂੰ ਛੱਡ ਕੇ ਨਿਕਲ ਗਿਆ, ਅਤੇ ਹੁਣ ਇਹ ਸਰੀਰ ਮੁਰਦਾ ਰਹਿ ਗਿਆ। ਇਸ ਨੂੰ ਪਾਣੀ 'ਚ ਲੜਾ ਦੇਣਗੇ, ਜਾਂ ਜਾਲ ਦੇਣਗੇ, ਜਾਂ ਦੱਬ ਦੇਣਗੇ, ਜਾਂ ਬਾਹਰ ਸੁੱਟ ਦੇਣਗੇ, ਉੱਥੇ ਜਾਨਵਰ ਖਾ ਜਾਣਗੇ। ਚੁੱਪ ਕਰ ਗਿਆ, ਕਾਫ਼ੀ ਦੇਰ ਬਾਅਦ ਬੋਲਿਆ, ਕਹਿੰਦੇ ਚੰਨਿਆ ਇਹ ਸਾਰੇ ਹੀ ਲੋਕ ਮਰਦੇ ਨੇ? ਕਹਿੰਦੇ ਹਾਂ ਸਰਕਾਰ, ਸਾਰੇ ਹੀ ਮਰਦੇ ਨੇ। ਤੁਹਾਡੇ ਪਿਤਾ ਦਾ ਜੋ ਪਿਤਾ ਸੀ ਉਹ ਵੀ ਚੜ੍ਹਾਈ ਕਰ ਗਿਆ ਅਫਰੀਕਾ, ਜਿੱਥੇ ਤੈਂਦੇ ਮਾਪਿਆਂ ਜੀ ਨਹੀਂ ਤੂੰ ਜਾਣਿਆ, ਤੈਂ ਪਾਸੋਂ ਇਹ ਲੱਗ ਗਏ, ਤੂੰ ਅਜੇ ਨਾ ਪੀਣੇ, ਤੇਰੇ ਅਜੇ ਤੱਕ ਤੇਰੀ ਅੱਖਾਂ ਨਹੀਂ ਖੁੱਲੀਆਂ ਬਈ ਤੁਰੇ ਜਾ ਰਹੇ ਨੇ, ਅਤੇ ਮੈਂ ਵੀ ਤੁਰ ਜਾਣਾ ਹੈ, ਸੰਸਾਰ 'ਤੇ ਰਹਿਣਾ ਨਹੀਂ, ਫਿਰ ਪਕੜਾਂ ਕਿਹੜੀਆਂ ਗੱਲਾਂ ਦੀਆਂ ਕਰਦਾ, ਸੰਸਾਰ 'ਤੇ ਰਹਿਣ ਦੀਆਂ ਗੱਲਾਂ ਕਰਦਾ। ਇਹ ਤਾਂ ਚਲੋ ਚਲੀ ਦਾ ਡੇਰਾ ਹੈ, ਸਰਾਏ ਹੈ, ਕੋਈ ਅੱਜ ਕੋਈ ਕੱਲ੍ਹ, ਤੁਰਦੇ ਹੀ ਜਾ ਰਹੇ। ਪੁੱਛ ਲਓ ਕਿਸੇ ਸਿਆਣੇ ਨੂੰ ਵੀ ਸਾਡਾ ਇੱਕ ਮਿੱਤਰ ਹੁੰਦਾ ਦੇਖਿਆ ਨਹੀਂ ਕਰੇ, ਕਹਿੰਦੇ ਉਹਦਾ ਜੀ ਚੜ੍ਹਾਈ ਕਰ ਗਏ, ਕੋਈ 60 'ਚ ਤੁਰ ਜਾਂਦਾ, ਕੋਈ 50 'ਚ ਤੁਰ ਜਾਂਦਾ, ਕੋਈ ਗਰੰਟੀ ਨਹੀਂ ਹੈ। ਕਹਿੰਦੇ ਮਹਾਰਾਜ ਆਪਾਂ ਤਾਂ ਕੁਛ ਵੀ ਨਹੀਂ ਹੈਗੇ, ਜਿਹੜੇ ਆਪਾਂ ਤੋਂ ਵੀ ਵੱਡੇ ਵੱਡੇ ਹੋਏ ਨਾ, ਬਹੁਤ ਸ਼ਕਤੀ ਵਾਲੇ, ਉਹ ਵੀ ਸੰਸਾਰ 'ਚ ਕੋਈ ਰਿਹਾ ਨਹੀਂ ਹੈ। ਜਿਹੜੇ ਪੀਰ ਪੈਗੰਬਰ ਔਲੀਏ ਵੀ ਹੋਏ ਨੇ, ਜਿਨ੍ਹਾਂ ਦੇ ਹੱਥ ਵਿੱਚ ਸੀ ਸਦਾ ਰਹਿ ਸਕਦੇ ਸੀ, ਲੇਕਿਨ ਉਹ ਵੀ ਪੁਰਾਣਾ ਚੋਲਾ ਨਹੀਂ ਰੱਖ ਸਕੇ, ਜਿਨ੍ਹਾਂ ਨੇ 5-5 ਹਜ਼ਾਰ ਸਾਲ ਦੀ ਸਮਾਧੀ ਲਾਈ, ਉਹ ਵੀ ਮਹਾਰਾਜ ਯਕੀਨ ਨੂੰ ਤੁਰ ਗਏ, ਇੱਥੇ ਰਿਹਾ ਨਹੀਂ ਹੈ। ਦੇਖੋ ਯਾਦ ਕਰਕੇ ਕਿੰਨੇ ਆਏ, ਸ਼੍ਰੀ ਰਾਮ ਚੰਦਰ ਜੀ ਆਏ, ਕ੍ਰਿਸ਼ਨ ਮਹਾਰਾਜ ਆਏ, ਪੈਗੰਬਰ ਆਏ, ਔਲੀਏ ਆਏ, ਸੰਤ ਆਏ, ਰਿਸ਼ੀ ਮੁਨੀ ਵਿਸ਼ੇਸ਼ ਵਰਗੇ, ਵਿਸ਼ੇਸ਼ਵਰ ਮਿੱਤਰ ਵਰਗੇ ਕਿੱਥੇ ਚਲੇ ਗਏ, ਅਤੇ ਅੱਜ ਤਾਂ ਸੰਸਾਰ ਦੇ ਅਸਰ ਕੋਈ ਨਜ਼ਰ ਨਹੀਂ ਆ ਰਿਹਾ। Thank you.
ਕਿਉਂਕਿ ਸਾਰੀ ਚੀਜ਼ ਪਰਿਵਰਤਨਸ਼ੀਲ ਹੈ। ਧਰਤੀ ਵੀ ਨਹੀਂ ਰਹਿਣੀ, ਸੂਰਜ ਵੀ ਨਹੀਂ ਰਹਿਣਾ, ਚੰਦਰਮਾ ਨਹੀਂ ਰਹਿਣਾ, ਬ੍ਰਹਮੰਡ ਨਹੀਂ ਰਹਿਣਾ। ਰਹਿਣਾ ਕੀ ਹੈ? ਰਾਮ ਨਾਮ ਸੱਤ, ਕੋਈ ਹੋਰ ਚੀਜ਼ ਸੱਤ ਨਹੀਂ ਹੈ। ਬੁਨਿਆਦ ਨਹੀਂ ਹੋਇਆ ਕਰਦੀ ਕਿ ਮੈਂ ਜ਼ਰੂਰ ਇਹ ਬੁਢਾਪੇ ਜਾਵਾਂਗੇ। ਨਹਿ ਬਾਰਕ ਨਹਿ ਜੋਗ ਨੇ ਨਹਿ ਬਿਰਦੀ ਕਛ ਬੰਨ, ਉਹ ਮੇਰਾ ਨਾ ਬੁਝੀਏ ਜੋ ਆਏ ਪੜੇ ਜੰਮ। ਪ੍ਰਹਲਾਦ ਛੋਟਾ ਜਿਹਾ 5 ਸਾਲ ਦਾ ਸਾਥੀਆਂ ਦੇ ਨਾਲ ਖੜਾ, ਜਿੱਥੇ ਰਿਸ਼ੀ ਦੇ ਆਸ਼ਰਮ 'ਚ ਰਿਹਾ ਕਰਦਾ ਸੀ ਨਾਰਦ ਜੀ ਦੇ, ਉੱਥੇ ਪਾਣੀ ਚੱਲ ਰਿਹਾ ਸੀ ਅਤੇ ਪਾਲ ਪੈਂਦੀ ਸੀ। ਉੱਥੇ ਲੱਕੜੀ ਦਾ ਪੁਲ ਬਣਾਇਆ ਹੋਇਆ ਸੀ, ਉਹਦੇ ਉੱਤੇ ਸਾਰਾ ਲਈ ਦੇਖ ਲਈ, ਬੜੀ ਦੇਰ ਹੋ ਗਈ ਇਸ ਨੂੰ ਦੇਖਦੇ। ਤਾਂ ਬੱਚਿਆਂ ਨੇ ਜਦੋਂ ਦੇਖਿਆ ਵੀ ਕੋਈ ਚੀਜ਼ ਤਾਂ ਨਜ਼ਰ ਨਹੀਂ ਆਉਂਦੀ, ਉਹ ਵੀ ਦੇਖ ਰਹੇ ਨੇ ਵੀ ਸ਼ਾਇਦ ਮੱਛੀਆਂ ਨਜ਼ਰ ਆਉਂਦੀਆਂ ਹੋਣ, ਕੋਈ ਸਾਪੇ ਨਜ਼ਰ ਆਉਂਦਾ ਹੋਵੇ, ਕੋਈ ਹੋਰ ਚੀਜ਼ ਨਜ਼ਰ ਆਉਂਦੀ ਹੋਵੇ। ਕਹਿਣ ਲੱਗੇ, ਪ੍ਰਹਲਾਦ ਜੀ ਇਹ ਤੁਸੀਂ ਕੀ ਦੇਖ ਰਹੇ ਹੋ? ਬੜੀ ਦੇਰ ਹੋ ਗਈ, ਕੋਈ ਚੀਜ਼ ਸਾਨੂੰ ਤਾਂ ਨਜ਼ਰ ਨਹੀਂ ਆਈ ਹਾਲ ਤੱਕ। ਉਹ ਕਹਿਣ ਲੱਗਿਆ, ਸਾਥੀਓ ਮੈਂ ਦੇਖ ਰਿਹਾ ਇਹ ਪਾਣੀ ਜਦ ਗਿਰਦਾ ਤਾਂ ਬੁਲਬੁਲੇ ਉੱਠਦੇ ਨੇ। ਕਹਿੰਦੇ ਇਹਦੇ 'ਚ ਦੇਖਣ ਵਾਲੀ ਕੀ ਚੀਜ਼ ਹੈ? ਕਹਿੰਦਾ ਬਹੁਤ ਵੱਡੀ ਚੀਜ਼ ਹੈ ਇਹਦੇ ਵਿੱਚ। ਕਹਿੰਦੇ ਸਾਨੂੰ ਵੀ ਦੱਸੋ। ਕਹਿਣ ਲੱਗੇ, ਬੁਲਬੁਲੇ ਜੇ ਉੱਠਦੇ ਨੇ, ਕਈ ਤਾਂ ਵੱਡੇ ਵੱਡੇ ਉੱਠਦੇ ਨੇ, ਕਈ ਛੋਟੇ ਛੋਟੇ ਉੱਠਦੇ ਨੇ। ਮੈਂ ਦੇਖਦਾ ਰਹਿਣਾ, ਕਦੇ ਛੋਟਾ ਜਿਹਾ ਹੀ ਪਹਿਲਾਂ ਟੁੱਟ ਜਾਂਦਾ, ਕਦੇ ਵੱਡਾ ਟੁੱਟਦਾ, ਕਦੇ ਛੋਟਾ ਜਿਹਾ ਹੋ ਕੇ ਵੱਡਾ ਵੱਡਾ ਹੁੰਦਾ ਜਾਂਦਾ, ਫਿਰ ਟੁੱਟਦਾ। ਕਹਿੰਦੇ ਇਹਦੇ 'ਚ ਕੀ ਹੋਈ ਗੱਲ? ਇਹ ਤਾਂ ਠੀਕ ਆ, ਅਸੀਂ ਜਾਣਦੇ ਹਾਂ ਸਾਰੇ। ਕਹਿੰਦੇ ਇਸੇ ਤਰ੍ਹਾਂ ਦੇ ਨਾਲ ਮੈਂ ਜੀਵਨ ਨੂੰ ਪੜਿਆ ਕਿ ਜ਼ਰੂਰੀ ਨਹੀਂ ਕਿ ਬੁੱਢੇ ਹੋ ਕੇ ਚੜ੍ਹਾਈ ਕਰਨੀ ਹੈ। ਪਤਾ ਨਹੀਂ ਹੈ, ਕੋਈ ਮਿਆਦ ਨਹੀਂ ਹੈ ਵੀ ਅਸੀਂ ਇੱਥੇ ਕਰ ਜਾਣਾ, ਕਿੰਨਾ ਚਿਰ ਰਹਿਣਾ। ਆਦਮੀ ਮਿਆਦ ਪੱਕੀ ਬੈਠਾ, ਘੜੀ ਮਾਤ ਦਾ ਪਾਉਣਾ, ਘੜੀ ਦਾ ਪ੍ਰਾਹੁਣਾ ਹੈ। ਗੁਰੂ ਨਾਨਕ ਪਾਤਸ਼ਾਹ ਨੇ ਪੁੱਛਿਆ, ਕਹਿੰਦੇ ਕਿਉਂ ਭਾਈ ਮਰਦਾਨਾ, ਤੂੰ ਸਾਡੇ ਨਾਲ ਰਿਹਾ, ਸਤਸੰਗ ਕੀਤੇ ਨੇ, ਤੂੰ ਇਹ ਦੱਸ ਜ਼ਿੰਦਗੀ ਦਾ ਕਿੰਨਾ ਭਰੋਸਾ ਹੈ? ਕਹਿੰਦਾ, ਮਹਾਰਾਜ ਪਹਿਲਾਂ ਤਾਂ ਮੈਨੂੰ ਬੜਾ ਭਰੋਸਾ ਸੀ, ਜਦ ਤੁਹਾਨੂੰ ਨਹੀਂ ਸੀ ਮਿਲਿਆ। ਮੈਂ ਕਹਿੰਦਾ ਸੀ ਮੈਂ ਵਿਆਹ ਕਰਾਊਂਗਾ, ਬੱਚੇ ਹੋਣਗੇ, ਜਵਾਨ ਹੋਵਾਂਗਾ, ਫਿਰ ਬੁੜਾ ਹੋਵਾਂਗਾ, ਫਿਰ ਬਿਮਾਰੀ ਲੱਗੇਗੀ, ਫਿਰ ਮਰਾਂਗਾ, ਕਿਉਂਕਿ ਮੇਰੇ ਬਾਪ ਦਾਦੇ ਐਂ ਗਏ। ਕਹਿੰਦੇ ਹੁਣ ਫਿਰ ਕੀ ਪਰਿਵਰਤਨ ਹੋ ਗਿਆ? ਕਹਿੰਦੇ ਹੁਣ ਤਾਂ ਇਹ ਹੋ ਗਿਆ ਬਈ ਸਵੇਰੇ ਮੈਂ ਹੈਗਾ, ਪਤਾ ਨਹੀਂ ਸ਼ਾਮ ਆਵੇ ਕਿ ਨਾ ਆਵੇ। ਮਹਾਰਾਜ ਕਹਿੰਦੇ ਚਾਰ ਪੈਰ? ਕਹਿੰਦੇ ਹਾਂ ਮਹਾਰਾਜ, ਚਾਰ ਪੈਰ ਤਾਂ ਲੱਗੇ ਜਾਂਦੇ ਨੇ ਮਰਦੇ ਮੁਰਦੇ, ਹੱਸਦੇ ਸਾਰੇ। ਕਹਿੰਦੇ ਕਿਉਂ ਭਾਈ ਮਾਤਾ ਜੀ, ਤੁਹਾਨੂੰ ਕਿੰਨਾ ਵਿਸ਼ਵਾਸ ਹੈ ਜ਼ਿੰਦਗੀ ਦਾ? ਕਹਿਣ ਲੱਗੇ, ਮਹਾਰਾਜ ਇਹ ਪੈਰ ਹੈਗੇ, ਅਗਲੇ ਪੈਰ ਦਾ ਨਹੀਂ ਪਤਾ। ਮਹਾਰਾਜ ਇਹ ਪੈਰ ਤਾਂ 3 ਘੰਟੇ ਦਾ ਹੁੰਦਾ, ਚੁੱਪ ਕਰ ਗਿਆ ਕਿਉਂਕਿ ਬੋਲਣ ਦਾ ਸੁਭਾਅ ਨਹੀਂ ਸੀ, ਦੂਜੀ ਸੰਗਤ ਬੈਠੀ ਸੀ। ਕਹਿੰਦੇ ਮਹਾਰਾਜ ਪੈਰ ਤਾਂ ਲੱਗੇ ਜਾਂਦਾ ਮਰਦਿਆਂ। ਅੱਛਾ ਭਾਈ, ਬਾਬਾ ਜੀ ਤੁਸੀਂ ਦੱਸੋ, ਬਾਬਾ ਬੁੱਢਾ ਜੀ। ਕਹਿੰਦੇ ਮਹਾਰਾਜ ਘੜੀ ਹੈਗੀ ਆ ਅਤੇ ਅਗਲੀ ਘੜੀ ਦਾ ਨਹੀਂ ਪਤਾ। ਮਹਾਰਾਜ ਕਹਿੰਦੇ ਇਹ ਤਾਂ 24.5 ਮਿੰਟ ਦੀ ਹੁੰਦੀ ਹੈ। ਉਹ ਚੁੱਪ ਕਰ ਰਹੇ, ਹੱਸ ਕੇ ਕਹਿਣ ਲੱਗੇ, ਮਹਾਰਾਜ ਮਰਦੇ ਮਰਦੇ 24 ਮਿੰਟ ਤਾਂ ਲੱਗ ਗਏ ਜਾਂਦੇ ਨੇ। ਸਾਰੀ ਸੰਗਤ ਨੇ ਤੋਇਆ ਮੰਨ ਕੇ ਮਹਾਰਾਜ ਨੂੰ ਪੁੱਛਿਆ, ਕਹਿਣ ਲੱਗੇ, ਸੱਚੇ ਪਾਤਸ਼ਾਹ ਆਪ ਦੱਸੋ ਜ਼ਿੰਦਗੀ ਦਾ ਕਿੰਨਾ ਕੁ ਭਰੋਸਾ ਕਰਿਆ ਕਰੀਏ। ਮਹਾਰਾਜ ਕਹਿੰਦੇ ਆਪਾਂ ਨੂੰ ਕੀ ਕਹਿੰਦੇ ਨੇ? ਕਹਿੰਦੇ ਜੀ ਆਦਮੀ, ਕਹਿੰਦੇ ਦੋ ਚੀਜ਼ਾਂ ਨੇ, ਇੱਕ ਤਾਂ ਆ ਇੱਕ ਦਮੀ ਹੈ। ਦਮ ਕਹਿੰਦੇ ਨੇ ਦਮ ਨੂੰ, ਸਾਸ ਨੂੰ। ਜੇ ਤਾਂ ਆ ਗਿਆ ਦਮ ਤਾਂ ਆਪਾਂ ਹੈਗੇ ਨਹੀਂ ਮੁਰਦੇ, ਤਾਂ ਤਾਂ ਆਦਮੀ ਅਤੇ ਨਹੀਂ ਫਿਰ ਮੁਰਦੇ। ਕਹਿੰਦੇ ਇੱਕ ਦਮ ਦਾ ਭਰੋਸਾ ਨਹੀਂ ਹੋਇਆ ਕਰਦਾ, ਮਰਿਆਦ ਨਹੀਂ ਹੋਇਆ ਕਰਦੀ। ਅਤੇ ਗੁਰੂ ਨੌਵੇਂ ਪਾਤਸ਼ਾਹ ਇਸ ਤਰ੍ਹਾਂ ਨਾਲ ਫਰਮਾਉਂਦੇ, ਇੱਥੇ ਕੀ ਮਨਿਆ
जग रचना तैसे रची कौ नानक सुनमीत। ऐ मेरे प्यारे मित्र, इन्ना कि है बुलबुले वर्गा, जहाँ कह दो जैसा सुपना रहन का तैसा है संसार। सुपने वर्गा है एदू ज्यादा विश्वास नहीं है, है मित्र मंडल जग साजिया ज्यो बालू कारवार। रेते दिया कंधा बना के छत पा दो, रह जूगी हवा होगी जदे जाता रहे। बिनसत वार ना लगे ज्यो कागज बूंदा, पानी दे पानी लग जाए कागज न, ऐसे तरह शरीर को माड़ा जहा रोग लग गया है, इतना कि लागे ठंडा पर चला जाता है। कोई इतवार है जिंदगी का भरोसा बिल्कुल नहीं है। सुन मेरी मनसा मने मैं सत दे विचार, सत की गल विचार के ना देख लें। विचार जरा सिद्ध साधक ये जोगी तज गए घर बार, सारे बड़े बड़े सिद्ध भी साधक भी गृहस्थी भी जोगी भी, जैसा सुपना रहन का तैसा संसार। दृष्ट मान सा पिंचया क्या लगे गवार, जिन्ना अखा नाल देखना है। जिसका कोई रूप है जिसका कोई रंग है वह बिनसन हर चीज है रिहा नहीं कर दी। कहाँ सो भाई मीत है देख नैन पसार, अखा खोल के देख लै किथे चले गए वो भाई मित्र मां बाप दादे दादियां। एक चल एक चल सह सब अपनी बात, एक चल गए एक नए चले जाना, बारी आई तो कोई टिकला नहीं होंगे। एक बारी व्यास जी का एक बड़ा ही आज्ञाकार नौकर सी, वो नौकर उन्होंने अजे मुख तो बात निकलनी होंगी उन्होंने पहले ही पता लग जाता है, तो उन्हें गल कर देनी। तो व्यास जी बड़े प्रसन्न से उसके, जब उम्र देखी कह लगे दी उम्र तो बहुत थोड़ी है सीगे सम्राट पुरश, कह लगे भी आप वर्मा जी को कहने भी उम्र बढ़ा दे। वर्मा जी का आह्वान कर उम्र बढ़ाने वास्ते बेनती करी, वह कहें मैं तो पैदा ही करना, उम्र बढ़ाने मेरे तैयार नहीं है। ये काल में कह दो ना आवे, तो शिवजी महाराज इसके एक संसारी एक भंडारी एक लाए दीवान, लाए दीवान उन्होंने को संसार का वो शक्ति है तीसरी जी संसार का खात्मा कर दी जाती है, नवा रूप देनी जाती। उसे चले गए वो कह लगे भी काल काल नाल गल करो, काल नाल गल करी वो कहते मैं तो जाता नहीं हूँ, समा आ जाता है तो मौत जाती है लैन वास्ते कोई बहाना बना। मौत को मिले कह लगे भी मैनू तो हुक्म मिलता है चित्र गुप्ती डायरी चो वह बंदे का समा पुग गया, इनू लाए आओ इनू लाए आओ, कहते मैं पता चाहती हाँ मां ना चले आने। वो चित्र गुप्त के पास गए तो नौकर पिछे रह गया, तो धर्मराज को धर्मराज ने कहा चित्र गुप्त को बुला लिया, कहते की कहते ने, कहते महाराज दसो, कहते ने भी इन्हों का नौकर है फलाना वह नौ है, ते ओदे मूहरे लिखते नौ दे बई उन्हू मौत नू भेजी ना उन्हू लैन वास्ते, क्योंकि व्यास कारक है इहदी उम्र 4,32,00,000 साल दी है, ते एक कल्प उपरियंत इन्हां दी उम्र होया करदी है, काल कांड कारक जिहड़े होया करदे ने उहदे बाद इह वी चढ़ जाया करदे। सो इन्ना चिर उहदी उम्र करदे जदों खुली पई कहते कारण की लिखा हुआ इसकी मौत का, कहते कारण तो महाराज ये लिखा हुआ है कि जद व्यास जी नौकर समेत वर्मा ते शिव जी ते काल ते मौत नूं लै के तुहाडे पास पहुँचणगे उस वेले मर जाएगा, तो आने का कोई फायदा ही नहीं। तो महाराज का ऐसा फरमान है। प्यारे जी सब We'll be right back.
ਜਾਂਦੇ ਨੇ, ਇਸ ਗੱਲ ਵਾਲੇ ਵੀ ਆ ਜਾਂਦੇ ਨੇ, ਦੂਏ ਵੀ ਆ ਜਾਂਦੇ ਨੇ। ਮਹਾਰਾਜ ਕਹਿੰਦੇ ਆਪ ਨਾਏ ਸ੍ਰਿਸ਼ਟ ਮੈਂ ਬਿਨ ਬੂਝੇ ਫਸਟ ਹੋ, ਜਿਹਨੇ ਗੱਲ ਬੁੱਝੀ ਨਹੀਂ ਹੈ ਕਹਿੰਦੇ ਉਹ ਤਾਂ ਐਨੀਮਲ ਸਟੇਜ ਤੋਂ ਉੱਪਰ ਨਹੀਂ ਯਾਰ। ਐਨੀਮਲ ਵੀ ਉਹ ਲੋਅਰ ਟਾਈਪ ਦਾ ਹੈ, ਲੋਅਰ ਲੈਵਲ ਦਾ, ਕਿਉਂਕਿ ਐਨੀਮਲ ਨੂੰ 25 ਤੋਂ 50 ਤੱਕ ਯਾਦ ਹੋਇਆ ਕਰਦੀ। ਇੱਕ ਬਹੁਤ ਹੀ ਸੈਂਸਿਟਿਵ ਹੋਇਆ ਕਰਦੇ ਨੇ ਪਸ਼ੂ, ਤੇ ਇੱਕ ਬਿਲਕੁਲ ਗਧੇ ਹੋਇਆ ਕਰਦੇ, ਜਿਹਨੂੰ ਅਕਲ ਨਾ ਹੋਵੇ ਉਹਨੂੰ ਗਧਾ ਕਹਿੰਦੇ। ਤੇ ਮਹਾਰਾਜ ਕਹਿੰਦੇ ਬਸ ਢੋਰ ਹੈ, ਉਹ ਪਸ਼ੂ ਵੀ ਹੈ ਤੇ ਨਾਲ ਢੋਰ ਦੀ ਡਿਗਰੀ ਹੈ, ਲੋਅਰ ਲੈਵਲ ਦਾ ਪਸ਼ੂ ਹੈ, ਵੈਜੀਟੇਸ਼ਨ ਤੋਂ ਇੱਕ ਨੰਬਰ ਉੱਪਰ ਹੈ, ਵੱਧ ਨਹੀਂ, ਮਨੁੱਖ ਦੀ ਲੈਵਲ ਤੇ ਨਹੀਂ ਉਹ ਪਹੁੰਚ ਸਕੇ। ਨਾਨਕ ਗੁਰਮੁਖ ਸੋ ਬੁਝਾ ਜਾ ਕੇ ਭਾਗ ਮਤ ਹੋ, ਆਇਆ ਸਫਲਤਾ ਕੋ ਗਣੀਐ ਜਾਸ ਰਸਨ ਹਰ ਹਰ ਜਸ ਭਰੀ, ਜਿਹਦੀ ਰਸਨਾ ਵਾਹਿਗੁਰੂ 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 ਰਾਮ ਰਾਮ ਅੱਲਾ ਅੱਲਾ ਹਰ ਵਕਤ ਜਪਦੀ ਹੈ। ਆਏ ਵਸੇ ਸਾਧੂ ਕੇ ਸੰਗੇ ਅੰਧ ਨਾਮ ਕੇ ਆਵੇ ਰੰਗ, ਆਪਤ ਸੋ ਜਾ ਨਾਮੇ ਰਾਤਾ ਜਾਂ ਕੋ ਦਇਆ ਮਾਇਆ ਵਿਖਾਤਾ। ਜਿਹੜਾ ਨਾਮ ਦੇ ਵਿੱਚ ਰੱਤ ਗਿਆ, ਪਿਆਰ ਚ ਪੈ ਗਿਆ ਨਾਮ ਦੇ, ਉਹਦਾ ਤਾਂ ਕਹਿੰਦੇ ਹੈਗਾ ਸਫਲ। ਜਿਹੜਾ ਇਸ ਤੇ ਵਿਪਰੀਤ ਖਾ ਕੇ ਪੀ ਕੇ ਆਪਣੀ ਜੂਨ ਪੂਰੀ ਕਰਕੇ ਚਲਿਆ ਗਿਆ, ਉਹਦਾ ਤਾਂ ਕੋਈ ਮਤਲਬ ਨਹੀਂ ਸੰਸਾਰ ਤੇ ਆਉਣ ਦਾ। ਉਹਨੇ ਤਾਂ ਆਪਣਾ ਇੱਕ ਟਾਈਮ ਵੇਸਟ ਕਰਕੇ ਤੁਰ ਗਿਆ। ਚਾਂਸ ਮਿਲਿਆ ਸੀ 83,99,999 ਜੂਨਾ ਮਹਾਂਪੁਰਸ਼ਾਂ ਨੇ ਅਨੁਭਵੀਆਂ ਨੇ ਗਿਣੀਆਂ, ਗੁਰੂ ਗ੍ਰੰਥ ਸਾਹਿਬ ਨੇ ਵੀ ਇਸ ਨੂੰ 84 ਹੋ ਗਿਆ। 84 ਦੇ ਅੰਦਰ ਕਈਆਂ ਮਹਾਤਮਾ ਨੇ ਖੋਲ ਕੇ ਦੇਖ ਦਿੱਤਾ, ਮੁਸਲਮਾਨ ਇਸਲਾਮ ਵਾਲੇ ਐਵੋਲਿਊਸ਼ਨ 'ਚ ਘੱਟ ਵਿਸ਼ਵਾਸ ਕਰਦੇ ਨੇ। ਉਹਨਾਂ ਨੂੰ ਪੁੱਛੋ ਵੀ ਤੁਸੀਂ ਕਿਸ ਤਰ੍ਹਾਂ ਦੇ ਨਾਲ ਹੌਲੀ ਹੌਲੀ ਤਰੱਕੀ ਕਰੀ, ਇੱਕਦਮ ਮਨੁੱਖ ਬਣੇ, ਕੋਈ ਜਵਾਬ ਨਹੀਂ ਹੈ। ਲੇਕਿਨ ਜਿਹੜੇ ਇਹਨਾਂ ਦੇ ਵਿੱਚ ਐਨਲਾਈਟਡ ਸੋਲ ਸੀ, ਰਿਸ਼ੀ, ਇਹਨਾਂ ਦੇ ਪੀਰ, ਸੂਫੀ ਪੀਰ, ਉਹਨਾਂ ਦੇ ਵਿੱਚੋਂ ਇੱਕ ਮੌਲਾਨਾ ਰੂਹ ਹੋਏ ਨੇ, ਪੜ੍ਹਿਆ ਲਿਖਿਆ ਸੀ ਦੋਵੇਂ ਤਰ੍ਹਾਂ ਦਾ, ਬਹੁਤ ਵਿਦਵਾਨ ਪੁਰਖ ਸੀ ਆਪਣੇ ਜਵਾਨੀ ਦਾ। ਸ਼ਮਸ ਤਬਰੇਜ਼ ਤੋਂ ਬਾਅਦ ਉਸਨੂੰ ਗੱਦੀ ਮਿਲੀ ਸੀ। ਅਤੇ ਉਹ ਇਹ ਲਿਖਦਾ ਹੈ ਕਿ ਜਦ ਮੈਂ ਪਿੱਛੇ ਨੂੰ ਜਾ ਕੇ ਦੇਖਦਾ ਮੈਂ ਹੈਰਾਨ ਹੋ ਜਾਂਦਾ ਵੀ ਮੈਂ ਕਰੋੜਾਂ ਸਾਲ ਪੱਥਰਾਂ ਦੇ ਵਿੱਚ ਘੁੰਮਦਾ ਰਿਹਾ। 4 ਲੱਖ ਕਿਸਮ ਦੇ ਪੱਥਰ ਹੁੰਦੇ, ਉਹਦੇ 'ਚ ਜੀਵਾਤਮਾ ਘੁੰਮਦਾ ਰਿਹਾ 4 ਲੱਖ, 24 ਲੱਖ ਕਿਸਮ ਦੀਆਂ ਜੜੀਆਂ ਬੂਟੀਆਂ ਬੂਟੀਆਂ ਹੁੰਦੀਆਂ। ਫਿਰ ਕਹਿੰਦਾ ਮੈਂ ਕੀ ਦੇਖਦਾ, ਇਹ ਜੜੀਆਂ ਬੂਟੀਆਂ ਬਣਦਾ ਰਿਹਾ। ਮਹਾਰਾਜ ਵੀ ਇਸ ਤਰ੍ਹਾਂ ਨਾਲ ਫਰਮਾਉਂਦੇ ਨੇ, ਕਿਤੇ ਰੁੱਖ ਬਿਰਖਾਂ ਕੀਨੇ, ਕਿਤੇ ਖੁਸ਼ੂ ਪਾਏ, ਕਿਤੇ ਨਾਲ ਕੁਲੀ ਮੇ ਆਏ, ਕਿਤੇ ਪੰਥ ਉਡਾਏ, ਕਿਤੇ ਨਾਲ ਕੁਲੀ ਮੇ ਆਏ, ਕਿਤੇ ਪੰਥ ਉਡਾਏ। Thank you.
ਜਿਹੜੀਆਂ ਜੜੀਆਂ ਬੂਟੀਆਂ ਦਰਖਤ ਫਲਦਾਰ ਦਰਖਤਾਂ ਦੇ ਵਿੱਚ ਹੋ ਗਏ ਕਿਤੇ ਪਸ਼ੂ ਪਾਏ ਕਿਤੇ ਨਾ ਕੁਲੀ ਮੇ ਆਏ ਕਿਤੇ ਪੰਖ ਗਾਏ ਸਾਢੇ 7 ਲੱਖ ਕਿਸਮ ਦੇ ਪੰਛੀ ਨੇ 42 ਲੱਖ ਕਿਸਮ ਦੀਆਂ ਮੱਛੀਆਂ ਨੇ ਜਿਹਨਾਂ ਚੋਂ 7.5 ਲੱਖ ਕਿਸਮ ਦੇ ਉਹ ਜੀਵ ਨੇ ਜਿਹੜੇ ਪੇਟ ਭਰ ਤੁਰ ਕੇ ਪਾਣੀ ਚ ਦੇ ਬਾਹਰ ਆ ਜਾਂਦੇ ਅਖੀਰ ਬੜੀ ਮੁਸ਼ਕਲ ਤੋਂ ਬਾਅਦ ਫਿਰ ਤਾਂ ਬਹੁਤੇ ਜੁਗ ਹਾਰਿਓ ਮਾਨਸ ਦੇਹ ਨਹੀਂ ਨਾਨਕ ਕਹਿਤ ਮਿਲਣ ਕੀ ਵਰੀਆ ਸਿਮਰਤ ਕਾਨ ਇੰਨੀ ਤਕਲੀਫ ਦੇ ਬਾਅਦ ਤੈਨੂੰ ਇਹ ਜਨਮ ਪ੍ਰਾਪਤ ਹੋਇਆ ਹੈ ਤੇ ਹੁਣ ਤੇਰੀ ਵਾਰੀ ਆ ਗਈ ਮਿਲਣ ਦੀ ਕਈ ਪ੍ਰਾਪਤ ਮਨੁੱਖ ਦੇਵਰੀਆ ਗੋਬਿੰਦ ਮਿਲਣ ਕੀ ਇਹ ਤਰੀ ਵਰੀ ਕਹਿੰਦੇ ਹੁਣ ਕਿਉਂ ਨਹੀਂ ਸਿਮਰ ਦਾ ਕੁਐਸਚਨ ਕਰਿਆ ਕੀ ਇੰਨਾ ਅਣਜਾਣ ਬਣ ਗਿਆ ਜੇ ਤੈਨੂੰ ਯਾਦ ਨਹੀਂ ਆਉਂਦਾ ਮਹਾਰਾਜ ਕਹਿੰਦੇ ਕੀ ਕਰੇ ਇੱਕ ਰੋਗ ਲੱਗਿਆ ਹੋਇਆ ਕ੍ਰਿਸ਼ਨਾ ਵੱਡਾ ਰੋਗ ਲੱਗਾ ਮਰਨ ਮਨੋ ਵਿਸ਼ਵਾਸ ਕ੍ਰਿਸ਼ਨਾ ਦਾ ਰੋਗ ਲੱਗ ਕੇ ਮਰਨਾ ਭੁੱਲ ਗਿਆ ਝੂਠੇ ਲਾਲਚ ਲੱਗ ਕੇ ਨਹੀਂ ਮਰਨ ਪਛਾਣ ਸੋ ਇਸ ਕਰਕੇ ਇਸ ਜੀਵ ਨੂੰ ਪਤਾ ਨਹੀਂ ਲੱਗਦਾ ਸੋਝੀ ਨਹੀਂ ਆਉਂਦੀ ਮਹਾਰਾਜ ਕਹਿੰਦੇ ਕਿ ਸਫਲ ਨਹੀਂ ਉਹਦਾ ਹੁਣ ਉਸਦੇ ਸੰਸਾਰ 'ਤੇ ਆਉਣ ਦਾ ਕੋਈ ਫਾਇਦਾ ਨਹੀਂ ਸੀ ਪਿਆਰੇ ਜੀ ਜਗਤ ਮਾ
ਨਾਮ ਬਿਨ ਬਿਰਥਾ ਸਰ ਜਾਏ, ਇਹਦੇ ਲੇਖੇ ਕੀ ਲੱਗਣਾ, ਬਿਰਥਾ ਹੋ ਜਾਏ, ਚਲਿਆ ਜਾਏਗਾ। ਬਹੁਤ ਹੀ ਮੁਸ਼ਕਿਲ ਦੇ ਨਾਲ 83,99,999 ਜੂਨਾਂ 'ਚ ਘੁੰਮਣ ਤੋਂ ਬਾਅਦ ਇਹ ਸਰੀਰ ਪ੍ਰਾਪਤ ਹੋਇਆ, ਜਿਹੜਾ ਪ੍ਰਕਿਰਤੀ ਦਾ ਸਭ ਤੋਂ ਉੱਤਮ ਫਲ ਹੈ। ਇਹ ਹੱਥ ਨਹੀਂ ਲੱਗਣਾ, ਮਨ ਜਨਮ ਬਲਮ ਵਾਹਿ ਖੋਤ ਨਾ ਬਾਰਾ ਵਾਰ ਜਿਉਂ ਬਨ ਫਲ ਪਾ ਕੇ ਪੋਏ ਗਿਰੇ ਬਹੁਤ ਨਾ ਲੱਗੇ, ਨਾ ਦੁਬਾਰਾ ਡਾਲ ਦੇ ਨਾਲ ਨਹੀਂ ਲੱਗਣਾ। ਫਿਰ ਤਾਂ ਕਰਮਾਂ ਦਾ ਜਿੱਧਰ ਨੂੰ ਜ਼ੋਰ ਪੈ ਜਾਏਗਾ ਬਹੁਤ, ਉਧਰਲੇ ਪਾਸੇ ਚਲੇ ਜਾਓ। ਜੇ ਪ੍ਰੋਪਰਟੀ ਦੇ ਵਿੱਚ ਜ਼ਿੰਦਗੀ ਭਰ ਸੋਚ ਰਹੀ ਹੈ ਜੀ, ਅੰਤ ਕਾਲ ਜੋ ਮੰਦਰ ਸਿਮ ਰਹੇ ਆ, ਐਸੀ ਚਿੰਤਾ ਮੈਂ ਦੇ ਮਰਿਆ, ਪ੍ਰੇਤ ਜੋਣ ਬਦ ਬਦ ਉੱਤੇ ਭੂਤ ਪ੍ਰੇਤ ਬਣ ਜਾਏ। ਪੈਸੇ ਦੇ ਵਿੱਚ ਰਹੀ ਹੈ ਸਾਰੀ ਜ਼ਿੰਦਗੀ ਸੋਚ, ਕੀ ਹੋਏਗਾ? ਮਹਾਰਾਜ ਕਹਿੰਦੇ ਫਿਰ ਸੱਪ ਬਣ ਜਾਇਆ ਕਰ, ਅੰਤ ਕਾਲ ਜੋ ਲੱਛੀ ਵੀ ਸਿਮ ਰਹੇ ਐਸੀ ਚਿੰਤਾ ਮੈਂ ਦੇ ਮਰਿਆ, ਸਰਪ ਜੋਣ ਬਦ ਬਦ ਉੱਤੇ। ਜੇ ਪੁੱਤਰਾਂ ਦੇ ਵਿੱਚ ਰਹੀ ਹੈ, ਕਰਦਾ ਹੀ ਰਿਹਾ ਪੁੱਤਰਾਂ ਦੀ ਗੱਲ, ਕਹਿੰਦੇ ਫਿਰ ਕੀ ਹੁੰਦਾ ਹੈ? ਸ਼ੰਕਾ ਰਹਿ ਗਿਆ ਵੀ ਪੁੱਤਰ ਨਹੀਂ ਹੋਈ, ਲੜਕੀਆਂ ਲੜਕੀਆਂ ਹੋਈ ਗਈ, ਇਹਨੇ ਕਹਿ ਸੂਰ ਬਣ ਜਾਂਦਾ, ਫਿਰ 12-12 ਜੰਮਦੇ ਸੂਰੀ। ਇਸ ਤਰ੍ਹਾਂ ਦੇ ਨਾਲ ਵਿਸ਼ੇ ਵਿਕਾਰਾਂ 'ਚ ਰਹਿ ਗਈ, ਕਹਿੰਦੇ ਵਿਸ਼ੇ ਵਿਕਾਰਾਂ ਵਾਸਤੇ ਵਿਸ਼ਵਾ ਦਾ ਕਿਉਂ ਨਹੀਂ ਮਿਲਿਆ ਕਰਦੀ। ਜੇ ਵਾਹਿਗੁਰੂ 'ਚ ਸੁਰਤ ਰਹਿ ਗਈ, ਅੰਤ ਕਾਲ ਜੋ ਨਾਰਾਇਣ ਸਿਮਰਿਆ ਐਸੀ ਚਿੰਤਾ ਮੈਂ ਜੇ ਮਰਾਂ, ਮਦਦ ਤਰੋਜਨ ਤੇਰਾ ਮੁਰਤਾ ਪੀਤਾਂਬਰ ਵਾ ਕੇ ਜਿਹੜੇ ਵਸੇ, ਉਹਨੇ ਤਾਂ ਸਹੀ ਹੋ ਗਿਆ, ਕਿਉਂਕਿ ਉਹ ਤਾਂ ਪਰਮੇਸ਼ਵਰ ਕੋਲ ਚਲਾ ਜਾਂਦਾ। ਜਿਹਨੂੰ ਪਰਮੇਸ਼ਵਰ ਦਾ ਨਾਮ ਤੁਰੀ ਘੜੀ 'ਚ ਯਾਦ ਆ ਜਾਵੇ, ਉਹ ਤਾਂ ਉਹਦਾ ਜੇ ਜ਼ਿੰਦਗੀ ਭਰ ਨਾਮ ਜਪਿਆ ਹੋਵੇ, ਨਹੀਂ ਤਾਂ ਸੁਪਨੇ ਦੇਖ ਲਓ ਆਪਣੀ ਜੇ ਸ਼ਖਸੀਅਤ ਨੂੰ ਨਾਪਣਾ। ਪਰਮੇਸ਼ਵਰ ਨੇ ਰੋਜ਼ ਇੱਕ ਬੈਲੈਂਸ ਰੱਖਿਆ ਹੋਇਆ, ਇਹਦੇ ਨਾਲ ਜਦ ਸੌਂਦਾ ਸੁਪਨਾ ਆਏਗਾ, ਦੇਖ ਲਵੇ ਸੁਪਨੇ 'ਚ ਬਿਰਤੀ ਕਿੰਨੀ ਉੱਚੀ ਗਈ ਹੈ। ਆਪਾਂ ਹੀ ਆਪਣਾ ਜੱਜ ਹੈ, ਫਿਕਰ ਕਰਨਾ ਚਾਹੀਦਾ ਮੇਰੇ ਅੰਦਰ ਬਹੁਤ ਹੀ ਅੰਸਰ ਜੇ ਹੈ, ਸੁਪਨੇ 'ਚ ਕੋਈ ਸੰਬੰਧੀ ਮਰ ਗਿਆ ਉਹਦੇ ਵਾਸਤੇ ਰੋਂਦਾ, ਜਾਗਦਾ ਤਾਂ ਕਹਿ ਦੇਗਾ, ਲੇਕਿਨ ਸੁਪਨੇ ਨੇ ਤਾਂ ਅਸਲੀਅਤ ਲਿਆ ਦੇਣੀ ਹੈ ਇਹਦੇ ਸਾਹਮਣੇ, ਅਫਸੋਸ ਕਰਦਾ ਹੈ। ਹੋਕੇ ਆਉਂਦੇ ਨੇ ਜੁਗਾਨ ਦਾਖਲਾ, ਰੋਂਦਾ ਕਿਉਂ ਹੈ? ਕਹਿੰਦੇ ਸੁਪਨਾ ਹੀ ਬੜਾ ਭਿਆਨਕ ਆਇਆ। ਸੋ ਇਸ ਤਰ੍ਹਾਂ ਆਦਮੀ ਦਾ ਤੋੜ ਨਾਪ ਹੋਇਆ ਕਰਦਾ, ਆਪੇ ਹੀ ਦੇਖ ਲਵੇ ਵੀ ਮੈਂ ਕਿੰਨਾ ਕੁ ਸਫਲ ਹੋਇਆ ਜਾਂ ਕਿੰਨਾ ਕੁ ਨਹੀਂ। ਇਸ ਤਰ੍ਹਾਂ ਦੇ ਨਾਲ ਸਾਧਨ ਜੀ, ਇਹ ਜਿਹੜਾ ਜਾਂਦਾ ਸੀ ਸਿਧਾਰਥ, ਉਹਦੇ ਮਨ 'ਚ ਦ੍ਰਿੜ ਹੋ ਗਿਆ, ਕਹਿਣ ਲੱਗਿਆ ਚੰਨਿਆ ਫਿਰ ਕੋਈ ਰਸਤਾ ਹੋਰ ਨਹੀਂ ਹੈ, ਇਹ ਤਾਂ ਕੁਛ ਨਾ ਹੋਇਆ, ਬਚਪਨ ਹੋਈ, ਜਵਾਨੀ ਹੋਈ ਅਤੇ ਮਰ ਗਏ, ਵਿੱਚੇ ਬਿਮਾਰੀ ਆ ਗਈ, ਵਿੱਚੇ ਬੁਢਾਪਾ ਆ ਗਿਆ, ਇਹ ਤਾਂ ਜਿਹੜੀ ਜੀਵਨ ਸਵਾਦਾਰ। ਕਹਿਣ ਲੱਗਿਆ ਸਰਦਾਰ, ਮੈਨੂੰ ਤੁਹਾਡੇ ਕੋਲ ਦੱਸਣ ਦਾ ਹੁਕਮ ਨਹੀਂ ਹੈ, ਪਰ ਮੈਂ ਸਤਸੰਗ ਕਰਨਾ, ਮੈਨੂੰ ਪਤਾ ਹੈ ਕਿ ਆਦਮੀ ਸਦਾ ਵਾਸਤੇ ਅਮਰ ਹੋ ਸਕਦਾ ਜੇ ਉਹਨੂੰ ਆਪਣੇ ਸਰੂਪ ਦਾ ਗਿਆਨ ਹੋ ਜਾਵੇ ਅਤੇ ਪਰਮੇਸ਼ਵਰ ਨੂੰ ਪਛਾਣ ਲਵੇ, ਫਿਰ ਉਹਨੂੰ ਮੌਤ ਨਹੀਂ ਆਉਂਦੀ, ਬੁਢਾਪਾ ਨਹੀਂ ਆਉਂਦਾ ਅਤੇ ਨਾ ਬਿਮਾਰੀ ਆਉਂਦੀ ਹੈ। ਉਹ ਐਸੇ ਮੰਡਲ ਦੇ ਵਿੱਚ ਪ੍ਰਵੇਸ਼ ਕਰ ਜਾਂਦਾ ਹੈ ਜਿੱਥੇ ਦੁੱਖ ਦਾ ਨਾਮ ਨਿਸ਼ਾਨ ਨਹੀਂ ਹੈ। ਸੋ ਇਸ ਕਰਕੇ ਅਸੀਂ ਰਸਤਾ, ਹੋਰ ਤਾਂ ਕੋਈ ਰਸਤਾ ਨਹੀਂ। ਸੋ ਉਹਨੇ ਆਪਣੇ ਇਸਤਰੀ ਨੂੰ, ਪੁੱਤਰ ਨੂੰ ਸੁੱਤੇ ਪਿਆਂ ਛੱਡ ਕੇ ਤਲਾਸ਼ ਸ਼ੁਰੂ ਕਰ ਦਿੱਤੀ, ਅਖੀਰ ਕਾਮਯਾਬ ਹੋ ਗਿਆ। ਇਸੇ ਤਰ੍ਹਾਂ ਇਹ ਬੇਣੀ ਨੇ ਜਿਸ ਵਕਤ ਐਸੀ ਹਾਲਤ ਦੇਖੀ ਤਾਂ ਮਨ ਦੇ ਅੰਦਰ ਬਹੁਤ ਸੋਚ ਪੈ ਗਈ, ਉਸ ਵੇਲੇ ਫੈਸਲਾ ਕਰ ਲਿਆ ਕਿ ਜੋ ਜੀਵਨ ਦਾ ਅਸਲ ਮਨੋਰਥ ਹੈ ਉਸਨੂੰ ਪ੍ਰਾਪਤ ਕਰੀਏ। ਹੁਣ ਜੀਵਨ ਦਾ ਮਨੋਰਥ, ਇਹਦੇ ਵਿੱਚ ਇੱਕ ਓਬਸਟੈਕਲ ਹੈ, ਜਿਵੇਂ ਦਰਵਾਜ਼ਾ ਬੰਦ ਹੁੰਦਾ ਹੈ, ਇਸ ਤਰ੍ਹਾਂ ਇਹ ਦਰਵਾਜ਼ਾ ਬੰਦ ਹੈ, ਉਹਦੇ ਵਿੱਚ ਦਰਵਾਜ਼ਾ ਖੋਲ੍ਹਣ ਵਾਲਾ ਚਾਹੀਦਾ, ਕੋਈ ਵਿਚੋਲਾ ਚਾਹੀਦਾ ਜਿਹੜਾ ਮਿਲਾ ਦੇਵੇ, ਜਿਸਨੂੰ ਅਸੀਂ ਗੁਰੂ ਕਹਿੰਦੇ ਹਾਂ। ਗੁਰੂ 'ਚ ਕਈ ਕਿਸਮ ਦੇ ਹੁੰਦੇ ਨੇ, ਇੱਕ ਤਾਂ ਕੱਚਾ ਗੁਰੂ ਹੁੰਦਾ, ਕਾਚੇ ਗੁਰਤੇ ਮੁਕਣਾ ਹੁੰਦਾ, ਇੱਕ ਗੁਰੂ ਪਖੰਡੀ ਹੋਇਆ ਕਰਦਾ, ਸਾਰਾ ਬੜੇ ਭਾਰਾ ਟੋਲਾ ਇਕੱਠਾ ਕਰਕੇ ਪਖੰਡ ਕਰਕੇ ਭੋਲੀ ਭਾਲੀ ਦੁਨੀਆਂ ਨੂੰ ਪਿੱਛੇ ਲਾ ਲੈਂਦਾ ਹੈ, ਅਤੇ ਨਤੀਜਾ ਕੀ ਹੁੰਦਾ? ਉਹਨਾਂ ਦੀ ਕਮਾਈ ਖਾਂਦਾ, ਕਮਾਈ ਖਾ ਕੇ ਉਹਦੀ ਬਿਰਤੀ ਹਰ ਵਕਤ ਪੈਸੇ 'ਚ ਰਹਿੰਦੀ ਹੈ ਅਤੇ ਮਰ ਕੇ ਫਿਰ ਸੱਪ ਹੋ ਜਾਇਆ ਕਰਦਾ। ਐਸਾ ਇੱਕ ਗੁਰੂ, ਗੁਰੂ 6ਵੇਂ ਪਾਤਸ਼ਾਹ ਮਹਾਰਾਜ ਨੂੰ ਲਡਾਈ ਕੇ ਪਿੰਡ ਜਦ ਗਏ ਹੋਏ ਸੀ ਫਿਰੋਜ਼ਪੁਰ ਜ਼ਿਲ੍ਹੇ 'ਚ, ਉੱਥੇ ਬੜਾ ਭਾਰਾ ਅਸਤਹਾ ਬਣਿਆ ਹੋਇਆ, ਸਰਾਲ ਬਣੀ ਹੋਈ, ਮਹਾਰਾਜ ਦੇ ਚਰਨੀ ਆ ਕੇ ਉਸਨੇ ਆਪਣੀ ਤਪਸ਼ ਦੀ ਬੇਨਤੀ ਕੀਤੀ। ਮਹਾਰਾਜ ਨੇ ਚਰਨ ਛੁਆਇਆ ਅਤੇ ਵਿੱਚੋਂ ਨਿਕਲ ਕੇ ਸਾਰੀ ਗੱਲ ਸਿੱਖਾਂ ਨੂੰ ਦੱਸੀ ਕਿ ਮੈਂ ਕੱਚਾ ਪਖੰਡੀ ਗੁਰੂ ਸੀ, ਬੇਅੰਤ ਧਨ ਮੈਂ ਇਕੱਠਾ ਕਰਿਆ, ਮੈਂ ਲਾਜ਼ਮੀ ਕਰਤਾ ਸੀ ਕਿ 10ਵਾਂ ਹਿੱਸਾ ਦੋ। ਉਹ ਕਹਿੰਦੇ ਜੀ 10ਵਾਂ ਤਾਂ ਬਚਦਾ ਹੀ ਨਹੀਂ ਸਾਨੂੰ, ਕਹਿੰਦੇ ਗੁਰੂ ਦਾ 10ਵਾਂ ਕੱਢ, ਤੈਨੂੰ ਵਜੇ ਨਾ ਵਜੇ, ਉਹ ਬਿਜ਼ਨਸ ਕਰਦੇ ਹੋ, ਲੱਖ ਦੀ ਸੇਲ ਕਰਦੀ, ਹੁਣ 10,000 ਉਹਨੂੰ ਦੇ ਦਿਓ, ਬਚਿਆ ਹੀ ਤਾਂ 10% ਕਿੱਥੇ ਵੱਜਦਾ।
ਕਹਿੰਦਾ ਐਵੇਂ ਧੋਖੇ ਧਾਕੇ ਦੇ ਕੇ ਪੈਸੇ ਇਕੱਠੇ ਕਰੇ ਮਹਾਰਾਜ, ਬੜਾ ਭਾਰਾ ਆਸ਼ਰਮ ਬਣਾਇਆ, ਮੇਰੇ ਚੇਲੇ ਹੁਣ ਵੀ ਹੈਗੇ, ਉਹ ਵੀ ਕਿਰਪਾ ਕਰ ਦਿਓ ਮਹਾਰਾਜ। ਕਹਿੰਦੇ ਪਾਈ ਇਹਦੇ ਜਲ ਸਿੱਟੋ, ਸਿੱਟਿਆ ਤਾਂ ਕੀ ਦੇਖਦੇ ਨੇ, ਸਰੀਰ ਕੱਕੜੀ ਮੰਗਣ ਪਾਟਿਆ, ਜਿਵੇਂ ਬੀ ਪਾਏ ਹੁੰਦੇ ਨੇ, ਐਂ ਸੁਣ ਪਏ ਨੇ ਉਹਦੇ, ਕੁਰਮਲ ਕੁਰਮਲ ਕਰਦੇ। ਕਹਿੰਦੇ ਆ ਦੇਖੋ ਗੁਰੂ, ਉਹ ਕੱਚੇ ਗੁਰੂ ਦੇ ਚੇਲੇ, ਇਹ ਇਹਨਾਂ ਦਾ ਧਨ ਖਾਂਦਾ, ਇਹ ਇਹਦਾ ਮਾਸ ਖਾ ਰਹੇ ਨੇ, ਦੋਵੇਂ ਦੁਖੀ, ਦੋਹਾਂ ਦਾ ਹੀ ਛੁਟਕਾਰਾ ਨਹੀਂ ਕਰਦਾ। ਤੀਸਰਾ ਹੋਇਆ ਕਰਦਾ ਅੱਧਾ ਗੁਰੂ, ਉਹ ਬਲਾਈਂਡ ਹੋਇਆ ਕਰਦਾ, ਉਹਦੇ ਅੰਦਰ ਲਾਈਟ ਨਹੀਂ ਅਜੇ ਪ੍ਰਵੇਸ਼ ਕਰ ਸਕੀ, ਅਤੇ ਉਹਦੇ ਹਿਰਦੇ ਦੇ ਪੰਜ ਭਰਮ ਅਜੇ ਨਸ਼ਟ ਨਹੀਂ ਹੋ ਜਾਂਦੇ। ਅਤੇ ਉਹ ਗੁਰੂ ਜਿਹੜਾ ਹੁੰਦਾ ਅੰਨਾ ਹੋਇਆ ਕਰਦਾ, ਕਰਮ ਕਾਂਡ 'ਚ ਪਾਈ ਜਾਂਦਾ, ਭੁਲੇਖਿਆਂ 'ਚ ਪਾਈ ਜਾਂਦਾ, ਕੋਈ ਰਸਤਾ ਨਹੀਂ ਦੱਸਦਾ। ਜੇ ਉਹਨੂੰ ਕੋਈ ਸਿਆਣਾ ਮਤਾ ਪੁੱਛੇ ਵੀ ਇਹ ਤਾਂ ਕੋਈ ਗੱਲ ਇਹ ਨਾ ਹੋਈ, ਕਿੱਥੋਂ ਤਾਂ ਮੈਨੂੰ ਕਰਮ ਕਾਂਡ 'ਚ ਫਸਾਈ ਜਾਂਦਾ, ਕੱਢ ਨਹੀਂ ਰਿਹਾ। ਅਤੇ ਪਰਮੇਸ਼ੁਰ ਦਾ ਤਾਂ ਕਿਤੇ ਨਾਮ ਨਿਸ਼ਾਨ ਨਹੀਂ, ਰਸਤਾ ਹੈ ਜਾਂ ਦੱਸ ਦਿਓ ਜਿਹੜਾ ਆ ਗਈ ਨਾ, ਇੰਨੇ ਕਰੋੜ ਯੋਜਨ ਫਲਾਣਾ ਆਊਗਾ, ਇੰਨੇ ਅਰਬ ਯੋਜਨ ਹੈ ਫਲਾਣਾ ਆਊ, ਇੰਨੇ ਕਰਮ ਯੋਜਨ ਫਲਾਣਾ, ਨਾ ਯੋਜਨ ਉਹ ਪੜ੍ਹਨ ਅਤੇ ਨਾ ਮਿਲੇ। ਮਹਾਰਾਜ ਕਹਿੰਦੇ ਇਹ ਰਸਤਾ ਜਿਹੜਾ ਹੈ, ਇਹ ਭਰਿੰਗੀ ਰਸਤਾ ਹੋਇਆ ਕਰਦਾ ਹੈ, ਕੀੜੀ ਦਾ ਜਿਹੜਾ ਪੰਛੀ ਦਾ ਰਸਤਾ ਹੋਇਆ ਕਰਦਾ, ਉਹ ਸੁਖਾਲਾ ਹੈ, ਗੁਰਮੁਖ ਵਿੱਚ ਹੈ ਉਹ ਸਾਰਾ। ਬਈ ਇੱਧਰੋਂ ਉਡਾਰੀ ਮਾਰੋ, ਪਰਲੇ ਪਾਸੇ ਚਲੇ ਜਾਓ, ਕੋਈ ਔਖ ਨਹੀਂ ਹੈ, ਸਿਰਫ ਇਰਾਦੇ ਦੀ ਘਾਟ ਹੈ। ਸੋ ਚੌਥਾ ਹੋਇਆ ਕਰਦਾ ਪੰਡਿਤ ਗੁਰੂ, ਉਹ ਵਿਦਵਾਨ ਬਹੁਤ ਹੁੰਦਾ, ਪੜ੍ਹਿਆ ਲਿਖਿਆ ਹੁੰਦਾ, ਸਭ ਕੁਝ ਜਾਣਦਾ, ਲੇਕਿਨ ਉਹਦੇ ਕੋਲ ਅਥਾਰਟੀ ਨਹੀਂ ਹੁੰਦੀ ਕੋਈ ਵੀ। ਉਹ ਇੱਕ ਨਾਟਕ ਤਾਂ ਖੇਡ ਸਕਦਾ ਵੀ ਇਹ ਮੁਲਜ਼ਮ ਹੈ, ਇਹਨੂੰ ਫਾਂਸੀ ਦੀ ਸਜ਼ਾ ਦੇਵੋ, ਲੇਕਿਨ ਦੇ ਨਹੀਂ ਸਕਦਾ। ਇੱਕ ਫਾਂਸੀ ਦੀ ਸਜ਼ਾ ਵਾਲਾ ਆ ਗਿਆ, ਉਹਨੇ ਕਹਿਤਾ ਇਹਨੂੰ ਛੱਡ ਦਿਓ, ਤਾਂ ਜਲਾ ਦੀ, ਡਰਾਮਾ ਤਾਂ ਕਰ ਸਕਦਾ ਲੇਕਿਨ ਉਹਦੇ ਕੋਲ ਅਥਾਰਟੀ ਨਹੀਂ ਹੁੰਦੀ ਕੋਈ ਵੀ। ਇਹ ਵਿਦਵਾਨ ਗੁਰੂ ਐਸਾ ਹੀ ਹੋਇਆ ਕਰਦਾ, ਕਿਸੇ ਨੂੰ ਸੱਤ ਵਚਨ 'ਤੇ ਲਿਆ ਨਹੀਂ ਸਕਦਾ, ਅਗਿਆਨ ਦੂਰ ਕਰਨ ਦੀ ਉਹਦੇ ਸ਼ਕਤੀ ਨਹੀਂ ਹੋਇਆ ਕਰਦੀ। ਉਹ ਜੀ ਭਾਵ ਤੋਂ ਆਤਮ ਭਾਵ ਦੇ ਵਿੱਚ ਲਿਜਾ ਨਹੀਂ ਸਕਦਾ, ਕਿਉਂਕਿ ਉਹਦੇ 'ਚ ਸ਼ਕਤੀ ਨਾ, ਉਹਨੂੰ ਆਰਡਰ ਮਿਲਿਆ ਨਾ ਅਥਾਰਟੀ ਮਿਲੀ। ਜਿਹੜਾ ਅਸਲੀ ਗੁਰੂ ਹੁੰਦਾ ਹੈ ਉਹ ਹੋਇਆ ਕਰਦਾ ਜਿਹੜਾ ਅੱਠ ਸੱਤ ਭੂਮਿਕਾ ਦੇ ਉੱਪਰ ਤੁਰਿਆ ਅਤੀਤ ਅਵਸਥਾ 'ਚ ਹੋਵੇ, ਉਹ ਪੂਰਨ ਗੁਰੂ ਹੋਇਆ ਕਰਦਾ ਹੈ। ਅਤੇ ਉਹਦੀ ਅਥਾਰਟੀ ਚੱਲਦੀ ਆ, ਉਹ ਮਰਜ ਹੋ ਕੇ ਪਰਮੇਸ਼ੁਰ ਦੇ ਵਿੱਚ ਸਤਿਗੁਰੂ ਦਾ ਰੂਪ ਧਾਰ ਕੇ ਕੰਮ ਕਰਦਾ ਹੁੰਦਾ। ਸੋ ਜਿੰਨੀ ਦੇਰ ਤੱਕ ਐਸਾ ਸਤਿਗੁਰੂ ਨਹੀਂ ਮਿਲਦਾ, ਓਨੀ ਦੇਰ ਤੱਕ ਪ੍ਰਾਪਤੀ ਜੀਵਨ ਦੀ ਹੋਇਆ ਨਹੀਂ ਕਰਦੀ, ਐਸਾ ਮਹਾਰਾਜ ਦਾ ਫਰਮਾਨ ਹੈ।
ਅਸੀਂ ਆਪਣਾ ਮਨ ਨਹੀਂ ਇੱਥੇ ਚੱਲਦਾ, ਨਾ ਕਿਤਾਬਾਂ ਪੜ੍ਹ ਕੇ ਨਾ ਕਿਸੇ ਹੋਰ ਤਰੀਕੇ ਨਾਲ। ਉਹ ਤਾਂ ਪ੍ਰਭੂ ਦੀ ਦਇਆ ਤੇ ਹੈ, ਨਾਨਕ ਨਜ਼ਰੀ ਨਜ਼ਰ ਨਹੀਂ ਮਾਰ, ਕਿਉਂਕਿ ਆਪਣੇ ਵੱਸ ਵਿੱਚ ਨਹੀਂ ਹੈ ਇਹ ਚੀਜ਼। ਪ੍ਰਭੂ ਦੀ ਦਇਆ ਤੇ ਉਹਦੀ ਨਜ਼ਰ ਹਰ ਵਕਤ ਮੰਗਣੀ ਪੈਂਦੀ। ਪੀਰ ਬੁੱਧੂ ਸ਼ਾਹ ਸਗੌਰੇ ਦੇ ਰਹਿਣ ਵਾਲੇ ਬਹੁਤ ਹੀ ਚੰਗੇ ਸੂਫੀ ਪੀਰ ਹੋਏ ਨੇ। ਉਹਨਾਂ ਦੀ ਨਿਗਾਹ ਦੇ ਅੰਦਰ ਮੁਸਲਮਾਨ ਇਸਲਾਮ ਵਾਲੇ ਅਤੇ ਹਿੰਦੂ ਧਰਮ ਵਾਲੇ ਜਾਂ ਕਿਸੇ ਹੋਰ ਧਰਮ ਵਾਲੇ ਕੋਈ ਵੀ ਵਿਤਕਰਾ ਨਹੀਂ ਰੱਖਦੇ, ਇੱਕੋ ਜਿਹਾ ਕਰਕੇ ਦੇਖਦਾ ਸੀ। ਅਤੇ ਇੱਥੇ ਦੇ ਰਿਵਾਜ਼ਾਂ ਦੇ ਅਨੁਸਾਰ ਉਹਨਾਂ ਨੇ ਜਿਹੜੇ ਇਸਲਾਮ ਤੋਂ ਬਾਕੀ ਸਨ ਉਹਨਾਂ ਸਾਰਿਆਂ ਨੂੰ ਪੱਕੇ ਲੰਗਰ ਲਾਇਆ ਹੋਇਆ ਸੀ, ਲਾਂਗਰੀ ਵੀ ਉਹਨਾਂ ਦੇ ਧਰਮ ਦੇ ਰੱਖੇ ਹੋਏ ਅਤੇ ਉਹ ਹਰ ਕਿਸੇ ਨੂੰ ਪ੍ਰਸ਼ਾਦ ਪਾਣੀ ਛਕਾਉਂਦਾ ਸੀ। ਅਤੇ ਬੜੀ ਮਾਨਤਾ ਸੀ, ਬਹੁਤ ਮਰੀਜ਼ ਸੀ ਜਿਹੜੇ ਉਹਦੇ ਉੱਤੋਂ ਜਾਨ ਬਾਲਦੇ ਸੀ, ਲੇਕਿਨ ਮਨ ਦੇ ਅੰਦਰ ਸ਼ੱਕ ਪੈਂਦਾ ਰਹਿੰਦਾ ਸੀ ਵੀ ਗਿਆਨ ਨਹੀਂ ਹੋਇਆ, ਮੈਂ ਅਜੇ ਤੱਕ ਮੈਨੂੰ ਖੁਦਾ ਦੇ ਦਰਸ਼ਨ ਨਹੀਂ ਹੋਏ, ਸਾਕਸ਼ਾਤਕਾਰ ਨਹੀਂ ਹੋਇਆ, ਅਜੇ ਨੇੜੇ ਨੇੜੇ ਪਹੁੰਚਦਾ ਆਵਾਜ਼ਾਂ ਸੁਣਨਾ। ਅਤੇ ਗੁਰੂ ਨਾਨਕ ਪਾਤਸ਼ਾਹ ਦੀ ਬਾਣੀ ਦਾ ਵੀ ਬਹੁਤ ਉਸਨੇ ਅਧਿਐਨ ਕੀਤਾ ਸੀ ਅਤੇ ਉਹਨੇ ਦੇਖਿਆ, ਸੋਚਦਾ ਸੀ ਕਿ ਵੀ ਦੋ ਆਤਮਾ ਨੇ ਆਦਮੀ ਦੇ ਅੰਦਰ, ਕਿਉਂਕਿ ਪਤਾ ਨਹੀਂ ਲੱਗਦਾ, ਬਹੁਤ ਸਿਆਣਿਆਂ ਨੂੰ ਵੀ ਇਸ ਗੱਲ ਦਾ ਪਤਾ ਲੱਗਦਾ ਵੀ ਆਤਮਾ ਕੀ ਹੁੰਦੀ ਹੈ ਅਤੇ ਜੀਵ ਆਤਮਾ ਕੀ ਹੁੰਦੀ ਹੈ, ਵੀ ਰੌਲਾ ਰੱਪਾ ਕਾਹਦਾ ਪੈ ਗਿਆ। ਕਿਤੇ ਮਹਾਰਾਜ ਮਨ ਕਹਿ ਦਿੰਦੇ ਨੇ, ਕਿਤੇ ਥਾਂ ਦੇ ਉੱਤੇ ਆਤਮਾ ਵੀ ਕਹਿ ਦਿੰਦੇ ਨੇ, ਕਿਤੇ ਜੀਵ ਆਤਮਾ ਕਹਿ ਦਿੰਦੇ ਨੇ, ਵੀ ਮਨ ਨੂੰ ਮਨ ਸੰਕਲਪ ਵਿਕਲਪ ਕਰਨ ਵਾਲੀ ਸ਼ਕਤੀ ਨੂੰ ਵੀ ਆਖਦੇ ਨੇ, ਕਿਤੇ ਮੇਰੇ ਮਨਾਂ ਵੀ ਕਹਿ ਦਿੰਦੇ ਨੇ, ਕਿਤੇ ਆਪਣੇ ਆਪ ਨੂੰ ਇਹ ਮਨ ਕਹਿ ਦਿੰਦੇ ਨੇ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ, ਇਹ ਪਤਾ ਕੁਛ ਨਹੀਂ ਲੱਗਦਾ। ਸੋ ਉਹਦੇ ਬਾਰੇ ਇੱਕ ਸ਼ਲੋਕ ਹੈ, ਨਾਨਕ ਤਰਵਰ ਏਕ ਫਲ ਲੋਹੇ ਤੋਂ ਫੇਰੂ ਹੈ। ਦਰਖਤ ਦੇ ਉੱਤੇ ਫਲ ਇੱਕ ਹੈ, ਉਹ ਫਲ ਨੂੰ ਭੋਗਣ ਵਾਲਾ ਇੱਕ ਹੈ ਅਤੇ ਪੰਛੀ ਦੋ ਬੈਠੇ ਨੇ। ਇੱਕ ਤਾਂ ਇਹਦੇ ਵਿੱਚ ਹੈਗਾ ਮੈਂ ਕਰਦਾ ਮੈਂ ਭੋਗਦਾ ਮੈਂ ਪੁੰਨ ਕਰਦਾ, ਮੈਂ ਦੁਖੀ ਹਾਂ ਮੈਂ ਸੁਖੀ ਹਾਂ, ਮੈਂ ਸਿੱਖ ਹਾਂ ਮੈਂ ਹਿੰਦੂ ਹਾਂ। ਇੱਕ ਇਹਦੇ ਵਿੱਚ ਉਹ ਵੀ ਹੈਗਾ ਜਿਹੜਾ ਕਹਿੰਦਾ ਅਹਾਂ ਅਸੰਗ ਮੈਂ ਅਸੰਗ ਹਾਂ, ਮੈਂ ਨਿਰਵਿਕਾਰ ਮੈਂ ਸਾਖੀ ਆਤਮਾ। ਇਹਦੇ ਵਿੱਚ ਅਸਲੀ ਕਿਹੜਾ ਅਤੇ ਨਕਲੀ ਕਿਹੜਾ? ਇੱਕ ਤਾਂ ਫਲ ਭੋਗਦਾ ਅਤੇ ਕਰਤਾ ਭਾਵ ਉਹਦੇ 'ਚ ਪੈਦਾ ਹੁੰਦਾ ਹੈ, ਜੇ ਜੰਮਣ ਮਰਨ 'ਚ ਆਉਂਦਾ ਹੈ, ਜੰਮਦਾ ਮਰਦਾ ਰਹਿੰਦਾ ਹੈ, ਜਿਹਨੂੰ ਮਹਾਰਾਜ ਨੇ ਕਿਹਾ ਮਰਨ ਵਾਲੇ ਜੀਰਾ ਨਹੀਂ। ਲੇਕਿਨ ਇਹ ਜਨਮਾਂ ਜਨਮਾਂਤਰਾਂ 'ਚ ਘੁੰਮਦਾ। ਅਤੇ ਦੂਸਰਾ ਉਹ ਹੈ ਜਿਹੜਾ ਬਿਲਕੁਲ ਕਰਮ ਨਹੀਂ ਕਰਦਾ, ਆਪਣੇ ਪਰਮ ਆਨੰਦ 'ਚ ਬੈਠਾ ਹੈ। ਇਹਦੇ 'ਚ ਅਸਲੀ ਕੀ ਹੋਇਆ, ਮੈਂ ਕਿਹੜਾ ਤੁਹਾਨੂੰ? ਜਦ ਨਾ ਫੈਸਲਾ ਹੋਇਆ, ਗੁਰੂ ਦਸ਼ਮੇਸ਼ ਪਿਤਾ ਜੀ ਪੌਂਟੇ ਸਾਹਿਬ ਗਏ ਹੋਏ ਸੀ ਅਤੇ ਗੁਰੂ ਨਾਨਕ ਦੀ ਗੱਦੀ ਨੂੰ ਬਹੁਤ ਸ਼ਰਧਾ ਦੇ ਨਾਲ ਇਹ ਵਿਸ਼ਵਾਸ ਦੇ ਨਾਲ ਤੱਕਦਾ ਸੀ। ਕਹਿਣ ਲੱਗਿਆ ਗੁਰੂ ਪੂਰਨ ਨੇ ਇਸ ਵੇਲੇ ਸੰਸਾਰ ਦੇ ਅੰਦਰ, ਅਤੇ ਕਿਉਂ ਨਾ ਮੈਂ ਉੱਥੇ ਜਾ ਕੇ ਆਪਣਾ ਭਾਵ ਨਗਰ ਸਿਖਾ ਲਾਂ। ਉੱਥੇ ਚਲਿਆ ਗਿਆ, ਮਹਾਰਾਜ ਦਾ ਦਰਸ਼ਨ ਕਰਕੇ ਦੂਰੋਂ ਹੀ ਬੜਾ ਹੀ ਪ੍ਰਸੰਨ ਹੋਇਆ ਅਤੇ ਜੀ ਕਰਿਆ ਕਿ ਮੈਂ ਚਰਨਾਂ 'ਤੇ ਲਿਪਟ ਜਾਵਾਂ ਜਦ ਤੱਕ ਮੈਨੂੰ ਭਰਮ ਦਾ ਭਰਮ ਵਿੱਚੋਂ ਕੱਢਦੇ ਨਹੀਂ, ਉਹਨਾਂ ਚਿਰ ਮੈਂ ਚਰਨੇ ਨਾ। ਇੰਨੇ ਪਵਿੱਤਰ ਦਰਸ਼ਨ, ਪਿੱਛੇ ਨੂੰ ਮੁੜ ਕੇ ਦੇਖਿਆ ਚੇਲਾ ਬਹੁਤ, ਚੇਲੇ ਮਰੀਜ਼ ਬਹੁਤ ਨਾਲ ਨੇ, ਅਤੇ ਅਖੀਰ ਮਾਣ ਆ ਗਿਆ ਵਿੱਚ, ਕਿਉਂਕਿ ਮਾਣ ਬਹੁਤ ਹੀ ਬੁਰੀ ਚੀਜ਼ ਹੈ। ਪਿਛਲੇ ਸਤਸੰਗ 'ਤੇ 19ਵੀਂ ਫਿਲਮ 'ਚ ਕਾਫ਼ੀ ਇਹਦਾ ਵਿਸਥਾਰ ਨਾਲ ਜ਼ਿਕਰ ਕੀਤਾ ਸੀ ਕਿ ਕਬੀਰ ਮਾਇਆ ਤਰੀ ਤੋਂ ਕਿਆ ਵਿਆ ਜਾਉ ਮਾਨ ਤਰਿਆ ਨਾ ਜਾਏ, ਮਾਨ ਮੋਨੀ ਮਨ ਗੁਰ ਗਲੇ ਮਾਨ ਸਭੀ ਕੋਲ ਖਾਏ। ਮੈਂ ਇਹਨੂੰ ਨਹੀਂ ਕੋਈ ਛੱਡ ਸਕਦਾ ਦੁਨੀਆਂ 'ਚ, ਜੇ ਕਹਿੰਦੇ ਤੈਨੂੰ ਰੱਬ ਮਿਲ ਜਾਏ, ਜੇ ਤੇਰਾ ਤੂੰ ਰਹੇ ਨਾ ਤਾਂ ਰੱਬ ਮਿਲ ਜਾਏ, ਕਹਿੰਦਾ ਬੇਟੀ ਸਵਾਦ ਆ ਰੱਬ ਮਿਲਣਾ, ਮੈਂ ਜ਼ਰੂਰ ਹੋਵਾਂ। ਮਹਾਰਾਜ ਕਹਿੰਦੇ ਨਹੀਂ, ਪਹਿਲਾਂ ਮਰਨ ਕਬੂਲ, ਜੀਵਨ ਕੀ ਛੱਡ ਆਸ, ਹੋ ਸਬਨ ਕੀ ਰਹਿਣ ਦਾ ਤਾਂ ਹਮਾਰੇ, ਪਹਿਲਾਂ ਇਹ ਮੈਂ ਨੂੰ ਮਾਰਨਾ ਕਬੂਲ ਕਰ ਲੈ, ਮੈਂ ਨੇ ਹੀ ਤੈਨੂੰ ਤਕਲੀਫ ਦਿੱਤੀ ਹੋਈ ਆ ਸਾਰੀ, ਮੈਂ ਹੀ ਤੈਨੂੰ ਪਰਮੇਸ਼ਰ ਨੂੰ ਨਹੀਂ ਮਿਲਣ ਦਿੰਦੀ। ਕਹਿੰਦਾ ਨਹੀਂ, ਮੈਂ ਤਾਂ ਜ਼ਰੂਰ ਚਾਹੀਦਾ, ਸੱਚਖੰਡ ਹੋਵੇ, ਰੱਬ ਹੋਵੇ ਅਤੇ ਮੈਂ ਵੀ ਹੋਵਾਂ, ਉੱਥੇ ਮੌਜ ਮੇਲੇ ਲਈ ਹੈ, ਕਿਉਂਕਿ ਸੰਸਾਰ ਦੇ ਨਾਲ ਤੁਲਨਾ ਦਿੰਦਾ, ਉਸਦੀ ਪਤਾ ਨਹੀਂ ਆਇਆ। ਉਹ ਕਹਿੰਦੇ ਤੂੰ ਜੇ ਮਾਇਆ ਦੇ ਮਸਾਲਾ ਦਿੰਦੇ ਨੇ ਵੀ ਜੇ ਪਿਆਰ ਹੋਵੇ, ਸਟੀਮ ਪਿਆਰ ਹੋਵੇ, ਉੱਥੇ ਆਦਮੀ ਆਪਣਾ ਆਤਮਾ ਗਵਾ ਲਿਆ ਕਰਦਾ, ਜੇ ਫੀਲਿੰਗ ਹੈਗੀ ਕਿ ਮੈਂ ਆ ਉਹ ਹੈ ਤਾਂ ਪਿਆਰ ਨਹੀਂ ਹੋਇਆ ਕਰਨਾ। ਕਹਿੰਦੇ ਫੀਲਿੰਗ ਖਤਮ ਹੋ ਜਾਵੇ, ਏਕ ਜੋਤ ਦੋ ਮੂਰਤੀ ਤਨ ਫਿਰ ਕਹੀਏ ਸੋਏ, ਜੋਤ ਇੱਕ ਬਣ ਜਾਵੇ ਮੂਰਤਾਂ ਬਸ਼ੱਕ ਦੋ ਰਹਿਣ, ਫੀਲਿੰਗ ਇੱਕ ਬਣ ਜਾਵੇ। ਸੋ ਕਹਿੰਦੇ ਮੈਂ ਤਾਂ ਮਾਰਨੀ ਪੈਣੀ, ਉਹ ਮੈਂ ਆਉਣ ਦੇ ਨਾਲ ਮਾਣ ਆ ਜਾਂਦਾ, ਮਾਣ ਆ ਕੇ ਵੀ ਸਾਰਾ ਹੀ ਕੰਮ ਖਰਾਬ ਹੋ ਜਾਂਦਾ, ਸਭ ਗਲ ਜਾਂਦੇ ਨੇ। ਕਹਿਣ ਲੱਗਿਆ ਮੇਰੇ ਨਾਲ ਮਰੀਜ਼ ਨੇ, ਜੇ ਮੈਂ ਚਰਨਾਂ 'ਤੇ ਪੈ ਗਿਆ
ਹੈ ਕੀ ਕਹਿਣਗੇ ਕਿ ਪੀਰ ਜੀ ਦਾ ਅਧੂਰਾ ਹੀ ਸੀ ਤੇ ਹੈਗੀ ਉਮਰ 22 ਸਾਲ ਦੀ ਇਹ ਠੀਕ ਹੈ ਗੱਡੀ ਗੁਰੂ ਨਾਨਕ ਦੀ ਹੈ ਪਰ ਉਮਰ ਤਾਂ ਛੋਟੀ ਹੈ ਇਹ ਪੈ ਗਏ ਉੱਥੇ ਜਾਂਦੇ ਜਾਂਦੇ ਜਿਹੜਾ ਭਾਗ ਲੈ ਕੇ ਆਇਆ ਸੀ ਛਡੌਰੇ ਤੋਂ ਖਤਮ ਹੋ ਗਿਆ ਕੁੜ ਜਾ ਕੇ ਉੱਥੇ ਜਾ ਕੇ ਮਹਾਰਾਜ ਜੀ ਨਾਲ ਹੱਥ ਮਿਲਾਇਆ ਮਹਾਰਾਜ ਜੀ ਨੇ ਵੀ ਦਸ ਪੰਜਾ ਲਿਆ ਬਿਠਾ ਲਿਆ ਪੀਰ ਕਹਿੰਦੇ ਕਿਵੇਂ ਆਏ ਕਹਿੰਦੇ ਮਹਾਰਾਜ ਜੀਵ ਤੇ ਖੁਦਾ ਦਾ ਮੇਲ ਕੈਸੇ ਮਹਾਰਾਜ ਕਹਿੰਦੇ ਰਾਤ ਦਾ ਤੇ ਦਿਨ ਦਾ ਜਿਵੇਂ ਹੁੰਦਾ ਸੋਚੀ ਜਾਂਦਾ ਸਮਝ ਨਹੀਂ ਆ ਰਹੀ ਗੱਲ ਵੀ ਕੀ ਕਹਿ ਗਏ ਮਹਾਰਾਜ ਜੀ ਕਹਿੰਦੇ ਮਹਾਰਾਜ ਫਿਰ ਖੁਦਾ ਦਾ ਦਰਸ਼ਨ ਹੋ ਕੇ ਕਿਵੇਂ ਹੁੰਦਾ ਹੈ ਕਹਿੰਦੇ ਕਹਿੰਦੇ ਬੁੱਧੂ ਸ਼ਾਹ ਝੂਠ ਤੇ ਸੱਚ ਦਾ ਜਿਵੇਂ ਹੈਗਾ ਕਹਿੰਦਾ ਮਹਾਰਾਜ ਮੈਂ ਸਮਝਿਆ ਨਹੀਂ ਕਹਿੰਦੇ ਸਮਝਣ ਦੀ ਗੱਲ ਤਾਂ ਸਿੱਧੀ ਹੋਈ ਹੈ ਵੀ ਜਦੋਂ ਰਾਤ ਹੁੰਦੀ ਹੈ ਦਿਨ ਨਹੀਂ ਹੁੰਦਾ ਜਦੋਂ ਦਿਨ ਆ ਜਾਂਦਾ ਰਾਤ ਖਤਮ ਹੋ ਜਾਂਦੀ ਜਿੰਨੀ ਦੇਰ ਤੱਕ ਤਾਂ ਇਹ ਜੀਵ ਬਣਿਆ ਹੋਇਆ ਮੈਂ ਬਣਿਆ ਹੋਇਆ ਉਹਨਾਂ 'ਚ ਰੱਬ ਨਹੀਂ ਹੁੰਦਾ ਜਬ ਹਮ ਹੋਤੇ ਤਬ ਤੂੰ ਨਾ ਹੀ ਅਬ ਤੂੰ ਹੀ ਮੈਂ ਨਾ ਹੀ ਮੈਂ ਮਰਜ਼ੀ ਨਾਲ ਖਤਮ ਹੋ ਅਨਾ ਲਗਮ ਜੈਸੇ ਲਹਿਰ ਮੈਂ ਦੱਦ ਜਲ ਕੇਵਲ ਜਨਮਾਈ ਕਹਿੰਦੇ ਭੁਲੇਖਾ ਕਿੱਦਾਂ ਸੀ ਮੈਂ ਲਹਿਰ ਆਪਣੇ ਆਪ ਨੂੰ ਲਹਿਰ ਸਮਝਦੀ ਰਹੀ ਸਮੁੰਦਰ ਦੀ ਤਲਾਸ਼ ਕਰਦੀ ਰਹੀ ਤਾਂ ਸਮੁੰਦਰ ਤਾਂ ਮੇਰਾ ਮੈਂ ਸਮੁੰਦਰ ਦੇ ਵਿੱਚੋਂ ਹੀ ਸੀ ਬਾਹਰ ਤਾਂ ਹੋਈ ਨਹੀਂ ਸੀਗੀ ਇੱਕ ਵਿਆਹੀ ਤੇ ਭਰਮ ਕਰਕੇ ਅੱਗ ਲੱਗਦੀ ਹੈ ਲਹਿਰ ਜਲ ਤਰੰਗ ਫੇਨ ਉਹਦਾ ਜਲ ਤੇ ਭਿੰਨ ਨਾ ਹੋਏ ਜਗ੍ਹਾ ਹੀ ਹੁੰਦੀ ਹੈ ਲਹਿਰ ਬਈ ਐਡਾ ਭੁਲੇਖਾ ਰਿਹਾ ਇੰਨਾ ਹਨੇਰਾ ਰਿਹਾ ਮਹਾਰਾਜ ਕਹਿੰਦੇ ਜਿੰਨੀ ਦੇਰ ਤੂੰ ਆਇਆ ਉਹਨਾਂ 'ਚ ਰੱਬ ਨਹੀਂ ਹੋਇਆ ਕਰਦਾ ਜਿੰਨਾ ਚਿਰ ਰਾਤ ਹੈ ਦਿਨ ਨਹੀਂ ਆਇਆ ਕਰਦਾ ਜਦੋਂ ਰਾਤ ਦਿਨ ਚੜ੍ਹ ਜਾਵੇ ਤੇ ਫਿਰ ਰਾਤ ਖਤਮ ਹੋ ਜਾਂਦੀ ਹੈ ਇਸੇ ਤਰ੍ਹਾਂ ਦੇ ਨਾਲ ਜਦੋਂ ਸੱਚ ਆ ਜਾਵੇ ਝੂਠੇ ਪੈਰ ਨਹੀਂ ਹੋਇਆ ਕਰਦੇ ਲੇਕਿਨ ਸਾਰਾ ਸੰਸਾਰ ਝੂਠ ਵਿੱਚ ਫਸ ਰਿਹਾ ਝੂਠ ਨਾਲ ਪਿਆਰ ਹੋਇਆ ਕੂੜ ਰਾਜਾ ਕੂੜ ਪਰਜਾ ਕੂੜ ਸਭ ਸੰਸਾਰ ਕੂੜ ਮੰਡਲ ਕੂੜ ਮਾੜੀ ਕੂੜ ਵੈਸਣਹਾਰ ਸਾਰਾ ਕੁਛ ਕੂੜ ਸੋਇਣਾ ਕੂੜ ਰੂਪਾ ਕੂੜ ਪਹਿਨਣਹਾਰ ਕੂੜ ਕਾਇਆ ਕੂੜ ਪਰਪੁਰ ਕੂੜ ਰੂਪ ਉਪਾਰ ਕੂੜ ਮੀਆਂ ਕੂੜ ਬੀਬੀ ਖੱਪ ਹੋਏ ਸਾਰ ਕੂੜ ਕੂੜੇ ਨਿਉ ਲੱਗਾ ਜਿਸਰਿਆ ਕਰਦਾ ਇਸ ਨਾਲ ਕੀਤਾ ਦੋਸਤੀ ਸਭ ਜਗ ਚੱਲਣ ਕੂੜ ਮਿੱਠਾ ਕੂੜ ਮਾ ਕਿਉਂ ਕੂੜ ਡੂਬੇ ਗੁਰੂ ਨਾਨਕ ਬਗਾਣੇ ਬੇਨਤੀ ਬਦਵਾਜ ਕੂੜੋ ਝੂਠ ਦੇ ਨਾਲ ਭਾਈ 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 ਵਾਲੀ ਪਾਈ ਗਈ ਹੈ ਤੇ ਜਿੰਨਾ ਚਿਰ ਇਹ ਭਾਈ ਵਾਲੀ ਕਾਇਮ ਹੈ ਬੁੱਧੂ ਸ਼ਾਹ ਉਹਨਾਂ ਚਿਰ ਪਰਮੇਸ਼ਰ ਨਹੀਂ ਮਿਲਿਆ ਕਰਦਾ ਸਿੱਧਾ ਨੇ ਪੁੱਛਿਆ ਹੇ ਗੁਰੂ ਨਾਨਕ ਤੁਸੀਂ ਕਹਿੰਦੇ ਹੋ ਵੀ ਇਹ ਪਰਮੇਸ਼ਰ ਹੀ ਪਰਮੇਸ਼ਰ ਹੈ ਫਿਰ ਆਹ ਕੂੜ ਦੀ ਕੰਧ ਕਿਵੇਂ ਟੁੱਟੇ ਕਿ ਸਚਿਆਰਾ ਹੋ ਗਿਆ ਕਿ ਕੂੜਾ ਟੁੱਟਾ ਪਾ ਮਹਾਰਾਜ ਕਹਿੰਦੇ ਹੁਕਮ ਰਜਾਈ ਚਿਰਨਾ ਨਾਨਕ ਨੇ ਕਿਹਾ ਨਾਲ ਤੂੰ ਆਪਣਾ ਆਪਾ ਛੱਡ ਦੇ ਵਿੱਚੋਂ ਮੈਂ ਕੱਢ ਦੇ ਕਹਿੰਦੇ ਜੇ ਮੈਂ ਕੱਢਦਾ ਮੈਂ ਸਰੀਰ ਨੂੰ ਚਲਾਉਂਦਾ ਕਹਿ ਤੂੰ ਨਹੀਂ ਚਲਾਉਂਦਾ ਜੇ ਮੈਂ ਦਰੰਗ ਕਰਦਾ ਚਲਾ ਕੇ ਦੇਖਾ ਕਿਵੇਂ ਚੜਾਏਗਾ ਉਹ ਸਰੀਰ ਤਾਂ ਹੁਕਮ 'ਚ ਚੱਲ ਰਿਹਾ ਸਾਰਿਆਂ ਦਾ ਸਭ ਕੁਛ ਹੁਕਮ ਹੈ ਅੰਦਰ ਸਭ ਕੋ ਬਾਹਰ ਉਤਰਾ ਕੋਈ ਕਹਿੰਦੇ ਝੂਠ ਦਾ ਪਲੜਾ ਛੱਡ ਦੇ ਤੇਰੀ ਝੂਠੀ ਮੈਂ ਜਿਹੜੀ ਹੈ ਮਿਲਣ ਨਹੀਂ ਦਿੰਦੀ ਹੈ ਜੀ ਰੱਬ ਨੂੰ ਸੋ ਜਦੋਂ ਖੁਦਾ ਦਾ ਮੇਲ ਹੋ ਗਿਆ ਬੁੱਧੂ ਸ਼ਾਹ ਫਿਰ ਮੈਂ ਨਹੀਂ ਰਹਿਣਾ ਜੀਵ ਖਤਮ ਹੋ ਜਾਣਾ ਜਿਵੇਂ ਦਿਨ ਆਏ ਤੇ ਰਾਤ ਖਤਮ ਹੋ ਜਾਂਦੀ ਹੈ ਜਦੋਂ ਪ੍ਰਕਾਸ਼ ਹੋਏ ਤੇ ਝੂਠ ਖਤਮ ਹੋ ਜਾਂਦਾ ਹੈ ਤੇ ਇਹ ਜੀਵ ਭਾਵ ਹੈ ਜਿਹੜਾ ਹੈਗਾ ਇਹੀ ਬੰਧਨ ਹੈ ਇਹ ਬਰਮ ਦੀ ਸੱਤਾ ਕਰਕੇ ਇਹ ਭਾਵ ਬੁੱਧੀ 'ਚ ਪੈਂਦਾ ਬੁੱਧੀ 'ਚ ਪੈਣ ਕਰਕੇ ਬੁੱਧੀ ਮੈਂ ਬਣ ਜਾਂਦੀ ਹੈ ਸੋ ਆਹੀ ਰੌਲਾ ਗੌੜਾ ਹੈ ਸਾਰਾ ਅਤੇ ਜੀਵ ਬਣ ਕੇ ਦੁੱਖ ਆਉਂਦੀ ਫਿਰਦੀ ਹੈ ਦੇਖ ਅੰਧੇਰਾ ਹੋਵੇ ਰੱਸੀ ਹੈ ਪਏ ਅਤੇ ਕੀ ਲੱਗੇਗਾ ਸੱਪ ਲੱਗਦਾ ਜਦੋਂ ਚਾਨਣਾ ਹੋ ਗਿਆ ਫਿਰ ਕਹਿੰਦਾ ਇਹਦੇ 'ਚ ਤਾਂ ਸੱਪ ਆਏ ਨਹੀਂ ਸਕਦਾ ਤਾਂ ਰੱਸੀ ਛਿਪੀ ਚੰਦ ਰਹੀ ਹੈ ਕਹਿੰਦਾ ਜੇ ਮਹਾਰਾਜ ਕਹਿਣ ਲੱਗੇ ਚਾਂਦੀ ਮੰਗਣ ਲੱਗਦੀ ਹੈ ਕਿਉਂਕਿ ਭਰਮ ਪੈ ਗਿਆ ਚਾਂਦੀ ਦਾ ਅਤੇ ਜਦੋਂ ਨਿਕਲਿਆ ਦੇਖਿਆ ਤਾਂ ਕੀ ਹੈਰਾਨ ਲੱਗਿਆ ਵੀ ਇਹ ਤਾਂ ਛਿਪੀ ਸੀ ਚਾਂਦੀ ਹੈ ਇਸੇ ਤਰ੍ਹਾਂ ਦੇ ਨਾਲ ਕਹਿਣ ਲੱਗੇ ਅਸਮਾਨ ਦੇ ਵਿੱਚ ਦੇਖ ਨੀਲਾ ਰੰਗ ਪ੍ਰਤੀਤ ਹੁੰਦਾ ਉੱਪਰ ਨੂੰ ਚਲਿਆ ਜਾ ਨੀਲਾ ਰੰਗ ਕਿਤੇ ਆਉਣਾ ਹੀ ਨਹੀਂ ਹੈ ਅਤੇ ਕੇਵਲ ਅੱਖ ਦਾ ਧੋਖਾ ਹੈ ਸੋ ਇਸੇ ਤਰ੍ਹਾਂ ਬਰਮ ਦੇ ਵਿੱਚ ਇਹ ਸਾਰਾ ਸੰਸਾਰ ਭਰਮ ਦਾ ਫਿਰਦਾ ਹੈ ਜੀਵ ਬਣ ਕੇ ਬੁੱਧੀ ਦੇ ਉੱਤੇ ਪ੍ਰਕਾਸ਼ ਹੋਇਆ ਬੁੱਧੀ ਨੇ ਮੈਂ ਬਣਾ ਤੀ ਸਾਰਾ ਝਗੜਾ ਇਹੀ ਹੈ ਇਹ ਮੈਂ ਜਿਹੜੀ ਹਉਮੈ ਦੀ ਕੰਧ ਹੈ ਇਹ ਪਰਮੇਸ਼ਰ ਨੂੰ ਦਿਸਣ ਨਹੀਂ ਦਿੰਦੀ ਕੋਲ ਰਹਿੰਦੇ ਪਰਮੇਸ਼ਰ ਨੂੰ ਨਾਲ ਵਸਦੇ ਨੂੰ ਤੇਰੇ ਹੋ ਰੱਬ ਮਰਦ ਮੈਂ ਤੇਰੇ ਹੋ ਰੱਬ ਮਰਦ ਮੈਂ ਤੇਰੇ ਹੋ
ਕਹਿੰਦੇ ਤੇਰੇ ਅੰਦਰ ਵਸਦਾ ਹੈ ਹਾਂ ਹਾਂ ਪੀਤ ਪਿਓ ਹੈ ਵਿੱਚੋਂ, ਲੇਕਿਨ ਆ ਜਿਹੜੀ ਈਗੋ ਬਣ ਗਈ ਮੈਂ ਬਣ ਗਈ ਇਹ ਦਿਖਣ ਨਹੀਂ ਦਿੰਦੀ। ਕਹਿਣ ਲੱਗਿਆ ਮਹਾਰਾਜ ਮੈਂ ਤਾਂ ਬੜੇ ਜਪ ਤਪ ਕਰੇ ਸਿਰੇ ਕੱਟੇ ਹੱਜ ਗਿਆ ਤੇ ਦਾਨ ਬਹੁਤ ਕਰਿਆ, ਹੋਰ ਵੀ ਮੈਂ ਜਗਰਾਤੇ ਕੱਟੇ ਬੜੇ ਲੰਮੇ ਲੰਮੇ ਤਪ ਕਰੇ ਖੜ ਖੜ ਕੇ। ਮਹਾਰਾਜ ਕਹਿੰਦੇ ਇਹਦੇ ਝੂਠੇ ਚੋਲੇ ਪਾਈ ਜਾਂਦਾ ਬੁੱਧੂ ਸ਼ਾਹ, ਇਹ ਜਿਹੜੇ ਜੀਵ ਨੂੰ ਬਲੇਟੀ ਜਾਂਦਾ ਵੀ ਮੈਂ ਇੰਨੇ ਚਿਲੇ ਕੱਟੇ, ਮੈਂ ਇੰਨੇ ਪਾਠ ਕਰੇ, ਮੈਂ ਇੰਨਾ ਭਜਨ ਕਰੇ, ਇਹ ਤਾਂ ਝੂਠ ਦਾ ਚੋਲਾ ਪਾਉਣਾ ਇਹਨੂੰ, ਇਹ ਤਾਂ ਹੋਰ ਹਉਮੈ ਤੇਰੀ ਮੋਟੀ ਹੋਈ ਜਾਂਦੀ ਹੈ, ਇਹਨੂੰ ਲਾ ਦੇ। ਲਾ ਕੇ ਫਿਰ ਰੱਬ ਤਾਂ ਕਿਤੇ ਦੂਰੇ ਨਹੀਂ ਹੈ, ਬਸ ਇੰਨੀ ਕਹਿਣ ਦੀ ਦੇਰ ਸੀ। ਪੂਰਾ ਸਤਿਗੁਰੂ ਸੀ ਬਾਣ ਮਾਰਿਆ ਖਿੱਚ ਕੇ, ਉਸੇ ਵੇਲੇ ਚਰਨਾਂ ਤੇ ਪੈ ਗਏ, ਪੈ ਗਏ ਉੱਠ ਖੜਿਆ ਵਜੇ ਚ ਆ ਗਿਆ, ਨੱਚੀ ਜਾਂਦਾ ਹੋਮੇ ਵਾਲੀ ਕੰਧ ਤੋੜਤੀ। ਮਹਾਰਾਜ ਨੇ ਗੱਲ ਗਏ, ਕਹਿਣ ਲੱਗੇ ਬੁੱਧੂ ਸ਼ਾਹ ਇਹ ਸਾਰੇ ਹੀ ਪਰਮੇਸ਼ੁਰ ਹੀ ਪਰਮੇਸ਼ੁਰ ਹੈ, ਜੀਵ ਨੇ ਬੁੱਧੀ ਨਾਲ ਸੰਗ ਕਰਕੇ ਅਧਿਆਸ ਚ ਆ ਗਿਆ ਜੀਵ, ਇਹ ਬੜੀ ਦੇਰ ਹੋ ਗਈ, ਇਹ ਟੁੱਟਦਾ ਨਹੀਂ, ਐਡਾ ਪੱਕਾ ਅਧਿਆਸ ਹੋ ਗਿਆ। ਅਧਿਆਸਕਾਰ ਨੂੰ ਕਹਿੰਦੇ ਨੇ ਕੋਈ ਖਿਆਲ ਪੱਕ ਜਾਣ। ਇੱਕ ਤੀਜਾ ਸੀ ਉਹਨੂੰ ਰਾਤ ਨੂੰ ਸੁਪਨਾ ਆਇਆ ਕਿ ਰਾਜਾ, ਉਸ ਤੋਂ ਰਾਜਾ ਰਜਾਈਆਂ ਭਰਾਉਂਦਾ ਹੁੰਦਾ ਸੀ ਹਰ ਸਾਲ, ਅਤੇ ਸੁਪਨਾ ਆਇਆ ਕਿ ਐਤਕੀ ਮੈਂ ਸਾਧੂਆਂ ਨੂੰ ਦਾਨ ਕਰਨੀ ਹੈ 50 ਗੱਡੇ ਰੂਮ ਦੇ, ਤੂੰ ਪਿੰਜ ਕੇ ਰਜਾਈਆਂ ਮਾਰੀ, ਪਰ ਇਹ ਪੁੰਨ ਦਾ ਕੰਮ ਹੈ, ਤੈਨੂੰ ਮੈਂ ਦੇਣਾ ਦੂਣਾ ਕੁਛ ਨਹੀਂ ਹੈ। ਉਹ ਸੁਪਨਾ ਆ ਗਿਆ, ਪ੍ਰਤੱਖ ਵਰਗਾ ਸੁਪਨਾ ਆ ਗਿਆ, ਗੱਡੇ ਭਰੇ ਹੋਏ ਵੀ ਦੇਖਦਾ ਵੀ ਆ ਰਹੇ ਨੇ, ਸਿਪਾਹੀ ਵੀ ਆਉਂਦੇ ਗੱਲ ਕਰਦੇ ਨੇ, ਸਾਰੇ ਕਰਦੇ ਆ ਵੀ ਭੇਜਿਆ ਹੁਣ ਤੂੰ ਤਗੜਾ ਹੋ, ਹੁਣ ਤੈਨੂੰ ਕੰਮ ਕਰਨਾ ਕਰ। ਅਤੇ ਉਸ ਵੇਲੇ ਮਹਾਤਮਾ ਲੋਕ ਵੀ ਉਸ ਤੋਂ ਪੜ੍ਹਾਉਂਦੇ ਹੁੰਦੇ ਸੀ, ਕਹਿਣ ਲੱਗਿਆ ਮੈਂ ਸੰਤਾਂ ਦੀ ਸੇਵਾ ਕਿਵੇਂ ਕਰੂੰਗਾ, ਉਹ ਕਹਿੰਦੇ ਸੰਤਾਂ ਦੀ ਸੇਵਾ ਕਰਾ ਰਹੇ ਹਾਂ, 50 ਗੱਡੇ ਰੂੰਦੇ ਕਰੀ ਚੱਲ ਹੁਣ ਸੰਤਾਂ ਦੀ ਸੇਵਾ। ਇਹਨੂੰ ਜਾਗ ਆ ਗਈ, ਜਾਗ ਆ ਕੇ ਉਹ ਪ੍ਰਤੱਖ ਵਰਗਾ ਲੱਗਦਾ, ਭੁੱਲ ਗਿਆ ਵੀ ਮੈਨੂੰ ਸੁਪਨਾ ਆਇਆ ਕਿ ਸੱਚੀ ਹੋਇਆ। ਉਹਨੂੰ ਅਧਿਆਸ ਹੋ ਗਿਆ ਅਤੇ ਉੱਥੇ ਹੀ ਕਰਨ ਲੱਗ ਗਿਆ, ਮੈਂ ਤੇ ਨਹੀਂ 50 ਗੱਡੇ ਪਿੰਜਣ ਦੇ, ਮੈਂ ਨਹੀਂ ਪਿੰਜ ਸਕਦਾ 50 ਗੱਡੇ, ਕਿੱਡਾ ਰਾਜਾ ਜਾਲਮ ਹੈ, 50 ਗੱਡੇ ਪਹੁੰਚਾਉਂਦਾ, ਸਵੇਰ ਕਹਿੰਦਾ ਦੇਣਾ ਕੁਝ ਨਹੀਂ, ਮੈਂ ਰੋਟੀ ਕਿੱਥੋਂ ਖਾਊਂਗਾ। ਉਹ ਕਰਦਾ ਕਰਦਾ ਐਸੇ ਖਿਆਲ 'ਚ ਕੌਲਾ ਹੋ ਗਿਆ, ਆਦਮੀ ਦਾ ਬ੍ਰੇਨ ਜਦੋਂ ਚੱਕਰ ਖਾਂਦਾ ਹੈ, ਕੋਈ ਨਾ ਕੋਈ ਐਸੀ ਘਟਨਾ ਹੋਇਆ ਕਰਦੀ ਆ ਉਸ ਵੇਲੇ ਜਿਹੜੀ ਉਹ ਸਹਿ ਨਹੀਂ ਸਕਿਆ ਕਰਦਾ, ਉਹਦੇ ਬਾਅਦ ਉਹਦਾ ਬ੍ਰੇਨ ਫਿਰ ਹੋ ਜਾਇਆ ਕਰਦਾ, ਦੂਸਰਾ ਬ੍ਰੇਨ ਫਿਰ ਆਦਮੀ ਆਪ ਕਰ ਰਿਹਾ ਗਲਤ ਚੀਜ਼ਾਂ ਵਰਤ ਕੇ। ਸੋ ਇਹੀ ਕਰਨ ਲੱਗ ਗਏ, ਤੁਰਿਆ ਘਰ ਛੱਡ ਗਿਆ, ਕਹਿੰਦਾ ਜੇ ਮੈਂ ਘਰੇ ਨਹੀਂ ਰਹਿਣਾ ਤੇ ਮੈਂ ਤਾੜਾ ਹੀ ਛੱਡ ਦੇਣਾ, ਤੋੜ ਦੇਣਾ। ਫਿਰ ਕਹਿੰਦਾ ਰਾਜਾ ਮੈਥੋਂ ਕਿੱਥੋਂ ਪੜ੍ਹੀ ਗਿਆ, ਆਹੀ ਗੱਲਾਂ ਕਰਨਾ ਤੁਰਿਆ ਤੇਰਾ, ਸਾਲ ਲੰਘ ਗਿਆ ਐਨ ਪੱਕ ਗਈ ਗੱਲ, ਲੋਕ ਬੜੇ ਤਰਸ ਰਿਹਾ ਕਹਿੰਦੇ, ਕਹਿੰਦੇ ਦੇਖੋ ਕਿੰਨਾ ਚੰਗਾ ਸੀ, ਅਤੇ ਰਾਜਾ ਵੀ ਇਹ ਤੇ ਪਹੁੰਚਾਉਂਦਾ ਸੀ, ਸਾਧੂ ਮਹਾਂਪੁਰਸ਼ ਵੀ ਆਉਂਦੇ ਸੀ, ਅਤੇ ਹੁਣ ਇਹੀ ਕਰੀ ਜਾਂਦਾ, ਮੈਂ ਨਹੀਂ ਪਿੰਜਣੀ ਇੰਨੇ ਰੂਮ, ਮੈਂ ਤਾਂ ਪਿੰਜ ਹੁੰਦੀ ਹੈ 50 ਗੱਡੇ, ਮੈਂ ਕਿਵੇਂ ਪਿੰਜਣੀ। ਸੰਤ ਆ ਗਏ ਪੂਰਨ ਬਣ ਗਿਆ ਨਹੀਂ ਮਹਾਂਪੁਰਸ਼ਾਂ ਭਵੀ, ਕਹਿਣ ਲੱਗੇ ਵੀ ਉਹ ਪਿੰਜਾ ਕਿੱਥੇ ਆ, ਅਸੀਂ ਰਜਾਈਆਂ ਭਰਾਉਣੀਆਂ ਨੇ, ਅਤੇ ਹਰਿਦੁਆਰ ਕਈ ਮਹਾਤਮਾ ਨੇ ਉਹਨਾਂ ਨੂੰ ਲੈ ਕੇ ਜਾਣਿਆ ਸੀ। ਉਹ ਕਹਿੰਦੇ ਮਹਾਰਾਜ ਉਹ ਤਾਂ ਕਮਲਾ ਹੋ ਗਿਆ, ਕਹਿੰਦੇ ਕੀ ਗੱਲ, ਕਹਿੰਦੇ ਇਸ ਤਰ੍ਹਾਂ ਡਰ ਜਾਂਦਾ ਮੈਥੋਂ ਨਹੀਂ 50 ਗੱਡੇ ਭੇਜ ਹੁੰਦੇ, ਮੈਂ ਕਿਉਂ 50 ਗੱਡਿਆਂ ਦੀ, ਰਾਜਾ ਦੇਖੋ ਕਿਹਾ ਜਿਹਾ ਜਾਦਮ ਹੈ, ਮੇਰੇ ਕੋਲ ਕਹਿੰਦਾ 50 ਗੱਡੇ ਭੇਜ ਰਿਹਾ ਤੂੰ, ਅਤੇ ਫਿਰ ਕਹਿੰਦਾ ਤੈਨੂੰ ਦੇਣਾ ਕੁਛ। ਮਹਾਤਮਾ ਕਹਿੰਦੇ ਸਾਡੇ ਕੋਲ ਲਿਆ, ਸਮਝ ਗਏ ਵੀ ਇਹਨੂੰ ਅਧਿਆਸ ਆ ਗਿਆ, ਕੋਈ ਸੁਪਨਾ ਆ ਗਿਆ, ਅਤੇ ਉਹਦੇ 'ਚ ਫਿਰ ਅਧਿਆਸ ਹੋ ਗਿਆ ਇਹਨੂੰ ਖਿਆਲ ਦਾ। ਸੋ ਇਸ ਤਰ੍ਹਾਂ ਉਹਨੂੰ ਲੈ ਕੇ ਆਏ, ਉਹੀ ਕੋਈ ਗੱਲ ਕਰੀ ਜਾਂਦਾ ਮੈਂ ਨਹੀਂ ਉਹ ਭੇਜਣ, ਮੈਂ ਕੁਛ ਨਹੀਂ। ਸੰਤ ਕਹਿੰਦੇ ਗੱਲ ਸੁਣ, ਮੈਂ ਜਾਂ ਤੈਨੂੰ ਗੱਲ ਸੁਣਾਈਏ, ਪਛਾਣਦਾ ਕਹਿੰਦਾ ਪਛਾਣਦਾ ਤੁਸੀਂ ਵੇਖਦੇ, ਕਹਿੰਦਾ ਭਰਾਉਣਿਆਂ ਨੇ ਉਹ ਜਾਈਆਂ। ਉਹ ਕਹਿੰਦੇ ਮੈਂ ਹੀ ਭੇਜੀਆਂ ਸੀਗੀਆਂ, ਸੰਤ ਬਹੁਤ ਆਏ ਹੋਏ ਸੀ, ਅਤੇ 50 ਗੱਡੇ ਰੂੰਦੇ ਮੈਂ ਰਾਜੇ ਨੂੰ ਕਿਹਾ ਸੀ ਉੱਥੇ ਛੱਡਿਆ, ਅਤੇ ਉਹ ਪਿੰਜ ਦੂਗਾ ਅਤੇ ਰਜਾਈਆਂ ਭਰ ਦੂਗਾ। ਕਹਿੰਦੇ ਫਿਰ ਆਏ ਨਹੀਂ, ਕਹਿੰਦਾ ਉਹ ਤੈਨੂੰ ਗੱਲ ਦੱਸਦਾ, ਉਹ ਇਹ ਹੋਈ ਕਿ ਰਸਤੇ ਵਿੱਚ ਆਉਂਦੇ ਸੀ ਤਾਂ ਇੱਕ ਬੰਦਾ ਕੋਈ ਦੀਵਾ ਜਾਲ ਕੇ ਕੁਛ ਕਰਨ ਲੱਗਿਆ, ਇੱਕ ਗੱਡੇ ਨੂੰ ਅੱਗ ਲੱਗ ਗਈ, ਤੇਜ਼ ਹਵਾ ਚੱਲਦੀ ਸੀ, ਕਹਿੰਦਾ 50 ਗੱਡੇ ਮੱਚ ਗਏ, ਸਣੇ ਗੱਡਿਆਂ ਦੇ ਰੂਹ ਮੱਚ ਗਏ। ਅਤੇ ਫਿਰ ਕਹਿੰਦੇ ਰਾਜੇ ਨੇ ਸਾਨੂੰ ਪੁੱਛਿਆ ਵੀ ਮਹਾਰਾਜ ਉਹ ਰੂਹ ਤਾਂ ਜਲ ਗਈ, ਅਸੀਂ ਕਿਹਾ ਹੁਣ ਸਾਡਾ ਇਰਾਦਾ ਬਦਲ ਗਿਆ, ਕਹਿੰਦਾ ਬਦਲ ਗਿਆ, ਕਹਿੰਦੇ ਅੱਜ ਜਾਓ, ਕਹਿੰਦਾ ਸਾਡੀ ਕਹਿੰਦਾ ਉਸੇ ਵੇਲੇ ਠੀਕ ਹੋ ਗਿਆ। ਇਹ ਅਧਿਆਸ ਹੋਇਆ ਹੋਇਆ ਸਾਨੂੰ ਖਰਬਾਂ ਸਾਲ ਜੀ ਬਣਿਆ ਨੂੰ ਹੋ ਗਏ,
ਅਸੀਂ ਆਪਣੇ ਆਪ ਦੀ ਜਿਹੜੀ ਆਈਡੈਂਟੀ ਹੈ ਸੈਪਰੇਟ ਆਈਡੈਂਟੀ ਇਹਨੂੰ ਅਸੀਂ ਗੁਆਉਣ ਵਾਸਤੇ ਤਿਆਰ ਨਹੀਂ। ਗੁਰੂ ਕਹਿੰਦਾ ਤੂੰ ਆਪਾਂ ਮਾਰ ਲੈ, ਜੇ ਤੂੰ ਆਪਾਂ ਨਹੀਂ ਮਾਰਦਾ ਤੇਰਾ ਕੁਛ ਬਣਨਾ ਨਹੀਂ, ਆਪਾਂ ਮਾਰ ਲੈ। ਸਾਰੇ ਗੁਰੂ ਗ੍ਰੰਥ ਸਾਹਿਬ 'ਤੇ ਹੀ ਆਈ ਜਾਂਦੀ, ਸਾਨੂੰ ਅੱਡੇ ਅੱਡ ਨਜ਼ਰ ਆਉਂਦਾ। ਸੰਤ ਕਹਿੰਦਾ ਮੈਂ ਬੜਾ ਸੰਤ ਹਾਂ, ਪੈਸੇ ਵਾਲਾ ਕਹਿੰਦਾ ਮੈਂ ਬੜਾ ਪੈਸੇ ਵਾਲਾ, ਪੜ੍ਹਿਆ ਲਿਖਿਆ ਕਹਿੰਦਾ ਮੈਂ ਵੱਡਾ ਭਾਰਾ ਫਿਲਾਸਫਰ, ਜਿਹੜਾ ਚਤਰ ਆਇਆ ਉਹ ਕਹਿੰਦਾ ਮੇਰੀ ਚਤਰਾਈ ਵਰਗਾ ਕੋਈ ਵੀ, ਕਿਸਾਨ ਕਹਿੰਦਾ ਮੈਂ ਬੜਾ ਕਿਸਾਨ। ਸੋ ਸਾਰੇ ਇਸ ਗੱਲ 'ਚ ਪੈ ਗਏ ਆਪਣੇ ਆਪ ਨੂੰ ਮਾਰਨ ਵਾਸਤੇ, ਕੋਈ ਵੀ ਦੁਨੀਆਂ 'ਚ ਤਿਆਰ ਨਹੀਂ ਹੋ ਰਿਹਾ। ਸਾਰੇ ਜਿਉਂਦਾ ਰਹਿਣਾ ਚਾਹੁੰਦੇ ਨੇ, ਜਿੰਨਾ ਚਿਰ ਜਿਉਂਦਾ ਰਹਿਣਾ ਚਾਹੁੰਦੇ ਨੇ ਉਨਾ ਚਿਰ ਪਰਮੇਸ਼ੁਰ ਤੁਹਾਡਾ ਇਕੱਠਾ ਨਹੀਂ ਹੋ ਸਕਦਾ। ਸੋ ਕਹਿਣ ਲੱਗੇ ਗੁਰੂ ਸ਼ਾਹ ਇਹ ਅਧਿਆਸ ਹੋ ਗਿਆ ਭਾਈ, ਕੂੜ ਦੀ ਵੇਲ ਨੇ ਸੱਤ ਨੂੰ ਢੱਕ ਲਿਆ। ਸਾਰੇ ਜਿੰਨੇ ਕੰਮ ਕਰਦਾ ਕੂੜੇ ਕੂੜੇ ਲਈ ਜਾਂਦਾ, ਹੋਮ ਵਿੱਚ ਪੁੰਨ ਪਾਪ ਵਿਚਾਰ, ਹੋਮ ਵਿੱਚ ਨਰਕ ਸੁਰਗ ਅਵਤਾਰ, ਹੋਮ ਦੇ ਵਿੱਚ ਇਹ ਪਾਪ ਪੁੰਨ ਕਹਿੰਦਾ ਮੈਂ ਪੁੰਨੀ ਹਾਂ ਬੜਾ, ਅਤੇ ਹੋਮੇ ਨੇ ਇਸ ਨੂੰ ਘੇਰ ਲਿਆ। ਸੋ ਇਸ ਕਰਕੇ ਇਸ ਦਾ ਪਰਮੇਸ਼ੁਰ ਦੇ ਨਾਲ ਮਿਲਾਪ ਨਹੀਂ ਹੁੰਦਾ, ਅਤੇ ਬੜੀ ਤਕਲੀਫ ਇਹੀ ਹੈ ਕਿ ਆਦਮੀ ਹੋਮੇ ਛੱਡਣ ਵਾਸਤੇ ਤਿਆਰ ਨਹੀਂ ਹੈ। ਸੋ ਪੂਰਾ ਗੁਰੂ ਜਿਹੜਾ ਹੈ ਹੋਂ ਭੀਤ ਭਇਓ ਹੈ ਭੀਤ ਸੁਣਤ ਦੇਸ ਨਿਕਟ ਆਇਓ, ਹੈਗਾ ਤਾਂ ਨੇੜੇ ਭਾਵੀ ਕੇ ਪਾਠ ਪਾਰ ਦੋ ਬਿਨ ਭੇਖੇ ਦੁਰਾਇਓ। ਨਿੱਕੀ ਜਿਹੀ ਗੱਲ ਨੇ ਰੌਲਾ ਪਾਇਆ ਹੋਇਆ, ਲੇਕਿਨ ਇਹ ਓਨੀ ਦੇਰ ਤੱਕ ਦੂਰ ਨਹੀਂ ਹੁੰਦੀ ਜਿੰਨੀ ਦੇਰ ਤੱਕ ਕੋਈ ਸਮਰੱਥ ਗੁਰੂ ਨਹੀਂ ਮਿਲਦਾ। ਸੋ ਕਹਿੰਦੇ ਆ ਚੋਲਾ ਲਾ ਦੇ, ਪੀਰ ਪੀਰ ਪੁਣੇ ਦਾ ਚੋਲਾ ਲਾ ਦੇ, ਸੰਤ ਪੁਣੇ ਦਾ ਚੋਲਾ ਲਾ ਦੇ, ਫਿਰ ਤਾਂ ਰੱਬ ਨਾਲ ਹੀ ਹੈ ਤੇਰੇ। ਜੇ ਸੰਤ ਬਣਿਆ ਲੋਕਾਂ 'ਤੇ ਪੂਜਾ ਕਰਾਉਣਾ ਮੱਥੇ ਟਿਕਾਉਣਾ ਆਪਣੇ ਆਪ ਨੂੰ ਸੁਪੀਰੀਅਰ ਗਿਣਦਾ ਹੈ ਤਾਂ ਰੱਬ ਬੜੀ ਦੂਰ ਹੈ ਤੇਰੇ ਤੋਂ। ਅਜੇ ਭੁਲੇਖੇ 'ਚ ਨਾ ਪੈ ਜਾਈ ਕੋਈ ਭੇਖ ਧਾਰ ਕੇ ਵੀ ਰੱਬ ਕਿਤੇ ਮੇਰੇ ਨਾਲ ਹੀ ਤੁਰਿਆ ਫਿਰਦਾ, ਇਹ ਤੈਨੂੰ ਚੀਜ਼ ਨਹੀਂ ਮਿਲਣ ਦਿੰਦੀ, ਇਹਨੂੰ ਲਾ ਦੇ। ਪਰ ਇਹ ਲੈਣੀ ਨਹੀਂ ਹੈ, ਸੱਚ ਦੀ ਸੋਝੀ ਵਾਸਤੇ ਸੱਚ ਨੂੰ ਧਾਰਨ ਕਰ ਲੈ, ਕੂੜ ਨੂੰ ਧਾਰਨ ਕਰ ਲੈ, ਕਿਉਂਕਿ ਸੱਚ ਜਿਹੜਾ ਹੈ ਸੱਚ ਸਾਹਮਣਾ ਹੋਏ ਦਾਰੂ ਪਾਪ ਮੈਂ ਪਾਪ ਕੱਢੇ ਤੋਂ ਪਾਪਾਂ ਦੀ ਜਿਹੜੀ ਜਨਮ ਜਨਮ ਕੀ ਇਸ ਮਨ ਕੋ ਮਨ ਲੱਗੀ ਕਾਲਾ ਹੋਇਆ ਸਿਆ ਖਰਲੀ ਧੋਤੀ ਉਜਲਣਾ ਉਹ ਵੀ ਜੇ ਸੌ ਤੋਂ ਬਣ। ਇਹਦੀ ਮੈਲ ਜਿੰਨੀ ਦੇਰ ਤੱਕ ਨਹੀਂ ਉਤਰਦੀ ਪਾਪ ਦੀ ਅਤੇ ਝੂਠ ਦੀ, ਇਹ ਨਹੀਂ ਸੱਚ ਨੂੰ ਪਛਾਣ। ਕਹਿੰਦੇ ਕਿਵੇਂ ਪਛਾਣੀਏ ਮਹਾਰਾਜ, ਸੱਚ ਪਛਾਣ ਨਹੀਂ ਹੁੰਦਾ। ਕਹਿੰਦੇ ਪਹਿਲਾਂ ਤਾਂ ਇਹਦੇ ਵਾਸਤੇ ਰਹਿਤਾਂ ਹੁੰਦੀਆਂ ਨੇ ਹਰ ਚੀਜ਼ ਦੀ, ਕੋਈ ਵਿਉਂਤ ਹੋਣੀ ਚਾਹੀਦੀ ਹੈ, ਪਹਿਲਾਂ ਤਾਂ ਹਿਰਦੇ ਦੀ ਸੱਚਾਈ ਹੋਣੀ ਚਾਹੀਦੀ ਹੈ। ਆਦਮੀ ਦੇ ਅੰਦਰ ਡਬਲ ਮਾਈਂਡਡ ਡਬਲ ਫੇਸਡ ਨਹੀਂ ਹੋਣਾ ਚਾਹੀਦਾ, ਬਿਲਕੁਲ ਸੱਚ ਰਹੇ, ਬਣ ਕੇ ਕੁਛ ਨਾ ਦਿਖਾਵੇ ਜੇ ਨਹੀਂ ਬਣਿਆ, ਆਪਣੇ ਆਪ ਨੂੰ ਬਹੁਤ ਚੰਗਾ ਨਾ ਕਹਾਵੇ ਜੇ ਚੰਗਾ ਨਹੀਂ। ਕਹਾਉਣਾ ਕੀ ਹੈ ਜਿਹਾ ਜਿਹਾ ਹੈਗਾ, ਮਹਾਰਾਜ ਤਾਂ ਕਹਿੰਦੇ ਹਮ ਨਹੀਂ ਚੰਗੇ ਬੁਰਾ ਨਹੀਂ ਹੋਇਆ, ਵਿਰਤੀ 'ਤੇ ਲਾਈਨ 'ਤੇ ਵੀਰ 'ਤੇ ਆ ਕੇ ਖੜ੍ਹ ਜਾ, ਜਿਹੜਾ ਅਖੀਰਲੀ ਲਾਈਨ 'ਤੇ ਖੜ੍ਹ ਜਾਊ ਉਹਨੂੰ ਦੁੱਖੇ ਨਹੀਂ ਹੁੰਦਾ, ਕੋਈ ਨਿੰਦਿਆ ਕਰੀ ਜਾਓ, ਕੋਈ ਚੁਗਲੀਆਂ ਕਰੀ ਜਾਓ, ਕੋਈ ਮਾੜਾ ਕਹੀ ਜਾਓ, ਜੇ ਤਾਂ ਉਹਨੇ ਇਹਦਾ ਸੱਚਾ ਕਰ ਲਿਆ ਉਹ ਕਹਿੰਦਾ ਵੀ ਮੈਂ ਤਾਂ ਚੰਗਾ ਨਹੀਂ, ਕਹਿੰਦੇ ਤੁਹਾਨੂੰ ਮਾੜਾ ਕਹਿੰਦੇ ਨੇ, ਕਹਿੰਦੇ ਉਹ ਚੰਗੇ ਹੋਣੇ ਨੇ, ਕਹਿੰਦੇ ਨਹੀਂ ਬੁਰੇ ਨਹੀਂ, ਕਹਿੰਦੇ ਨਾ ਮੇਰਾ ਗੁਰੂ ਕਹਿੰਦਾ ਹਮ ਨਹੀਂ ਚੰਗੇ ਬੁਰਾ ਨਹੀਂ, ਕਹਿੰਦੇ ਤੂੰ ਤਾਂ ਭਲਾ ਪੁਰਸ਼ ਹੈ ਮੰਨ ਲੈ ਤੂੰ ਐਂ ਕਿਉਂ ਕਹੀ ਜਾਂਦਾ ਮੈਂ ਬੁਰਾ, ਕਹਿੰਦੇ ਨਾ ਭਾਈ ਮੇਰਾ ਗੁਰੂ ਕਹਿੰਦਾ ਆਪਸ ਕੋ ਜੋ ਭਲਾ ਕਹਾਏ ਕਿਸੇ ਭਲਾਈ ਨਿਕਟ ਮੈਂ, ਜਿਹਦੇ ਮਨ 'ਚ ਜਰਾ ਜਿੰਨਾ ਵੀ ਸ਼ੰਕਾ ਹੈ ਵੀ ਮੈਂ ਭਲਾ, ਉਹਦੇ ਨੇੜੇ ਨਹੀਂ ਆਉਂਦੀ ਭਲਾਈ। ਸੋ ਇਹ ਗੱਲਾਂ ਨਾਲ ਤਾਂ ਨਹੀਂ ਹੋਇਆ ਕਰਦੀ, ਜਦੋਂ ਪ੍ਰਤੱਖ ਹੋਵੇ ਕੋਈ ਸੰਤ ਹੈ ਉਹਦਾ ਆਦਰ ਨਾ ਕਰੋ, ਦੇਖ ਲਓ ਤੁਸੀਂ ਕਿਤੇ ਆ ਕੇ ਬੁਲਾਓ ਨਾ ਉਹਨੂੰ, ਕੋਈ ਉਹਦੇ ਨਾਲ ਰੁੱਖਾ ਵਤੀਰਾ ਸ਼ੁਰੂ ਕਰ ਲਓ, ਜੇ ਤਾਂ ਉਹਦੇ 'ਚ ਫਿਰ ਵੀ ਇਹ ਗੱਲ ਰਹਿ ਜਾਂਦੀ ਹੈ ਵੀ ਮੈਂ ਤਾਂ ਚੰਗਾ ਨਹੀਂ ਹਾਂ, ਨਿੰਦਿਆ ਕਰ ਲਓ ਉਹਦੀ ਪਬਲਿਕਲੀ ਉਹਦੇ ਖਿਲਾਫ਼ ਕਹਿ ਦਿਓ, ਜੇ ਤਾਂ ਉਹ ਭੜਕਦਾ ਜਵਾਬ ਦਿੰਦਾ ਹੈ ਮਾੜਾ ਕਹਿੰਦਾ ਤਾਂ ਹੈਗੀ ਗੱਲਬਾਤ ਹੈ, ਜੇ ਉਹਦੇ 'ਤੇ ਅਸਰ ਕੋਈ ਨਹੀਂ ਆਉਂਦਾ ਈਰਖਾ ਨਹੀਂ ਆਉਂਦੀ ਮਨ ਦੇ ਅੰਦਰ ਵੈਰ ਭਾਵ ਨਹੀਂ ਆਉਂਦਾ ਤਾਂ ਫਿਰ ਉਹਦੇ ਹਿਰਦੇ ਦੀ ਸੱਚਾਈ ਹੈ, ਹਿਰਦੇ ਦੀ ਸੱਚਾਈ ਧਾਰਨੀ ਜ਼ਰੂਰੀ ਹੋਇਆ ਕਰਦੀ। ਦੂਸਰੀ ਇਹ ਹੈ ਕਿ ਹਿਰਦੇ ਦੀ ਸੱਚਾਈ ਤਾਂ ਆਉਂਦੀ ਹੈ ਜੇ ਕੂੜ ਦੀ ਮੈਲ ਉਤਰੇ, ਜਿੰਨਾ ਚਿਰ ਕੂੜ ਦੀ ਮੈਲ ਹੈ ਉਨਾ ਚਿਰ ਇਹਦਾ ਸੱਚਾ ਨਹੀਂ ਹੋਇਆ ਕਰਨਾ। ਕੂੜ ਦੀ ਮੈਲ ਆਈ ਜਿਹੜੀ ਮੈਂ ਬੇਨਤੀ ਕਰੀ ਹੈ ਕਿ ਮੈਂ ਚੰਗਾ ਮੈਂ ਪੜ੍ਹਿਆ ਮੈਂ ਵੀ ਹਾਂ ਮੈਂ ਪੁੰਨੀ ਹਾਂ। ਸੋ ਤੀਸਰਾ ਹੁੰਦਾ ਹੈ ਸੱਚ ਨਾਲ ਪਿਆਰ ਹੋਣਾ, ਸੱਚ ਹੈ ਸਾਰੇ ਪਰਿਪੂਰਨ, ਇਹਦੇ ਨਾਲ ਪਿਆਰ ਪੈਂਦਾ ਨਹੀਂ, ਕਹਿੰਦੇ ਜਿਹੜੀ ਚੀਜ਼ ਦੇਖੀ ਨਹੀਂ ਉਹਦੇ ਨਾਲ ਕਿਵੇਂ ਪਿਆਰ ਕਰੋ। ਉਹ ਸੰਤਾਂ ਦੀ ਸੰਗਤ 'ਚ ਆ ਕੇ ਸਾਧੂ ਮਹਾਂਪੁਰਸ਼ ਜਿਹੜੇ ਪੂਰਨ ਹੋਇਆ ਕਰਦੇ ਨੇ ਪਰਮੇਸ਼ੁਰ ਦਾ ਰੂਪ ਹੁੰਦੇ ਨੇ, ਬ੍ਰਹਮ ਗਿਆਨੀ ਕੋ ਖੋਜੇ ਮਹੇਸ਼ ਨਾਨਕ ਬ੍ਰਹਮ ਗਿਆਨੀ ਆਪ ਪਰਮੇਸ਼ੁਰ, ਉਹਨਾਂ ਦੇ ਨਾਲ ਜਦ ਪਿਆਰ ਪਊਗਾ ਉਹ ਗੁਰੂ ਨਾਲ ਪਿਆਰ ਪਾਉਂਦੇ ਨੇ, ਗੁਰੂ ਪਰਮੇਸ਼ੁਰ ਨਾਲ ਪਿਆਰ ਪਾਉਂਦਾ। ਕਿਤੇ ਵੀ ਗੁਰੂ ਗ੍ਰੰਥ ਸਾਹਿਬ ਦੇ ਅੰਦਰ ਕਦੇ ਨਹੀਂ ਆਉਂਦਾ ਕਿ ਕਦੇ ਯਾਦ ਕਰਿਆ ਹੋਵੇ ਵੀ ਹੇ ਗੁਰੂ ਨਾਨਕ ਦਰਸ਼ਨ ਦਿਖਾ ਗਿਆ, ਹੇ ਗੁਰੂ ਅੰਗਦ ਸਾਹਿਬ ਦਰਸ਼ਨ ਦਿਖਾ ਗਿਆ, ਕੋਈ ਐਸਾ ਗੀਤ ਗਾਇਆ ਹੋਵੇ, ਕੋਈ ਐਸਾ ਭਜਨ, ਕੋਈ
ਸ਼ਬਦ ਹੋਵੇ ਇਹਦੇ ਅੰਦਰ, ਜਿੰਨੇ ਵੀ ਆਉਂਦੇ ਨੇ ਇਹੀ ਆਉਂਦੇ ਨੇ, ਮੈਂ ਗੁਰੂ ਦੇ ਬਿਹਾਰ ਜਾਂਦਾ, ਗੁਰੂ ਨੇ ਮੈਨੂੰ ਮੇਰਾ ਪਿਆਰਾ ਬਣਾ ਦਿੱਤਾ। ਪਿਆਰਾ ਕੌਣ ਹੈ? ਪਰਮੇਸ਼ਰ। ਉਹ ਇੱਕ ਵਿਚਾਲੇ ਮੀਡੀਆ ਸੀ, ਗੁਰੂ ਉਹਨਾਂ ਚਿਰ ਗੁਰੂ ਸੀ, ਪਿਆਰਾ ਨਹੀਂ ਸੀ ਜਿੰਨਾ ਚਿਰ ਦੁਆਇਤ ਸੀ। ਜਦੋਂ ਦੁਆਇਤ ਖਤਮ ਹੋ ਗਈ ਫਿਰ ਗੁਰੂ ਅਤੇ ਪਰਮੇਸ਼ਰ ਇੱਕੋ ਹੀ ਹੋ ਗਏ। ਸਮੁੰਦਰ ਬਰੋਲ ਸਰੀਰ ਹਮ ਦੇਖਿਆ ਇੱਕ ਵਸਤਨ ਰੂਪ ਕਟਾਈ, ਗੁਰ ਗੋਬਿੰਦ ਗੋਬਿੰਦ ਗੁਰੂ ਹੈ ਨਾਨਕ ਭੇਜ ਰਿਹਾ। ਭਾਈ ਹੁਣ ਰੱਬ ਬਣ, ਗੁਰੂ ਵੀ ਰੱਬ ਸੀਗਾ, ਰੱਬ ਨੂੰ ਅਸੀਂ ਪਿਆਰ ਕਰਦੇ ਸੀ। ਫਕੀਰ ਤੂੰ ਤੂੰ ਕਰਦਾ ਤੂੰ ਵਾ ਮੁਝਮੇ ਰਾਹ ਨਾ ਹੂੰ, ਜਾਂ ਬਾਬਾ ਪਰਕਾ ਮਿਟ ਗਿਆ ਜਦ ਦੇਖਾਂ ਤਾਂ ਆਪ ਵੀ ਡਿਸੋਲਵ ਹੋ ਗਏ। ਸੋ ਸੱਚ ਨਾਲ ਤੀਸਰਾ ਹੋਇਆ ਕਰਦਾ, ਜਾਂ ਸੱਚ ਨਾਲ ਪਿਆਰ ਹੋਏਗਾ ਤਾਂ ਮਨ ਖਿੜਿਆ ਹੋਇਆ ਹੋਏਗਾ, ਮਨ ਮੁਰਝਾਇਆ ਨਹੀਂ ਹੋਏਗਾ, ਚਿਹਰੇ 'ਤੇ ਮੁਰਝਾਟ ਨਹੀਂ ਹੋਏਗੀ। ਸਤ ਸਮਾਨ ਸਦਾ ਮਨ 'ਚ, ਨਾਨਕ ਭਗਤਾਂ ਸਦਾ ਵਿਗਾਸ, ਖੇੜਾ ਹੁੰਦਾ ਸੰਤਾਂ ਦੇ ਜਿਹਨੇ ਸੱਚ ਦੀ ਪਛਾਣ ਕਰ ਲਈ। ਕਹਿਣ ਲੱਗੇ ਪੰਜਵੀਂ ਚੀਜ਼ ਹੁੰਦੀ ਹੈ ਕਿ ਸੱਚ ਦੀ ਪ੍ਰਾਪਤੀ ਦੀ ਯੁਗਤੀ ਪੂਰਨ ਸਤਿਗੁਰੂ ਤੋਂ ਪ੍ਰਾਪਤ ਹੋਇਆ ਕਹਿੰਦੀ ਹੈ, ਉਹਦਾ ਕਰ ਅਤੇ ਜੁਗਤ ਦੀ ਜਾਣਨ ਕਰ। ਜੁਗਤ ਮਿਲਦੀ ਹੈ ਔਗਣਾਂ ਨੂੰ ਕੱਢ ਕੇ, ਅਤੇ ਫਿਰ ਔਗਣਾਂ ਦੇ ਨਾਲ ਜਦ ਮਨ ਸਾਫ਼ ਹੋ ਗਿਆ ਫਿਰ ਇਹਦੇ 'ਚ ਨਾਮ ਦਾ ਵੀ ਭਾਗ, ਪਹਿਲਾਂ ਤਾਂ ਨਾਮ ਹੋਊਗਾ ਗੁਰਮੰਤਰ ਦੇ ਰੂਪ 'ਚ, ਵਾਹਿਗੁਰੂ ਵਾਹਿਗੁਰੂ ਰਾਮ ਰਾਮ ਅੱਲਾ ਅੱਲਾ, ਫਿਰ ਇਹ ਨਾਮ ਤੇਰੇ ਅੰਦਰੋਂ ਹੀ ਫਾੜਾ ਮਾਰਨ ਲੱਗ ਜੂਗਾ। ਨੌਨ ਅੰਮ੍ਰਿਤ ਪਰਮ ਕਾ ਨਾਮ ਦੇਹੀ ਮੈਂ ਇਸ ਕਰ ਦਿੱਤਾ, ਇਹ ਦੇਹੀ ਦੇ ਵਿੱਚੋਂ ਹੀ ਪ੍ਰਗਟ ਹੋ ਜਾਏਗਾ। ਸੋ ਛੇਵੀਂ ਹੋਇਆ ਕਰਦੀ ਹੈ ਸੱਚ ਨੂੰ ਪ੍ਰਾਪਤ ਕਰਨ ਵਾਸਤੇ ਸੱਚ ਦੀ ਸਿੱਖਿਆ, ਕੂੜ ਦੀ ਸਿੱਖਿਆ ਨਹੀਂ, ਕੂੜ ਦੀ ਸਿੱਖਿਆ ਵਾਲੇ ਕੂੜ 'ਚ ਲੈ ਜਾਂਦੇ, ਸੱਚ ਦਾ ਵਚਨ ਕਰਨ ਵਾਲੇ ਸੱਚ ਦੀ ਸਿੱਖਿਆ ਦੇਣ ਉਸ ਨੂੰ ਧਾਰਨ ਕਰਨਾ। ਸੱਤਵੀਂ ਹੋਇਆ ਕਰਦੀ ਹੈ ਸਭ ਨੂੰ ਪਰਮੇਸ਼ਰ ਦਾ ਰੂਪ ਸਮਝ ਕੇ ਜੀਵਨ 'ਤੇ ਦਇਆ ਕਰਨੀ, ਦਇਆ ਦ੍ਰਿਸ਼ਟੀ ਕਰਨੀ। ਜਦੋਂ ਵੱਧ ਜਾਂਦੀ ਹੈ ਫੁੱਲ ਤੋੜ ਨੂੰ ਵੀ ਜੀ ਨਹੀਂ ਕਰਦਾ, ਕਿਉਂਕਿ ਇਹ ਵੀ ਖੁਸ਼ਬੂ ਦੇ ਰਿਹਾ, ਸੁੰਦਰਤਾ ਦੇ ਰਿਹਾ, ਹੱਥ ਨਹੀਂ ਲੱਗਦਾ ਵੀ ਤੋੜਨਾ, ਫੁੱਲ ਤੋੜਨਾ ਫੁੱਲ ਗਰਜੀ ਹੋਇਆ ਕਰਦੀ। ਉਹਨੂੰ ਪਰਮੇਸ਼ਰ ਨੂੰ ਸਾਰਾ ਹੀ ਕਰ ਰਿਹਾ, ਪੂਜਾ ਕਰ ਰਿਹਾ, ਤੂੰ ਫੁੱਲ ਤੋੜ ਕੇ ਕਾਹਦੀ ਪੂਜਾ ਕਰਨੇਗਾ, ਉਹਦਾ ਮੁਰਝਾ ਜਾਣਾ ਕਦੇ। ਇਹ ਲੱਗਿਆ ਹੋਇਆ ਪਾਰਬ੍ਰਹਮ ਪਰਮੇਸ਼ਰ ਜਿਹੜਾ ਘੱਟ ਘੱਟ 'ਚ ਵਿਆਪਕ ਹੈ, ਉਹਦੀ ਪੂਜਾ ਨਹੀਂ ਹੋ ਰਹੀ ਤਾਂ ਕੀ ਹੋ ਰਹੀ ਹੈ। ਸੋ ਇਸ ਤਰ੍ਹਾਂ ਜੀ ਰਿਹਾ ਪ੍ਰਵਾਨ। ਫਿਰ ਜਿਹੜਾ ਤੂੰ ਸੰਸਾਰ 'ਚ ਵਰਤਨੇਗਾ ਕਿਰਤ 'ਚ ਸੁੱਚ ਰੱਖੀ, ਕਿਸੇ ਥਾਂ ਦੇ ਉੱਤੇ ਮੈਲ ਨਾ ਰੱਖਦੇ, ਫਿਰ ਉਹਦੇ ਵਿੱਚੋਂ ਦਹੀਂ ਆਪਣਾ ਨਾ ਸਮ ਇਸ ਪੁੰਨ ਦਾਨ ਕਰੇ, ਫਿਰ ਸਤਿਗੁਰੂ ਦੇ ਉਪਦੇਸ਼ ਨੂੰ ਸਰਵਣ ਕਰੀ, ਫਿਰ ਮੰਨਣੀ, ਫਿਰ ਉਸਦਾ ਨਿਰਦੇਸ਼ਨ ਕਰੀ, ਫਿਰ ਆਪਣੇ ਸਰੂਪ ਦੀ ਪ੍ਰਾਪਤੀ ਦੇ ਉੱਤੇ ਅਭਿਆਸ ਕਰੇ। ਜਦੋਂ ਤੈਨੂੰ ਆਤਮ ਨਿਹਚਾ ਆਤਮ ਪ੍ਰਤੀਤੀ ਤੇਰੇ ਹਿਰਦੇ 'ਚ ਆ ਜਾਏਗੀ, ਫਿਰ ਸੱਚ ਦਾਰੂ ਬਣ ਕੇ ਤੇਰੇ ਸਾਰੇ ਪਾਪਾਂ ਨੂੰ ਖਤਮ ਕਰਕੇ ਤੇਰੀ ਹਉਮੈ ਦੀ ਮੈਲ ਜਿਹੜੀ ਆ ਉਹ ਵੀ ਤੋੜ ਦੇਗਾ ਬੁੱਧੂ ਸ਼ਾਹ, ਫਿਰ ਸੱਚੇ ਸੱਚ ਹੋ ਜਾਏਗਾ, ਦੂਜਾ ਕੋਈ ਰਹਿੰਦਾ ਨਹੀਂ। ਸੋ ਇਸ ਤਰ੍ਹਾਂ ਦੇ ਨਾਲ ਜਿਸ ਵਕਤ ਐਸੀ ਗੱਲ ਹੋ ਗਈ ਉਸ ਵੇਲੇ ਮਸਤ ਹੋ ਗਿਆ, ਉਹਦੀ ਹਾਲਤ ਨੂੰ ਉਹੀ ਜਾਣ ਸਕਦਾ। ਸੋ ਮਹਾਰਾਜ ਐਸਾ ਕਹਿੰਦੇ ਨੇ ਕਿ ਪੂਰੇ ਗੁਰੂ ਨੇ ਕੰਧ ਢਾ ਦਿੱਤੀ ਅਤੇ ਸੱਚ ਅਸੀਂ ਦੇਖ ਲਿਆ।
ਬਣਿਆ ਈਗੋ ਦੀ ਕੰਧ ਤੋੜ ਦਿੱਤੀ ਜਿਹੜਾ ਮੈਂ ਬਣਿਆ ਹੋਇਆ। ਇਸ ਤਰ੍ਹਾਂ ਦੇ ਨਾਲ ਮਸ ਹੋ ਗਿਆ ਬੁੱਧੂ ਸ਼ਾਹ, ਨੱਚੀ ਜਾਂਦਾ ਹੁਣ ਦੂਜਾ ਨਜ਼ਰ ਨਹੀਂ ਆਉਂਦਾ, ਇੱਕੋ ਹੀ ਦੇਖ ਰਿਹਾ। ਗਿਆਨ ਅੰਜਨ ਗੁਰਦੀਆ ਅਗਿਆਨ ਅੰਧੇਰ ਵਿਨਾਸ਼, ਹਰ ਕਿਰਪਾ ਤੇ ਸੰਤ ਵੇਟਿਆ ਨਾਨਕ ਮਨ ਪ੍ਰਸਾਦ। ਵਾਹਿਗੁਰੂ ਦੀ ਮੇਰੇ ਨਾਲ ਮਿਲ ਗਏ, ਮਿਲਣਾ ਕੀ ਦੇਖਦਾ, ਹੁਣ ਕੋਈ ਦੂਜਾ ਹੀ ਨਹੀਂ ਰਿਹਾ, ਇੱਕੋ ਹੀ ਇੱਕ ਹੋ ਗਿਆ। ਸੋ ਇਸ ਤਰ੍ਹਾਂ ਦੇ ਨਾਲ ਇਹ ਬੇਣੀ ਨੇ ਜਾ ਕੇ ਪੂਰਨ ਮਹਾਂਪੁਰਸ਼ ਦੀ ਸੰਗਤ ਕੀਤੀ ਤੇ ਮਹਾਂਪੁਰਸ਼ਾਂ ਨੇ ਇਸ ਨੂੰ ਸਮਝਾ ਕੇ ਗਿਆਨ ਦੇ ਦਿੱਤਾ ਤੇ ਇਹਦੇ ਮਨ ਦੇ ਅੰਦਰ ਪ੍ਰਕਾਸ਼ ਕਰ ਦਿੱਤਾ। ਬੇਣੀ ਕੋ ਗੁਰ ਕੀਓ ਪ੍ਰਕਾਸ਼, ਮਹਾਰਾਜ ਨੇ ਕਿਹਾ ਹੈ, ਫਰਮਾਇਆ, ਰੇ ਮਨ ਤੂੰ ਵੀ ਹੋ ਦੱਸ, ਤੂੰ ਕਿਉਂ ਨਹੀਂ ਇਸ ਗੱਲ ਦੇ ਵਿੱਚ ਆਉਂਦਾ, ਤੂੰ ਵੀ ਇਸ ਗੱਲ ਨੂੰ ਅਪਣਾ ਲੈ। ਉਹਦੇ ਜਦ ਮਨ 'ਚ ਪ੍ਰਕਾਸ਼ ਹੋ ਗਿਆ, ਗਿਆਨ ਦਾ ਪ੍ਰਕਾਸ਼ ਕਰ ਦਿੱਤਾ। ਹੁਣ ਬੇਣੀ ਇਸ ਗਿਆਨ ਦੇ ਵਿੱਚ ਮਸਤ ਹੋ ਕੇ ਇਹਨੂੰ ਪਰਪੱਕ ਕਰਦਾ, ਕਿਉਂਕਿ ਗਿਆਨ ਆ ਜਾਣਾ ਤੇ ਪਰਪੱਕ ਕਰਨਾ ਅੱਡ ਅੱਡ ਗੱਲ ਹੋਇਆ ਕਰਦੀ। ਜਿਹੜਾ ਦੇਹ ਅਭਿਆਸ ਹੈ ਇਹਨੂੰ ਤੋੜਨਾ, ਇਹ ਤੋੜ ਕੇ ਪਰਮੇਸ਼ਰ ਤਲੀਨ ਹੋਣਾ, ਮਰਜ ਹੋਣਾ, ਉਹਦੇ ਵਾਸਤੇ ਹੁਣ ਅਭਿਆਸ ਕਰ ਰਿਹਾ। ਹਰ ਵਕਤ ਅਭਿਆਸ, ਸਾਰੀਆਂ ਚਿੱਤ ਬਿਰਤੀਆਂ ਨੂੰ ਇਕਾਗਰ ਕਰਕੇ ਇਕਾਂਤ ਬੈਠ ਕੇ ਸਮਾਧੀ ਲਾਉਣਾ ਹੈ। ਇਸ ਤਰ੍ਹਾਂ ਬਲ ਚਿੱਤ ਕੀ ਹੋਇਆ, ਇਹ ਅੰਤਸ਼ਕਰਨ ਹੈ,
ਉਹਦੇ ਚ ਚਾਰ ਫੋਲਡ ਨੇ, ਪਹਿਲਾ ਤਾਂ ਹੈ ਮਨ, ਦੂਜੀ ਹੈ ਬੁੱਧੀ, ਤੀਸਰਾ ਹੈ ਚੇਤ। ਇਹਨਾਂ ਦੇ ਫੰਕਸ਼ਨ ਆਰਡਰ ਨੇ। ਮਨ ਜਿਹੜਾ ਹੈ ਸੰਕਲਪ ਕਰੇਗਾ ਵੀ ਚਲੋ ਉੱਠੀਏ, ਜਿਹਦਾ ਮਨ ਕੰਮ ਕਰਦਾ ਹੈ ਤੇ ਉਹ ਸੰਕਲਪ ਕਰੇਗਾ। ਜੇ ਸਤਸੰਗ ਚ ਬੈਠਾ ਕਹੂ ਉੱਠੀਏ ਚਲੀਏ, ਨਹੀਂ ਤਾਂ ਪੁਰਾਣੀ ਚੀਜ਼ ਲੈ ਆਈਏ, ਸੂਰਜ ਸਿਰਦਾ ਉੱਠ ਖੜੀਏ। ਉਹਨੂੰ ਬੁੱਧੀ ਫਿਰ ਵਿਚਾਰ ਕਰਦੀ ਹੈ। ਬੁੱਧੀ ਦੇ ਤਿੰਨ ਫੰਕਸ਼ਨ ਹੋਇਆ ਕਰਦੇ ਨੇ। ਪਹਿਲਾਂ ਤਾਂ ਹੁੰਦਾ ਹੈ ਬੁੱਧੀ ਦੇਖਦੀ ਹੈ ਵੀ ਕਿਹੜੀ ਗੱਲ 'ਚ ਮੈਨੂੰ ਹਾਣ ਹੈ, ਕਿਹੜੀ 'ਚ ਲਾਭ ਹੈ। ਦੂਸਰਾ ਹੋਇਆ ਕਰਦੀ ਹੈ ਉਹ ਜਜਮੈਂਟ ਕਰਦੀ ਹੈ ਵੀ ਜੇ ਮੈਂ ਆਹ ਕੰਮ ਕਰ ਲਿਆ ਕਿਤੇ ਮੈਂ ਫਸ ਤਾਂ ਨਹੀਂ ਜਾਊਂ, ਜੇ ਮੈਂ ਹੁਣ ਚਲਿਆ ਗਿਆ ਤਾਂ ਕਿਤੇ ਆਹ ਗੱਲ ਤਾਂ ਨਹੀਂ ਹੋਜੂ, ਗਾਂ ਗੱਡੀ ਮਿਲ ਜੂ, ਉਹ ਜਜਮੈਂਟ ਕਰਦੀ ਹੈ ਬੁੱਧੀ। ਤੀਸਰਾ ਹੋਇਆ ਕਰਦਾ ਫੈਸਲਾ, ਬੁੱਧੀ ਦਾ ਕੰਮ ਸਾਰੀਆਂ ਗੱਲਾਂ ਸੋਚ ਕੇ ਵਿਚਾਰ ਕੇ ਫਿਰ ਫੈਸਲਾ ਕਰਨਾ। ਸੋ ਤਿੰਨ ਫੰਕਸ਼ਨ ਬੁੱਧੀ ਦੇ ਹੋਇਆ ਕਰਦੇ ਆ। ਚਿੱਤ ਦਾ ਫੰਕਸ਼ਨ ਹੋਇਆ ਕਰਦਾ ਕਿ ਦੁੱਖ ਸੁੱਖ ਇਹ ਮਹਿਸੂਸ ਕਰਨੇ, ਉਦਾਸੀ ਚਿੱਤ ਨੂੰ ਆਇਆ ਕਰਦੀ ਹੈ, ਭੁੱਖ ਪੁਰਾਣਾ ਨੂੰ ਲੱਗਿਆ ਕਰਦੀ ਹੈ। ਮਨ ਸੰਕਲਪ ਕਰਦਾ, ਬੁੱਧੀ ਨਿਰਣਾ ਕਰਦੀ ਹੈ ਅਤੇ ਫੈਸਲਾ ਕਰਦੀ ਹੈ। ਚਿੱਤ ਫਿਰ ਦੁੱਖ ਸੁੱਖ ਮਹਿਸੂਸ ਕਰਦਾ ਵੀ ਅੱਜ ਮੇਰਾ ਚਿੱਤ ਬੜਾ ਉਦਾਸ ਹੈ, ਅੱਜ ਮੇਰਾ ਚਿੱਤ ਨਹੀਂ ਲੱਗਦਾ ਇੱਥੇ। ਅਤੇ ਇਹ ਜਿਹੜਾ ਮੈਂ ਹੈ ਇਹ ਸਾਰਿਆਂ ਨੂੰ ਬਣ ਕੇ ਲੱਗਦੀ ਹੈ, ਉਹ ਮੈਂ ਸੈਪਰੇਟ ਬਣਿਆ ਰਹਿੰਦਾ, ਹੋਲ ਵਿੱਚ ਨਹੀਂ ਰਲਦਾ, ਇੱਕ ਯੂਨਿਟ ਬਣਿਆ ਰਹਿੰਦਾ। ਸੋ ਇਹ ਚਿੱਤ ਦੇ ਵਿੱਚ ਪੰਜ ਬਿਰਤੀਆਂ ਰਹਿੰਦੀਆਂ ਨੇ। ਪਹਿਲੀ ਬਿਰਤੀ ਤਾਂ ਇਹਦੇ ਵਿੱਚ ਹੈਗੀ ਲੈਤਾ, ਦੂਸਰੀ ਹੋਇਆ ਕਰਦੀ ਹੈ ਮੂਲਤਾ, ਤੀਸਰੀ ਹੋਇਆ ਕਰਦੀ ਹੈ ਵਿਸ਼ੇਸ਼ਤਾ। ਲੈਤਾ ਬਿਰਤੀ ਇਹ ਹੁੰਦੀ ਹੈ ਕਿ ਆਦਮੀ ਭਜਨ ਕਰਨ ਲੱਗ ਗਿਆ, ਉੱਥੇ ਖਿਆਲ ਆ ਗਿਆ ਵੀ ਦਰਬਾਰ ਸਾਹਿਬ ਚਲੀਏ। ਖਿਆਲ ਤਾਂ ਸ਼ੁਭ ਆਇਆ, ਕੋਈ ਮਾੜਾ ਨਹੀਂ ਆਇਆ, ਕਿਉਂਕਿ ਫੁੱਲੇ ਦੋਵੇਂ ਤਰ੍ਹਾਂ ਦੇ ਨੇ, ਇੱਕ ਸੰਕਲਪ ਨੇ ਇੱਕ ਵਿਕਲਪ ਨੇ। ਨਾਲ ਦੀ ਨਾਲ ਆ ਜਾਊ, ਜਿਹਨੇ ਅਖਬਾਰ ਪੜ੍ਹਿਆ ਵੀ ਇੱਥੇ ਆਏ ਕਹਿੰਦੇ ਨੇ, ਉੱਥੇ ਆਏ ਕਹਿੰਦੇ ਨੇ, ਉੱਥੇ ਫਿਰ ਇੱਧਰ ਨੂੰ ਪੋਜੀ ਬਚ ਕੇ ਮੱਥਾ ਟੇਕ ਲੈਂਦੇ ਆ, ਇਹਨੂੰ ਲੈਤਾ ਕਹਿੰਦੇ ਨੇ, ਤੋਇਆ ਹੀ ਜਦੋਂ ਅੱਗੇ ਜਦੋਂ। ਫਿਰ ਦੂਜੇ ਗੁਰਦੁਆਰੇ ਜਾ ਬੜਿਆ, ਫਿਰ ਅਨੰਦਪੁਰ ਸਾਹਿਬ ਜਾ ਬੜਿਆ, ਫਿਰ ਆ ਗਿਆ ਵੀ ਆਪਾਂ ਦਾਨ ਕਰੀਏ, ਪੈਸੇ ਬੈਂਕ 'ਚੋਂ ਕਢਾਈਏ, ਉਹ ਉੱਧਰ ਭਜਨ ਹੋ ਜਾਂਦਾ ਨਾ। ਇਹ ਲੈਤਾ ਵੀ ਦੀ ਬਿਰਤੀ ਆ ਜਿਹੜੀ ਆਪਣੀ ਦੁਨੀਆ ਬਣਾਈ ਜਾਂਦੀ। ਸੋ ਇਹ ਚਿੱਤ ਨੂੰ ਇਕਾਗਰ ਨਹੀਂ ਹੋਣ ਦਿਆ ਕਰਦੀ। ਦੂਸਰੀ ਹੋਇਆ ਕਰਦੀ ਹੈ ਮੂਰਤਾ, ਮੂਰਤਾ ਬਿਰਤੀ ਬਿਲਕੁਲ ਅਣਜਾਣ ਬਿਰਤੀ ਹੋਇਆ ਕਰਦੀ ਹੈ ਅਤੇ ਉਹਨੂੰ ਪਤਾ ਨਹੀਂ ਹੋਇਆ ਕਰਦਾ ਕਿਸੇ ਗੱਲ ਦਾ। ਅਤੇ ਉਹਦੇ ਵਿੱਚ ਤਿੰਨ ਚਾਰ ਚੀਜ਼ਾਂ ਹੁੰਦੀਆਂ ਨੇ, ਉਹ ਨੀਂਦ ਆ ਜਾਂਦੀ ਹੈ, ਚਿੱਤ ਲੱਗਦਾ ਨਹੀਂ, ਉਚਾਟ ਹੋਈ ਜਾਂਦਾ ਵਾਰ ਵਾਰ, ਉਹ ਮੂਰਤਾ ਬਿਰਤੀ ਕਰਾਉਂਦੀ ਹੈ। ਸਮਝਾ ਸਮਝਾ ਕੇ ਲਾਉਣਾ ਪੈਂਦਾ ਹੈ, ਟਾਈਮ ਬਣਨਾ ਪੈਂਦਾ ਵੀ ਹੁਣ ਨਹੀਂ ਮੈਂ ਦੋ ਮਿੰਟ ਤੈਨੂੰ ਜਾਗਦਾ ਰਾਂ, ਜਦੋਂ ਦੋ ਮਿੰਟ ਲਗਾਉਣ ਦੀ ਕੋਸ਼ਿਸ਼ ਕਰੀ ਖੜਾ ਹੋ ਗਿਆ ਜਾਂ ਆਪਣੇ ਚੇਤਨ ਤੱਕ ਕਾਇਮ ਰੱਖੀ, ਮੂਰਤਾ ਨਾ ਆਉਣ ਦਿੱਤੀ। ਮੂਰਤਾ ਇੱਕ ਤਰ੍ਹਾਂ ਤੰਦਰਾ ਪਾਉਂਦੀ ਹੈ ਦੂਜੀ ਸ਼ਬਦਾਂ 'ਚ। ਤੀਸਰੀ ਮੈਂ ਕਰਦੀ ਹੈ ਵਿਸ਼ੇਸ਼ਤਾ, ਵਿਸ਼ੇਸ਼ਤਾ ਦਾ ਕਾਰਨ ਹੁੰਦਾ ਹੈ ਭਜਨ ਕਰਨ ਵੇਲੇ ਚਿੱਤ ਨਾ ਲੱਗਣਾ, ਜਿਹੜੀਆਂ ਚੀਜ਼ਾਂ ਮਨ ਦੇ ਅੰਦਰ ਤਹਾਂ ਲੱਗੀਆਂ ਪਈਆਂ ਨੇ ਚਿੱਤ ਦੇ ਅੰਦਰ, ਉਹ ਸਾਹਮਣੇ ਆਈ ਜਾਣੀਆਂ। ਇਹ ਪੰਜ ਛੇ ਕਿਸਮ ਦੀਆਂ ਹੋਇਆ ਕਰਦੀਆਂ, ਇਹਨਾਂ ਨੂੰ ਵਾਸ਼ਨਾ ਕਹਿੰਦੇ ਨੇ। ਪਹਿਲਾਂ ਤਾਂ ਵਾਸ਼ਨਾ ਆਦਮੀ ਨੂੰ ਧਨ ਦੀ ਹੋਇਆ ਕਰਦੀ ਹੈ, ਧਨ ਦੀ ਵਾਸ਼ਨਾ 'ਚ ਹਰ ਯਤਨ ਕਰਦਾ ਕਿ ਮੈਂ ਧਨ ਕਮਾਵਾਂ, ਇਹ ਤਰੀਕਾ ਕਰਾਂ, ਇਹ ਤਰੀਕਾ ਕਰਾਂ, ਸੋਚੀ ਜਾਂਦਾ ਦਿਨ ਰਾਤ ਧਨ ਕਮਾਉਣ 'ਚ ਲੰਘ ਜਾਂਦਾ ਹੈ ਅਤੇ ਤ੍ਰਿਸ਼ਨਾ ਦੇ ਵੱਸ 'ਚ ਹੋਇਆ ਹੋਇਆ ਇਹ ਫਸ ਜਾਇਆ ਕਰਦਾ। ਮਹਾਰਾਜ ਕਹਿੰਦੇ ਬਹੁਤਾ ਫਸਾਉਂਦਾ ਇਹਦਾ ਕਾਰਨ ਜਿਹੜਾ ਹੈ ਉਹ ਤ੍ਰਿਸ਼ਨਾ ਦੇ ਵਿੱਚ ਆ ਕੇ ਫਸਿਆ ਹੋਇਆ, ਇਸ ਤਰ੍ਹਾਂ ਫਸਾਉਂਦੇ ਆ। ਫਸਿਆ ਨਿਕਸ ਨਾ ਪਾਏ ਮਾਏ, ਕਹਿੰਦੇ ਹੁਣ ਨਿਕਲੂ ਇਹਨੂੰ ਕਿਤੇ ਰਾਹ ਨਹੀਂ।
ਉੱਥੋਂ ਵਾਸ਼ਨਾ ਦੇ ਵਿੱਚ ਤੁਰਿਆ ਫਿਰਦਾ। ਪਹਿਲੀ ਧਨ ਦੀ ਵਾਸ਼ਨਾ ਹੋਇਆ ਕਰਦੀ ਆ ਵੀ ਧਨ ਕਮਾਉਣਾ, ਕਮਾਉਂਦੇ ਕਮਾਉਂਦੇ ਇਹਦਾ ਕੋਈ ਆਖਰੀ ਸੀਮਾ ਨਹੀਂ ਹੋਇਆ ਕਰਦਾ ਵੀ ਇੰਨਾ ਕੁ ਕਮਾ ਕੇ ਮੈਂ ਬਸ ਕਰ ਜਾਂ। ਕੋਈ ਸੰਤੋਖੀ ਕੁਛ ਹੈ ਜਿਹਨੂੰ ਇਹ ਪਤਾ ਕਿ ਹੁਣ ਮੇਰਾ ਰੋਟੀ ਪਾਣੀ ਵਧੀਆ ਚੱਲ ਜਾਣਾ? ਪਹਿਲਾਂ ਤਾਂ ਇਹ ਸੋਚਣਾ ਨਹੀਂ ਚਾਹੀਦਾ, ਕਿਉਂਕਿ ਰੋਟੀ ਪਾਣੀ ਪਰਮੇਸ਼ਰ ਦੇ ਹੱਥ ਵਿੱਚ ਹੈ, ਸਭ ਸਭ ਨੂੰ ਦਿੰਦਾ ਹੈ। ਆਦਮੀ ਇਸਕੇ ਹੱਥ ਹੋਏ ਤਾਂ ਰਾਜਾ ਬਣ ਕੇ ਬੈਠ ਜਾਵੇ, ਇਸਕੇ ਹੱਥ ਹੋਏ ਤਾਂ ਸਭ ਕੁਛ ਲੈ, ਸਭ ਕੁਛ ਲੈ ਲੈਂਦਾ, ਲੇਕਿਨ ਹੱਥ ਵਿੱਚ ਨਹੀਂ ਹੈ, ਇਹ ਪਰਲਭ ਦੇ ਬਸ ਵਿੱਚ ਹੈ। ਜਦੋਂ ਪਰਲਭ ਮੰਨ ਹੁੰਦੀ ਆ, ਆਦਮੀ ਦੇ ਯਤਨ ਫਿਰ ਆਉਣੇ ਸ਼ੁਰੂ ਹੋ ਜਾਂਦੇ। ਸੋ ਇਸ ਤਰ੍ਹਾਂ ਲੋਭ ਵਿੱਚ ਆਇਆ ਹੋਇਆ ਧਨ ਦੇ ਵਾਸਤੇ ਜ਼ਿੰਦਗੀ ਸਾਰੀ ਗੁਆ ਦਿੰਦਾ, ਦੇਸ਼ਾਂ ਪ੍ਰਦੇਸ਼ਾਂ 'ਚ ਵੀ ਜਾਂਦਾ, ਉੱਥੇ ਵੀ ਧਨ ਦੀ ਵਾਸ਼ਨਾ, ਨਾਮ ਦੀ ਵਾਸ਼ਨਾ ਨਹੀਂ ਆਉਂਦੀ, ਧਨ ਦੀ ਵਾਸ਼ਨਾ ਆਉਂਦੀ ਹੈ। ਦੂਸਰੀ ਵਾਸ਼ਨਾ ਹੋਇਆ ਕਰਦੀ ਹੈ ਪੁੱਤਰ ਦੀ, ਧਨ ਦੀ ਵਾਸ਼ਨਾ ਦਾ ਐਂਡ ਕੀ ਹੋਇਆ ਕਰਦਾ? ਮਹਿਮੂਦ ਗਜ਼ਨਵੀ ਨੇ 16 ਹਮਲੇ ਹਿੰਦੁਸਤਾਨ 'ਤੇ ਕਰਕੇ ਖਰਬਾਂ ਰੁਪਈਏ ਦਾ ਮਾਲ ਇੱਥੋਂ ਲੈ ਗਏ, ਕਿਉਂਕਿ ਇਹ ਸੋਨੇ ਦੀ ਚਿੜੀ ਸੀ। ਇੱਥੇ 7ਵੀਂ ਸਦੀ 'ਚ ਇੱਕ ਆਇਆ ਸੀ ਸਫੀਰ, ਸੈਰ ਕਰਨ ਵਾਲਾ ਸੈਲਾਨੀ, ਉਹ ਇਹ ਲਿਖਦਾ ਕਿ ਮੈਂ ਦੁਕਾਨਾਂ ਦੇਖੀਆਂ ਟਰਕੀ ਤੋਂ ਆਇਆ ਸੀ, ਮੈਂ ਦੁਕਾਨਾਂ ਦੇ ਉੱਤੇ ਕੋਈ ਤਾਲਾ ਨਹੀਂ ਲਾਉਂਦਾ, ਸੋਨੇ ਨਾਲ ਭਰੀਆਂ ਪਈਆਂ, ਹੀਰੇ ਜਵਾਹਰਾਤ ਐਂ ਪਏ ਨੇ ਜਿਵੇਂ ਦਾਣੇ ਪਏ ਹੁੰਦੇ ਨੇ ਮੰਡੀਆਂ 'ਚ, ਕੋਈ ਚੱਕਦਾ ਨਹੀਂ ਹੈ, ਕੋਈ ਇੱਥੇ ਚੋਰ ਨਹੀਂ, ਕੋਈ ਵੀ ਵਿਚਾਰੀ ਨਹੀਂ ਕਿਹਾ ਜਾ ਦੇਸ ਹੈ। ਅਤੇ ਪਾਈਆਂ ਨੂੰ ਆਇਆ ਸੀ, ਉਹ ਲਿਖਦਾ ਕਹਿੰਦਾ ਮੈਨੂੰ ਸਭ ਤੋਂ ਬੜੀ ਇੰਡੀਆ 'ਚ ਤਕਲੀਫ ਇਹ ਹੋਈ ਕਿ ਮੈਨੂੰ ਪਾਣੀ ਪੀਣ ਨੂੰ ਨਹੀਂ ਸੀ ਕੋਈ ਦਿੰਦਾ, ਦੁੱਧ ਪਿਲਾਉਂਦੇ ਸੀ ਦਿਨੇ, ਮੈਂ ਕਹਿੰਦਾ ਦੇਖ ਲਈ ਕੋਈ ਨਦੀ ਨਾਲਾ, ਰਾਤ ਨੂੰ ਚੋਰੀ ਉੱਠ ਕੇ ਉੱਥੇ ਜਾ ਕੇ ਪਾਣੀ ਪੀ ਕੇ ਆਉਣਾ। ਇੰਨਾ ਅਮੀਰ ਦੇਸ਼ ਸੀ, ਉਹਨੇ ਲੁੱਟ ਕੇ 16 ਹਮਲੇ, ਇੱਕ ਇੱਕ ਥਾਂ ਤੋਂ ਸੋਮਨਾਥ ਦੇ ਮੰਦਰ 'ਚੋਂ ਕੋਈ 3 ਖਰਬ ਰੁਪਈਏ ਦਾ ਮਾਲ ਲੈ ਗਿਆ ਸੀ ਉਸ ਵੇਲੇ ਦਾ, 300-300 ਉੱਠ 1000-1000 ਗੱਡਾ ਭਰ ਕੇ ਲੈ ਜਾਂਦਾ ਸੀ। ਉਹ ਜਿਸ ਵਕਤ ਮਾਰੇ ਅਧਰੰਗ ਹੋਇਆ, ਉਸਨੂੰ ਜਵਾਨੀ ਦੇ ਵਿੱਚ ਪਤਾ ਲੱਗ ਗਿਆ ਵੀ ਹੁਣ ਮੈਂ ਬਚਦਾ ਨਹੀਂ, ਕਹਿੰਦਾ ਉਹਨੇ ਕਿਹਾ ਵੀ ਜਿੰਨਾ ਕੁਛ ਮੈਂ ਲੁੱਟਿਆ ਉਹਦਾ ਢੇਰ ਲਾ ਦਿਉ, ਲਾਈਨਾਂ ਲਾ ਦਿਉ, ਪਈਆਂ ਵਾਲੀ ਕੁਰਸੀ 'ਤੇ ਬੈਠਾ ਜਾਂਦਾ, ਨਾਲੇ ਰੋਈ ਜਾਂਦਾ ਹੈ ਨਾਲੇ ਦੇਖੀ ਜਾਂਦਾ। ਵਕੀਲ ਕਹਿਣ ਲੱਗਿਆ, ਉਹ ਕਹਿੰਦੇ ਤੁਸੀਂ ਰੋਂਦੇ ਕਿਉਂ? ਕਹਿੰਦਾ ਮੈਂ ਇਹਦੇ ਵਾਸਤੇ ਬੜਾ ਪਾਪ ਕਰਿਆ, ਲੱਖਾਂ ਬੰਦੇ ਕਤਲ ਕਰ ਦਿੱਤੇ, ਆਪਣਾ ਜੀਵਨ ਜਿਹੜਾ ਅਮਨ ਚੈਨ ਗਵਾ ਕੇ ਲੜਾਈਆਂ ਹੀ ਲੜਦਾ ਰਿਹਾ, ਮੈਂ ਹੁਣ ਐਂ ਰੋਂਦਾ ਵੀ ਮੈਨੂੰ ਸਮਝ ਹੁਣ ਆਈ ਆ ਵੀ ਮੇਰੇ ਨਾਲ ਤਾਂ ਇੱਕ ਵੀ ਚੀਜ਼ ਨਹੀਂ ਜਾਣੀ ਅਤੇ ਮੇਰੀ ਔਲਾਦ ਹੈ ਕਮਜ਼ੋਰ, ਇਹ ਲੁੱਟ ਲੈਣਾ ਦੂਜਿਆਂ ਨੇ, ਇਹ ਮੇਰਾ ਕਰਿਆ ਕਰਾਇਆ ਕਿਸੇ ਕੰਮ ਨਾ, ਪਛਤਾਵਾ ਦਿੱਤਾ ਧਨ ਨੇ। ਆਦਮੀ ਪਛਤਾਉਂਦਾ ਹੈ ਕਿ ਮੇਰੇ ਬੱਚੇ ਲੜਨਗੇ, ਵੰਡ ਨਹੀਂ ਆਉਣਾ ਉਹਨਾਂ 'ਤੇ ਜਾਇਦਾਦ, ਪਹਿਲਾਂ ਜਿਉਂਦਾ ਜਿਉਂਦਾ ਕੁਛ ਕਰ ਨਹੀਂ ਸਕਿਆ, ਦੇਣਾ ਚਾਹੁੰਦਾ ਨਹੀਂ, ਪਰ ਮੱਲੋ ਮੱਲੀ ਬੱਚਿਆਂ ਕੋਲ ਚੀਜ਼ ਜਾਂਦੀ ਹੈ, ਧਨ ਕਮਾਇਆ ਕਿਸੇ ਰਾਸਤਾ ਨਾ ਆਇਆ, ਕਿਸੇ ਲੇਖੇ 'ਚ ਨਾ ਪਿਆ। ਸੋ ਇਹ ਵਾਸ਼ਨਾ ਆਦਮੀ ਨੂੰ ਜ਼ਿੰਦਗੀ ਭਰ ਲੈਂਦੀ, ਆਖਰੀ ਸਵਾਸ ਤੱਕ ਨਹੀਂ ਖਤਮ ਹੋਇਆ ਕਰ। ਦੂਸਰਾ ਹੋਇਆ ਕਰਦਾ ਪੁੱਤਰ ਵਾਸ਼ਨਾ, ਪੁੱਤਰ ਨਹੀਂ ਹੋਇਆ ਉਹਦੇ ਵਾਸਤੇ ਬਾਸਾਂ ਕਰਦਾ, ਅਖੰਡ ਪਾਠ ਕਰਾਉਂਦਾ, ਹੋਰ ਸਾਧੂ ਸੰਤਾਂ ਦੇ ਵੜ ਲੈਂਦਾ, ਪੁੱਤਰ ਹੋ ਗਿਆ ਫਿਰ ਹੁੰਦਾ ਇਹ ਕਹਿਣੇ ਚੱਲੇ, ਪੜ੍ਹੇ ਬਹੁਤ ਜ਼ਿਆਦਾ, ਇਹ ਡਾਕਟਰ ਬਣੇ, ਪ੍ਰੋਫੈਸਰ ਬਣੇ, ਇਹ ਤੂੰ ਵੀ ਵੱਡਾ ਕੋਈ ਹੋਰ ਚੀਜ਼ ਬਣੇ। ਉਹ ਪੁੱਤਰ 8ਵੀਂ ਪਾਸ ਨਹੀਂ ਕਰਦਾ, ਦੁੱਖ ਖੜਾ ਹੋ ਗਿਆ। ਫਿਰ ਕਹਿੰਦਾ ਵਿਆਹ ਦੀਏ, ਨੂੰਹ ਐਸੀ ਆਵੇ ਜਿਹੜੀ ਆਗਿਆਕਾਰ ਹੋਵੇ, ਪੁੱਛੇ ਪਿਤਾ ਜੀ ਤੁਹਾਨੂੰ ਕੋਈ ਤਕਲੀਫ ਤਾਂ ਨਹੀਂ ਹੈ, ਅੱਜ ਤੁਸੀਂ ਅਰਦਾਸ ਕਿਉਂ? ਉਹ ਆਉਂਦੀ ਨਹੀਂ, ਉਹ ਕਹਿੰਦੀ ਬੁੜੇ ਨੂੰ ਬਾਹਰ ਕੱਢੋ ਤਾਂ ਮੈਂ ਰਹੂੰਗਾ ਇੱਥੇ, ਨਹੀਂ ਮੈਂ ਨਹੀਂ ਰਹਿਣਾ। ਉਹ ਪੁੱਛਦੀ ਨਹੀਂ ਹੈ, ਉਹ ਫਿਰ ਨਨੋਸ਼ੀ ਹੁੰਦੀ ਹੈ। ਅਤੇ ਉਹਦੇ ਬਾਅਦ ਆ ਬੀਬੀ ਜੀ ਕੱਲ੍ਹ ਪਾਸੋਂ ਦੱਸਦੇ ਵੀ ਇੱਥੇ ਇੱਕ ਆਇਆ, ਉਹਨੇ ਦੱਸਿਆ ਬਈ ਪਿਤਾ ਬਿਮਾਰ ਸੀ, ਉਹ ਐਂ ਕਹਿਣ ਲੱਗਿਆ, ਉਹ ਮੈਨੂੰ ਕਹਿੰਦਾ ਦਰਿਆ 'ਚ ਸਿੱਟ ਦਿਓ ਜੇ ਇਲਾਜ ਨਹੀਂ ਕਰਾਉਣਾ, ਗੋਇੰਦਵਾਲ ਦੀ ਗੱਲ ਹੈ, ਦੁਆਬੀਆ ਸਾਹਿਬ ਨੇ ਦੱਸੀ। ਅਤੇ ਉਹ ਕਹਿੰਦਾ ਪੁੱਤਾਂ ਨੇ ਬੰਨ ਲਿਆ ਜਾ ਕੇ ਵਿਆਸਾ 'ਚ, ਉੱਥੇ ਲੈ ਗਏ, ਜਾਂ ਸਿੱਟਣ ਲੱਗੇ, ਉਹ ਕਹਿੰਦਾ ਮੈਨੂੰ ਸਿੱਟੋ ਨਾ, ਮੈਨੂੰ ਕਹਿੰਦਾ ਇੱਥੇ ਹੀ ਰਹਿਣ ਦਿਓ, ਮੈਂ ਇੱਥੇ ਸੇਵਾ ਕਰੀ ਜਾਉਂ। ਉਹ ਚੱਕ ਕੇ ਦਰਿਆ 'ਚ ਸਿੱਟਤਾ ਉਹਨਾਂ ਹੀ ਪੁੱਤਰਾਂ ਨੇ ਜਿਨ੍ਹਾਂ ਦੀ ਵਾਸ਼ਨਾ ਕਰਦਾ ਕਰਦਾ ਸਾਰੀ ਜ਼ਿੰਦਗੀ ਮਰ ਗਏ ਸਭ ਦੇ। ਸੋ ਇਸ ਤਰ੍ਹਾਂ ਦੇ ਨਾਲ ਤੀਸਰੀ ਵਾਸ਼ਨਾ ਹੋਇਆ ਕਰਦੀ ਮਾਣ ਦੀ, ਵੀ ਮੇਰਾ ਮਾਣ ਕਰ, ਲੋਕ ਮੇਰੀ ਨਿੰਦਿਆ ਨਾ ਕਰ, ਅਤੇ ਉਹਦੇ ਵਾਸਤੇ ਕੰਮ ਕਰਦਾ ਮਾਣ ਵਾਸਤੇ ਸਾਰੇ, ਅਤੇ ਮਾਣ ਉਹਨੂੰ ਲੱਗਿਆ ਰਹਿੰਦਾ। ਤੀਸਰੀ ਚੌਥੀ ਵਾਸ਼ਨਾ ਹੋਇਆ ਕਰਦੇ ਜਿਹਨੂੰ ਲੋਕ ਵਾਸ਼ਨਾ ਕਹਿੰਦੇ, ਲੋਕ ਮੇਰੀ ਉਸਤਤੀ ਕਰਨ, ਲੋਕਾਂ 'ਚ ਮੈਂ ਵੱਡਾ ਹੋਵਾਂ, ਮੇਰੇ ਮੁਕਾਬਲੇ 'ਤੇ ਕੋਈ ਨਾ ਆਵੇ, ਮੇਰੇ ਘਰ ਵਰਗਾ ਕਿਸੇ ਦਾ ਘਰ ਨਾ, ਮੇਰੀ ਡੈਕੋਰੇਸ਼ਨ ਵਰਗੀ ਕਿਸੇ ਦੀ ਡੈਕੋਰੇਸ਼ਨ ਨਾ ਹੋਵੇ। ਸੋ ਪੰਜਵੀਂ ਹੋਇਆ ਕਰਦੀ ਹੈ ਪਰਲੋਕ ਦੀ ਵਾਸ਼ਨਾ, ਬਈ ਮੈਨੂੰ ਸਵਰਗ ਮਿਲੇ, ਮੈਨੂੰ ਆਹ ਚੀਜ਼ ਮਿਲੇ, ਮੈਨੂੰ ਆਹ ਚੀਜ਼ ਮਿਲੇ, ਪੁੰਨਦਾਨ ਜੋ ਬੀਜੇ ਸਭ ਧਰਮ ਰਾਏ ਕੇ ਜਾਏ। ਪੰਜਵੀਂ ਵਾਸ਼ ਛੇਵੀਂ ਵਾਸ਼ਨਾ ਹੋਇਆ ਕਰਦੀ ਹੈ ਦੇਹ ਵਾਸ਼ਨਾ, ਮੈਂ ਦੇਹ ਨੂੰ ਮੈਂ ਸਮਝ ਕੇ ਫਿਰ ਮੈਂ ਦੇ ਨਾਲ 'ਚ ਮਿਲਿਆ ਰਹਿੰਦਾ, ਇਹਦੇ ਭੋਗਾਂ 'ਚ ਪੈ ਜਾਂਦਾ, ਨਸ਼ੇ ਇੱਥੋਂ ਹੀ ਸ਼ੁਰੂ ਹੁੰਦੇ ਨੇ, ਦੇਹ ਨੂੰ ਵੀ ਮੈਨੂੰ ਬੜਾ ਸਵਾਦ ਆਉਂਦਾ, ਫਲਾਣੀ ਚੀਜ਼ ਖਾਂਦਾ, ਬੇਅੰਤ ਕਿਸਮ ਦੇ ਭੋਗ ਨੇ, ਕੱਪੜਿਆਂ ਦੇ,
ਨਸ਼ਿਆਂ ਦੇ, ਖਾਣ ਦੇ, ਪੀਣ ਦੇ, ਸੈਰ ਕਰਨ ਦੇ, ਮੱਛਣ ਭਜਣ ਦੇ, ਇੱਧਰ ਜਾ ਪ੍ਰਦੇਸ਼ਾਂ ਸੈਰ ਕਰ, ਸਭ ਗਏ ਵਾਸ਼ਨਾ ਦੀ ਪੂਰਤੀ ਵਾਸਤੇ ਹੁੰਦਾ ਹੈ। ਇਸ ਤੋਂ ਬਾਅਦ ਆਉਂਦੀ ਹੈ ਸ਼ਸਤਰ ਵਾਸ਼ਨਾ, ਸ਼ਸਤਰ ਕਿਤਾਬਾਂ ਹੀ ਪੜ੍ਹੀ ਜਾਂਦੀਆਂ, ਉਹ ਕਮਾਉਣੀਆਂ ਨਹੀਂ ਹੈਗੀਆਂ। ਦੋ ਤਰ੍ਹਾਂ ਕਮਾ ਕਿਤਾਬਾਂ ਪੜ੍ਹਦੀਆਂ, ਇੱਕ ਤਾਂ ਪੜ੍ਹਨ ਦੀ ਹੈ ਵੀ ਮੈਂ ਪੜ੍ਹ ਕੇ ਲੋਕਾਂ ਨੂੰ ਦੱਸਾਂ ਵੀ ਮੈਂ ਵਿਦਵਾਨ, ਮੈਨੂੰ ਰਾਹ ਲੱਭ ਗਿਆ। ਦੂਸਰਾ ਪੜ੍ਹਿਆ ਕਰਦਾ ਵੀ ਮੈਂ ਆਪਣੇ ਆਪ ਨੂੰ ਕਰੈਕਟ ਕਰਕੇ ਦੇਖਾਂ, ਉਹ ਪਹਿਲਾਂ ਚੋਣ ਕਰਦਾ ਵੀ ਲਿਖਣ ਵਾਲਾ ਕੌਣ ਆ, ਉਹਦਾ ਜੀਵਨ ਕਿਹਾ ਗਿਆ। ਸੋ ਉਹਦੇ 'ਚ ਜਿਹੜੇ ਸੱਤ ਸ਼ਾਸਤਰ ਹੁੰਦੇ ਨੇ, ਜਿਸ ਤਰ੍ਹਾਂ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਹੈ, ਗੀਤਾ ਹੈ, ਕੁਰਾਨ ਸ਼ਰੀਫ ਹੈ, ਅੰਜੀਲ ਹੈ, ਬਾਈਬਲ ਹੈ, ਇਹਨਾਂ ਚੀਜ਼ਾਂ ਨੂੰ ਪੜ੍ਹੋ। ਇਹ ਤਾਂ ਸਤਿਪੁਰਸ਼ਾਂ ਦੀਆਂ ਨੇ। ਜਿਹੜੇ ਮਨੁੱਖ ਇਤਿਹਾਸ ਲਿਖਦੇ ਨੇ ਆਪਣੀ ਮਰਜ਼ੀ ਨਾਲ, ਕੋਈ ਕੁਛ ਲਿਖ ਦਿੰਦਾ, ਕੋਈ ਕੁਛ ਲਿਖ ਦਿੰਦਾ, ਉਹ ਉਹਨਾਂ ਦੇ ਮਗਜ਼ ਦੀ ਮੈਲ ਹੋਇਆ ਕਰੀ ਆ, ਦਿਮਾਗ ਦੀ, ਉਹਨੂੰ ਨਾ ਹੱਥ ਲਾਓ, ਕਿਉਂਕਿ ਆਪਣਾ ਮਨ ਵੀ ਮੈਲਾ ਹੋ ਗਿਆ। ਸੋ ਜਿਹੜਾ ਤਾਂ ਸ਼ਾਸਤਰ ਇਸ ਤਰ੍ਹਾਂ ਪੜ੍ਹਦਾ ਹੈ ਵੀ ਮੈਂ ਕਰੈਕਟ ਕਰਨਾ ਆਪਣੇ ਆਪ ਨੂੰ, ਇਹ ਵਿਦਵਾਨ ਪੁਰਸ਼, ਸੋ ਉਹਦਾ ਰਹਿੰਦਾ ਠੀਕ। ਜਿਹੜਾ ਇਹ ਸਮਝਦਾ ਵੀ ਮੈਂ ਬਹੁਤ ਸਾਰੇ ਮੰਤਕ ਪੜ੍ਹਨਾ, ਫਲਾਣੇ ਲਿਖਾਰੀ ਨੇ ਆਹ ਲਿਖਿਆ, ਫਲਾਣੇ ਨੇ ਆਹ ਲਿਖਿਆ, ਫਲਾਣੇ ਨੇ ਆਹ ਲਿਖਿਆ, ਕੋਟੇਸ਼ਨਾਂ ਹੀ ਦੇ ਜਾਂਦਾ, ਤੈਨੂੰ ਕੋਟੇਸ਼ਨਾਂ ਦੇਣ ਦੀ ਕੀ ਲੋੜ ਪਈ ਹੈ? ਅਤੇ ਤੂੰ ਸਮਝ ਲੈ, ਸਮਝ ਕੇ ਆਪਣੇ ਆਪ ਨੂੰ ਕਰੈਕਟ ਕਰ ਲੈ। ਕਰੈਕਟ ਕਰਕੇ ਜੋ ਅਨੁਭਵ 'ਚੋਂ ਫੇਰ ਆਉਂਦਾ ਉਹ ਲਿਖ ਦੇ। ਅਨੁਭਵ ਵੀ ਆਪਣੇ ਆਪ 'ਤੇ ਨੌਲੇਜ ਹੋਇਆ ਕਰਦੀ ਜੇ ਲੋੜ ਹੈ, ਨਹੀਂ ਤਾਂ ਲੋੜ ਨਹੀਂ ਹੋਇਆ ਕਰਦੀ। ਸੋ ਉਸ 'ਤੇ ਅੱਗੇ ਹੋਇਆ ਕਰਦੀ ਹੈ ਅਨੁਸ਼ਠਾਨ, ਇਹ ਸਾਧੂ ਸੰਤਾਂ ਨੂੰ ਵਾਚਨਾ ਹੁੰਦੀ ਹੈ ਜ਼ਬਰਦਸਤ ਵੀ ਮੇਰੇ ਡੇਰੇ 'ਤੇ ਬਹੁਤਾ ਚੜਾਵਾ ਚੜ੍ਹੇ, ਮੈਨੂੰ ਮੰਨਣ ਵਾਲੇ ਬਹੁਤੇ ਆ, ਅਤੇ ਮੇਰੀ ਪੂਜਾ ਹੋਵੇ, ਮੈਂ ਦੂਜੇ ਸੰਤਾਂ ਨਾਲੋਂ ਚੰਗਾ ਹਾਂ। ਫਿਰ ਉਹਦੇ ਵਾਸਤੇ ਕੀ ਕਰਦਾ ਹੈ? ਉਹ ਮਜ਼ਦੂਰੀ ਕਰਦਾ ਬੜੀ ਔਖੀ, 40-40 ਦਿਨ ਬੈਠ ਕੇ ਭੋਰਿਆਂ 'ਚ ਸ਼ਬਦਾਂ ਦੀ ਸਾਧਨਾ ਕਰਦਾ। ਫਿਰ ਉਹਦੇ ਬਚਨ ਸੱਤ ਹੁੰਦੇ ਨੇ, ਉਹਦੇ ਕੋਲ ਰਿੱਧੀ ਸਿੱਧੀ ਆਉਂਦੀ। ਇਹ ਵਾਸ਼ਨਾ ਜਿਹੜੀਆਂ ਹੈਗੀਆਂ, ਜਿੰਨੀਆਂ ਮੈਂ ਗਿਣੀਆਂ, ਇਸ ਤੋਂ ਅੱਗੇ ਹੋਰ, ਇਹ ਚਿੱਤ ਦੀ ਇਕਾਗਰਤਾ ਹੋਣ ਨਹੀਂ ਦਿੰਦੀਆਂ, ਇਹਨੂੰ ਵਿਕਸ਼ੇਪਤਾ ਕਹਿੰਦੇ ਨੇ। ਇਹਦੇ ਅੱਗੇ ਹੋਇਆ ਕਰਦੀ ਹੈ ਇਕਾਗਰਤਾ। ਇਕਾਗਰਤਾ ਦੇ ਵਿੱਚ ਮਨ ਦਾ ਨਾਸ਼ ਕਰਨਾ ਪੈਂਦਾ। ਜਿੰਨਾ ਚਿਰ ਮਨ ਨਾਸ਼ ਨਹੀਂ ਹੁੰਦਾ, ਵਾਸ਼ਨਾ ਖੈ ਨਹੀਂ ਹੁੰਦੀ, ਉਹਨਾਂ ਚਿਰ ਚਿੱਤ ਇਕਾਗਰ ਨਹੀਂ ਹੋਇਆ ਕਰਦਾ। ਸੋ ਮਨ ਦੇ ਵਿੱਚ ਨੇ ਪੰਜ ਬਿਰਤੀਆਂ, ਪੰਜ ਤਰ੍ਹਾਂ ਨਾਲ ਮਨ ਸੋਚਦਾ। ਪਹਿਲੀ ਬਿਰਤੀ ਪ੍ਰਮਾਣ ਕਹਾਉਂਦੀ, ਪ੍ਰਮਾਣ ਉਹ ਹੁੰਦੀ ਹੈ ਵੀ ਦਿਸਣ ਵਾਲੀਆਂ ਚੀਜ਼ਾਂ ਦੇ ਨਾਲੇ ਭਰਚ ਜਾਣ, ਦਿਸਣ ਵਾਲੀਆਂ ਚੀਜ਼ਾਂ ਦੀ ਤਹਿ ਵਿੱਚ ਜਿਹੜੀ ਗੱਲ ਹੈ, ਹਰ ਚੀਜ਼ ਦੀ ਤਹਿ ਵਿੱਚ ਵਾਹਿਗੁਰੂ ਹੈ। ਵਾਹਿਗੁਰੂ ਨਾਲ ਤਾਂ ਪਰਚਦਾ ਨਹੀਂ, ਦਿਸਣ ਵਾਲੀਆਂ ਚੀਜ਼ਾਂ ਨਾਲ ਪਰਚਿਆ ਰਹਿੰਦਾ। ਦੂਸਰੀ ਹੋਇਆ ਕਰਦੀ ਹੈ ਜਿਹਨੂੰ ਪਰਚੇ ਕਹਿੰਦੇ, ਉਲਟੀ ਬਿਰਤੀ, ਉਲਟਾ ਸੋਚਣਾ। ਵਾਹਿਗੁਰੂ ਸੱਤ ਨਹੀਂ ਹੈ, ਸੰਸਾਰ ਸੱਤ ਹੈ, ਜੀਵ ਸੱਤ ਹੈ, ਅਤੇ ਪਰਮੇਸ਼ਰ ਨੂੰ ਸੱਤ ਨਾ ਮੰਨਣਾ ਅਤੇ ਆਪਣੇ ਆਪ ਨੂੰ ਸੱਤ ਮੰਨਣਾ, ਉਲਟਾ ਮੰਨਣਾ, ਉਲਟੀ ਚੀਜ਼ ਦੱਸਣੀ। ਜਿਸ ਤਰ੍ਹਾਂ ਤੋਤਾ ਹੁੰਦਾ, ਇਹ ਹੇਠਾਂ ਨੂੰ ਹੋ ਜਾਂਦਾ ਅਤੇ ਹੇਠਾਂ ਪਿਆ ਹੁੰਦਾ ਮਾੜਾ ਜਿਹਾ ਪਾਣੀ, ਸੋਚੀ ਜਾਂਦਾ ਕਿ ਮੈਂ ਪਾਣੀ 'ਚ ਡੁੱਬ ਜਾਂ। ਸੋ ਉਲਟੀ ਗੱਲ ਸੋਚ ਕੇ ਇਸ ਨੂੰ, ਇਸ ਵਿਰਤੀ ਦੇ ਵਿੱਚ ਰਹਿਣਾ, ਇਸ ਨੂੰ ਵਿਪਰਜੇ ਕਹਿੰਦੇ, ਵਿਪਰਜੇ। ਤੀਸਰੀ ਹੁੰਦੀ ਹੈ ਨਿੰਦਰਾ। ਨਿੰਦਰਾ ਹੁੰਦੀ ਹੈ ਜਾਗਤ ਨੂੰ ਸੱਤ ਸਮਝ ਕੇ ਜਾਗਰਤ ਸੁਪਨ ਸਕੋਫਤ ਦੀ ਅਵਸਥਾ 'ਚ ਰਹਿਣਾ ਅਤੇ ਤਿਰਗੁਣ ਅਤੀਤ ਵਿੱਚ ਨਾ ਆਉਣਾ, ਜਿਹਨੂੰ ਚੌਥਾ ਵਰਗ ਕਹਿੰਦੇ ਨੇ, ਉਹਦੇ 'ਚ ਨਾ ਪਹੁੰਚਣਾ ਅਤੇ ਨਿੰਦਰਾ 'ਚ ਰਹਿ ਕੇ ਜਗਤ ਨੂੰ ਸੱਤ ਰਹਿ ਕੇ ਜਗਤ ਦੇ ਵਿੱਚ ਇਹ ਸਭ ਮਨ ਲਗਾਉਣਾ ਅਤੇ ਆਪਣੇ ਸਰੂਪ ਨੂੰ ਸਦਾ ਹੀ ਭੁੱਲੇ ਰਹਿਣਾ, ਇਹਨੂੰ ਨਿੰਦਰਾ ਕਹਿੰਦੇ ਨੇ। ਚੌਥੀ ਹੋਇਆ ਕਰਦੀ ਹੈ ਸਿਮਰਤੀ, ਭਜਨ ਕਰਨ ਵੇਲੇ ਲੰਘ ਗਏ ਸਮੇਂ ਦੀ ਵੀ ਯਾਦ ਆਉਣੀ ਅਤੇ ਆਉਣ ਵਾਲੇ ਦੀ ਵੀ, ਉਹਨੂੰ ਸਿਮਰਤੀ ਕਰਨੀ ਵੀ ਐਂ ਹੋਏਗਾ ਆਹ ਕੰਮ ਕਰਨਾ ਮੈਨੂੰ ਆਹ ਫਾਇਦਾ ਹੋਜੂ, ਆਹ ਕਰਨਾ ਆਹ ਫਾਇਦਾ ਹੋਜੂ। ਉਹ ਸਿਮਰਤੀ ਬਿਰਤੀ ਮਨ ਨੂੰ ਇਕਾਗਰ ਨਹੀਂ ਹੋ ਰਿਹਾ ਕਰਦੀ ਚਿੱਤ ਨੂੰ। ਪੰਜਵੀਂ ਹੋਇਆ ਕਰਦੀ ਹੈ ਵਿਕਲਪ, ਵਿਕਲਪ ਹੋਇਆ ਕਰਦੀ ਹੈ ਜਿਹਨੂੰ ਸੁਪਨੇ ਦੇ ਕਿਲੇ ਕਹਿੰਦੇ ਨੇ, ਐਵੇਂ ਹੀ ਹਵਾਈ ਕਿਲੇ ਬਣਾਈ ਜਾਣ, ਭਜਨ ਕਰਨ ਦੀਆਂ ਕਰਨ ਵੇਲੇ ਸਕੀਮਾਂ ਸੋਚਣ ਲੱਗ ਜਾਣ। ਇਹ ਪੰਜ ਬਿਰਤੀਆਂ ਜਿੰਨਾਂ 'ਚ ਨਾਸ਼ ਨਹੀਂ ਹੁੰਦੀਆਂ, ਉਹਨਾਂ 'ਚ ਮਨ ਨਾਸ਼ ਨਹੀਂ ਹੁੰਦਾ। ਸੋ ਮਨੋਨਾਸ਼ ਕਰਨ ਵਾਸਤੇ ਸਮਾਧੀ ਲਾਉਣੀ ਪੈਂਦੀ ਹੈ। ਸਮਾਧੀ ਦੀ ਤੀਸਰੀ ਅਵਸਥਾ ਹੋਇਆ ਕਰਦੀ ਹੈ ਜਿਹਨੂੰ ਇਕਾਗਰਤਾ ਕਹਿੰਦੇ। ਇਕਾਗਰਤਾ ਹੁੰਦੀ ਹੈ ਜਿਸ ਵਕਤ ਸਾਰੇ ਹੀ ਫੁਰਨੇ ਖਤਮ ਹੋ ਜਾਣ, ਚਿੱਤ ਅਤੇ ਬਿਰਤੀ ਦਾ ਨਿਰੋਧ ਹੋ ਕੇ ਚਿੱਤ ਇਕਾਗਰ ਹੋ ਜਾਵੇ ਅਤੇ ਉਸ ਤੋਂ ਬਾਅਦ ਬਰਮਾਕਾਰ ਬਿਰਤੀ ਹੋ ਕੇ ਨਿਰੁੱਧ ਹੋ ਜਾਂਦੀ ਹੈ ਅਤੇ ਫਿਰ ਅੱਖਾਂ ਦੇ ਨਾਲ ਜਿੱਧਰ ਦੇਖਦਾ ਵਾਹਿਗੁਰੂ ਹੀ ਨਜ਼ਰ ਆਉਂਦਾ, ਦੂਜਾ ਨਹੀਂ ਆਉਂਦਾ। ਸੋ ਇਸ ਤਰ੍ਹਾਂ ਦੋ ਕਿਸਮ ਦੀ ਸਮਾਧੀ ਹੋਇਆ ਕਰਦੀ ਹੈ, ਇੱਕ ਨੂੰ ਸਾ ਵਿਕਲਪ ਕਹਿੰਦੇ ਨੇ, ਇੱਕ ਨੂੰ ਨਿਰਵਿਕਲਪ ਕਹਿੰਦੇ। ਸਾ ਵਿਕਲਪ ਦੇ ਵਿੱਚ ਤ੍ਰਿਪਤੀ ਬਣੀ ਰਹਿੰਦੀ ਹੈ ਅਤੇ ਆਦਾ ਧਿਆਨ ਅਤੇ ਗਿਆਤਾ ਗਿਆਨ ਵੀ। ਜਿਹੜਾ ਨਿਰਵਿਕਲਪ ਹੈ ਉਹਦੇ 'ਚ ਤ੍ਰਿਪਤੀ ਨਹੀਂ ਹੋਇਆ ਕਰਦੀ, ਕੇਵਲ ਨਿਸ਼ਾਨਾ ਹੋਇਆ ਕਰਦਾ, ਆਪ ਨਹੀਂ ਹੋਇਆ ਕਰਦਾ, ਦੇਖਣ ਵਾਲਾ ਹੋਇਆ ਨਹੀਂ ਹੋਇਆ ਕਰਦਾ, ਇੱਕੋ ਵਾਹਿਗੁਰੂ ਨੂੰ ਨਜ਼ਰ ਆਉਂਦਾ, ਦੂਜਾ ਆਇਆ ਨਹੀਂ ਕਰਦਾ। ਉਹਦੀ ਬਿਰਤੀ ਇਸ ਤਰ੍ਹਾਂ ਹੁੰਦੀ ਹੈ।
ਵਿਰਤੀ ਨਰੁੱਧ ਹੋ ਗਈ, ਪਰਮੇਸ਼ਵਰ ਤੋਂ ਬਗੈਰ ਹੋਰ ਕੋਈ ਨਹੀਂ ਰਿਹਾ ਕਰਦਾ। ਉਹ ਨਿਰਵਿਕਲਪ ਸਮਾਧੀ ਚ ਉਸ ਵੇਲੇ ਉਹਦੀ ਵਿਰਤੀ ਹੋਇਆ ਕਰਦੀ ਹੈ। ਇਸ ਤਰ੍ਹਾਂ ਗੁਰਮੁਖ ਵੈਣੀ ਭਗਤ ਕਰ ਜਾਏ ਇਕਾਂਤ ਬੈ ਲਿਵ ਲਾਵੇ, ਇਸ ਤਰ੍ਹਾਂ ਲਿਵ ਲਾਉਂਦਾ ਸੀ। ਤੇ ਉਧਰਲੇ ਪਾਸੇ ਕਰਮ ਕਰੇ ਅਧਿਆਤਮ ਹੋਰ ਕਿਸੇ ਨਾ ਅਲੱਗ ਸਿਖਾਵੇ, ਕਰਮ ਕਰਦਾ ਅਧਿਆਤਮੀ। ਨਿਸ਼ਕਾਮ ਕਰਮਾਂ ਨੂੰ ਅਧਿਆਤਮੀ ਕਰਮ ਕਹਿੰਦੇ ਨੇ। ਪੰਜ ਛੇ ਕਿਸਮ ਦੇ ਕਰਮ ਹੁੰਦੇ ਨੇ, ਉਹਨਾਂ ਦੇ ਵਿੱਚੋਂ ਜਿਹੜਾ ਨਿਸ਼ਕਾਮ ਕਰਮ ਹੁੰਦਾ ਹੈ ਇਹ ਹਿਰਦੇ ਦੀ ਮਲੀਨਤਾ ਦੂਰ ਕਰਿਆ ਕਰਮ ਲੋੜ ਵੀ ਦਿੰਦੇ। ਇੱਕ ਸਕਾਮ ਕਰਮ ਨੇ, ਇੱਕ ਨਿਸ਼ਕਾਮ ਕਰਮ। ਸੋ ਇਸ ਤਰ੍ਹਾਂ ਨਿਸ਼ਕਾਮ ਕਰਮ ਕਰਕੇ ਦੱਸਦਾ ਨਹੀਂ ਕਿਸੇ ਨੂੰ ਵੀ ਮੈਂ ਭਜਨ ਕਰਨ ਜਾਂਦਾ, ਮੈਂ ਜੰਗਲ 'ਚ ਬਹਿ ਜਾਂਦਾ ਜਾ ਕੇ। ਜੇ ਕੋਈ ਪੁੱਛ ਰਿਹਾ ਉਹਨੂੰ ਪੁੱਛ ਰਹੇ ਨੇ ਮਿੱਤਰ ਦੋਸਤ ਘਰ ਵਾਲੀ ਵੀ ਪੁੱਛਦੀ ਹੈ ਵੀ ਤੁਸੀਂ ਕਿੱਥੇ ਰਹੇ ਇੰਨੀ ਦੇਰ ਤੱਕ, ਤੁਸੀਂ ਆਏ ਕਿਉਂ ਨਹੀਂ ਹੈਗੇ। ਉਹ ਕਹਿਣ ਲੱਗਿਆ ਮੈਂ ਨੌਕਰੀ ਕਰ ਲਈ, ਚਾਕਰੀ ਕਰ ਲਈ। ਕਹਿੰਦੇ ਕਿਹਦੀ ਚਾਕਰੀ ਕਰ ਲਈ? ਕਹਿੰਦੇ ਰਾਜੇ ਦੀ ਚਾਕਰੀ ਕਰ ਲਈ। ਰਾਜਿਆਂ ਤੋਂ ਜਿਹੜਾ ਸਭ ਤੋਂ ਵੱਡਾ ਰਾਜਾ ਹੈ ਉਹਦੀ ਮੈਂ ਨੌਕਰੀ ਕਰਨਾ। ਇਸ ਤਰ੍ਹਾਂ ਮੈਂ ਸਾਰੇ ਰਾਜਿਆਂ ਕਰਦਾ ਵੀ ਮੈਂ ਵੀ ਨੌਕਰਾਂ ਮੈਂ ਵੀ ਨੌਕਰਾਂ, ਪਰ ਕੋਈ ਕਹਿੰਦੇ ਬਿਰਲਾ ਹੁੰਦਾ
ਜਿਹਨੂੰ ਉਹ ਨੌਕਰੀ ਕਰਿਆ ਚਾਕਰ ਲੱਗੇ ਚਾਕਰੀ ਨਾਲੇਦਾਰ ਬਾਅਦ ਗੱਲਾਂ ਕਰੇ ਕਨੇਰੀਆਂ ਕਦਮ ਨਾ ਪਾਏ ਸਨ ਕਹਿੰਦੇ ਵੈਸੀ ਚਾਕਰੀ ਹੈ ਮੈਂ ਦੱਸ ਨਹੀਂ ਸਕਦਾ ਕਹਿੰਦੇ ਕੰਮ ਕੀ ਕਰਦਾ ਹੁੰਦਾ ਘਰ ਵਾਲੀ ਬਟੇਰਾ ਹੀ ਯਤਨ ਕਰਦੀ ਹੈ ਪੁੱਛਣ ਦਾ ਅਸੀਂ ਕਹਿੰਦਾ ਸੀ ਰੋਜ਼ ਰਾਜ ਦੁਆਰੇ ਗਿਆ ਅਲੱਗ ਵੀ ਮੈਂ ਰਾਜੇ ਦੁਆਰੇ ਗਿਆ ਸੀ ਉਹ ਸਾਰਿਆਂ ਤੋਂ ਵੱਡਾ ਰਾਜਾ ਉਹ ਹਰ ਸਮਾਨ ਨਹੀਂ ਰਾਜਾ ਇਹ ਭੂਪਤ ਸਾਹਿਬ ਦਿਲ ਸਚਾਰ ਕੇ ਝੂਠੇ ਕਰ ਦਿੱਤੇ ਰਾਜਾ ਕਹਿੰਦੇ ਦਰਬਾਰ ਵੀ ਉਹਦਾ ਬਹੁਤ ਵੱਡਾ ਹੈ ਵੱਡਾ ਤੇਰਾ ਦਰਬਾਰ ਸੱਚਾ ਸੁੱਧ ਕਰ ਸਿਰਸਾ ਪਾਤਸ਼ਾਹ ਨੇਚਲ ਚੌਰ ਛੱਤ ਕਹਿੰਦੇ ਨੇਚਲ ਹੈ ਉਹਦਾ ਰਾਜ ਹਿਲਦਾ ਨਹੀਂ ਸਾਰੀ ਦੁਨੀਆਂ 'ਤੇ ਰਾਜ ਹੈ ਉਸਦਾ ਕਹਿਣ ਕੀ ਹੈ ਇਹ ਜੇ ਰਾਜੇ ਦੀ ਨੌਕਰੀ ਮਿਲ ਗਈ ਕਹਿੰਦਾ ਹਾਂ ਉਸਦੀ ਮਿਲੀ ਹੋਈ ਹੈ ਨੌਕਰੀ ਤਨਖਾਹ ਕੀ ਹੈ ਕੋਈ ਪੈਸੇ ਪੂਸੇ ਤਾਂ ਦਿੱਤੇ ਨਹੀਂ 6 ਮਹੀਨੇ ਹੋ ਗਏ ਲੱਗੇ ਕਹਿੰਦੇ ਉੱਥੇ ਮੰਗਦੇ ਨਹੀਂ ਆਉਂਦੇ ਆਪੇ ਦਿੰਦੇ ਘਰ ਵਿੱਚ ਚੀਜ਼ਾਂ ਚਾਹੀਦੀਆਂ ਘਰ ਸਭ ਵੱਥੂ ਮੰਗੀਆਂ ਵੱਧ ਛੱਡ ਕਰਕੇ ਝੱਤ ਨਾਲ ਉਹਨੂੰ ਗੱਲਾਂ ਗਿਆਨ ਦੀਆਂ ਕਰਦਾ ਕਹਿੰਦਾ ਵੀ ਦੇਖ ਉਹ ਉੱਥੇ ਮੰਗਿਆ ਨਹੀਂ ਜਾਂਦਾ ਜੇ ਕੋਈ ਮੰਗ ਲਵੇ ਤਾਂ ਠੀਕ ਨਹੀਂ ਜਾਂਦਾ ਮੰਗ ਤਾਂ ਬਣ ਜਾਂਦਾ ਹੈ ਉਹ ਜੇ ਪ੍ਰਸੰਨ ਹੋ ਜਾਵੇ ਤਾਂ ਆਪਾਂ ਤਾਂ ਥੋੜ੍ਹਾ ਹੀ ਮੰਗਣਾ ਉਹ ਪਤਾ ਨਹੀਂ ਕਿੰਨਾ ਕੁ ਦੇ ਦੇ ਕਹਿੰਦੀ ਉਹ ਕਿੱਡਾ ਕਹਿੰਦੇ ਸਾਰੀ ਦੁਨੀਆ ਜਿੰਨੀ ਵੀ ਤੈਨੂੰ ਨਜ਼ਰ ਆਉਂਦੀ ਹੈ ਉਹ ਸਾਰਿਆਂ ਨੂੰ ਖਾਣ ਪੀਣ ਵਾਸਤੇ ਦੇ ਰਹੇ ਸਾਰਿਆਂ ਦੀ ਸੰਭਾਲ ਕਰ ਰਹੇ ਸਾਰਿਆਂ ਨੂੰ ਸਭ ਚੀਜ਼ਾਂ ਜੋ ਮੰਗਦਾ ਹੈ ਉਹੀ ਚੀਜ਼ ਉਸ ਨੂੰ ਮਿਲ ਜਾਏ ਸੇਵਾ ਕਰਕੇ ਉਹਨੂੰ ਦੇਣਾ ਸਾਨੂੰ ਕੋਈ ਔਖੀ ਗੱਲ ਨਹੀਂ ਹੈ
ਜੋ ਮੰਗਦੇ ਨੇ ਅਸੀਂ ਦੇ ਦਿੰਦੇ, ਦਵਾ ਸਕਦੇ ਹਾਂ। ਕਹਿੰਦਾ ਜਿਹੜਾ ਮੰਗਦਾ ਹੀ ਨਹੀਂ ਉਹ ਤੋਂ ਅਸੀਂ ਡਰਦੇ ਹਾਂ, ਪਤਾ ਨਹੀਂ ਹੈ ਕੀ ਮੰਗ ਲਵੇ। ਫਿਰ ਆਪੇ ਹੀ ਕਹਿ ਦੇਣਾ, ਕਹਿੰਦੇ ਜਿਹੜਾ ਮੰਗਦਾ ਨਹੀਂ ਉਹ ਪੁੱਤਰ ਹੋਇਆ ਕਰਦਾ, ਮਜ਼ਦੂਰ ਮੰਗ ਲਿਆ ਕਰਦਾ। ਸੋ ਕਹਿਣ ਲੱਗੇ ਇਸ ਤਰ੍ਹਾਂ ਉਹ ਮੰਗਿਆ ਹੋਇਆ ਦੇ ਤਾਂ ਸਭ ਕੁਛ ਦਿੰਦਾ ਹੈ, ਲੇਕਿਨ ਮੰਗਦਾ ਨਹੀਂ ਮੈਂ ਉਸ ਤੋਂ, ਮੈਂ ਉਸ ਤੋਂ ਇੱਕੋ ਹੀ ਚੀਜ਼ ਮੰਗਦਾ। ਉਹ ਤੇਰੀ ਸਮਝ ਨਹੀਂ ਆਉਂਦੀ ਜਿਹੜੇ ਮੈਂ ਦੱਸ ਵੀ ਦਿੱਤਾ। ਕਹਿੰਦੇ ਕੀ ਹੈ? ਕਹਿੰਦੇ ਉਹਦੇ ਵਿੱਚ ਸਭ ਕੁਛ ਹੈ, ਜੇ ਇੱਕ ਵਾਰੀ ਆ ਜਾਵੇ ਨੌ ਨਿਧੀ 18 ਸਿੱਧੀ ਪਿੱਛੇ ਰੱਖੀਆਂ ਫਿਰੇ ਜੁਹਾਰੇ ਦੇ ਸਦਾ ਬਿਤਾਏ, ਫਿਰ ਮੰਗਣ ਦੀ ਲੋੜ ਹੈ ਨਹੀਂ ਰਹਿਣ ਨਹੀਂ, ਫਿਰ ਆਪਾਂ ਦਾਤੇ ਬਣ ਜਾਵਾਂਗੇ, ਸਾਡੇ ਦਰਵਾਜ਼ੇ 'ਤੇ ਮੰਗਤੇ ਆਉਣਗੇ, ਜੋ ਮੰਗਣਗੇ ਦਿੰਦੇ ਤੁਰੇ ਜਾਵਾਂਗੇ। ਸੋ ਇਸ ਕਰਕੇ ਮੈਂ ਮੰਗਦਾ ਨਹੀਂ ਹਾਂ, ਉਹ ਜਾਣਦਾ ਸਭ ਕੁਛ। ਕਹਿੰਦੀ ਇੰਨਾ ਅਣਜਾਣ ਹੈ, ਕਹਿੰਦੀ ਉਹਦੀ CIDIA ਦੀ ਤਗੜੀ ਹੈ, ਉਹ ਜੇ ਤੂੰ ਗੱਲ ਅੰਦਰ ਵੀ ਸੋਚ ਲਵੇ ਉਸ ਵੇਲੇ ਵੀ ਉਹ ਜਾਣ ਜਾਂਦਾ। ਉਹ ਹੋਰ ਖਫਾ ਹੋ ਕੇ ਲੜ ਗਈ ਉਹਦੇ ਨਾਲ, ਬਹੁਤ ਜ਼ਿਆਦਾ ਲੜਾਈ ਇੰਨੀ ਵੱਧ ਗਈ ਕਿ ਉਹਨੇ ਵੀ ਐਂ ਦੇਖ ਲਿਆ ਵੀ ਹੁਣ ਪਰਮੇਸ਼ਰ ਦਾ ਭਜਨ ਹੀ ਕਰੀਏ, ਕੋਈ ਜਾਣਦੇ ਜਿਹੜਾ ਕੁਛ ਹੁੰਦਾ। ਬੇਪਰਵਾਹ ਹੋ ਗਏ ਅਜੀਤ ਸਾਧ ਸਿੰਘ ਜੀ, ਪਰਮੇਸ਼ਰ ਕੋਈ ਐਸੀ ਚੀਜ਼ ਨਹੀਂ ਹੈ ਵੀ ਸੁਣੀ ਮੰਨੀ ਹੈ, ਉਹ ਓਂਕਾਰ ਸਰੂਪ ਹੈ, ਏਕੰਕਾਰ ਸਰੂਪ ਹੈ, ਓਂਕਾਰ ਸਰੂਪ ਹੈ, ਸਾਰੇ ਪਰਿਪੂਰਨ ਹੈ, ਹਰ ਕਿਤੇ ਘੱਟ ਘੱਟ ਕੇ ਅੰਤਰ ਦੀ ਜਾਣਤ ਹੈ, ਪਰੇ ਉਰੇ ਦੀ ਪੀਰ ਵਿਸਾ ਸੰਤਨ ਦੁੱਖ ਪਾਏ ਤੇ ਦੁਖੀ, ਸੁੱਖ ਪਾਏ ਸਾਧਨ ਕੇ, ਤੂੰ ਆਪਣੇ ਪਿਆਰਿਆਂ ਨੂੰ ਦੁਖੀ ਨਹੀਂ ਕਰਿਆ ਕਰਦਾ। ਸੋ ਅੱਜ ਬੇਣੀ ਬਾਹਰ ਬੈਠਾ, ਵਿਅਕਤੀ ਚੜੀ ਹੋਈ ਹੈ, ਉਹ ਫੁੱਲ ਅਵਸਥਾ 'ਚ ਬੈਠਾ ਹੈ, ਉੱਠ ਨਹੀਂ ਰਿਹਾ, ਅੱਜ ਸਮਾਂ ਭੁੱਲ ਗਿਆ ਉਸਨੂੰ, ਦੇਸ਼ ਭੁੱਲ ਗਿਆ, ਵਸਤੂ ਭੁੱਲ ਗਈ, ਕੇਵਲ ਪਰਮੇਸ਼ੁਰ ਹੀ ਪਰਮੇਸ਼ੁਰ ਰਹਿ ਗਿਆ, ਆਪਣਾ ਆਪ ਭੁੱਲ ਗਿਆ। ਉਸ ਵੇਲੇ ਭਗਤ ਦੀ ਪੀੜਾ ਵਿਛਾਣੀ ਪਰਮੇਸ਼ੁਰ ਨੇ ਅਤੇ ਗੱਡੇ ਜੋੜ ਕੇ ਤੁਰ ਪਿਆ। ਜਾਂਦਾ ਕਿੱਧਰ ਨੂੰ ਹੈ? ਕਿੰਨੇ ਹੀ ਰੂਪ ਬਣਾ ਲਿਆ, ਸਾਰੇ ਰੂਪ ਪਰਮੇਸ਼ੁਰ ਦੇ ਨੇ, ਸਮਾਨ ਲੱਦਿਆ ਹੋਇਆ ਬਹੁਤ ਸਾਰਾ, ਘਰ ਦੇ ਜਿੰਨੇ ਬਰਤਨ ਸੋਨੇ ਚਾਂਦੀ ਦੇ ਗਹਿਣੇ ਖਾਣ ਪੀਣ ਦੀਆਂ ਚੀਜ਼ਾਂ ਬੇਅੰਤ ਧਨ ਲਈ ਜਾਂਦਾ ਹੈ ਅਤੇ ਪਹੁੰਚਿਆ ਕਿੱਥੇ? ਬੇਣੀ ਦੇ ਘਰ ਵਿੱਚ। ਉੱਥੇ ਆਵਾਜ਼ ਮਾਰਦਾ, ਬੇਣੀ ਮਹਾਰਾਜ ਪੰਡਿਤ ਜੀ ਨਿਕਲਦੀ ਹੈ ਬਾਹਰ। ਕਹਿੰਦੀ ਉਹ ਤਾਂ ਆਉਂਦਾ ਹੀ ਨਹੀਂ, ਖਬਰੀ ਉਹਨੂੰ ਕੀ ਹੋ ਗਿਆ, ਨਾ ਸੱਚ ਬੋਲਦਾ ਨਾ ਕੁਛ ਦੱਸਦਾ, ਇਹਨੂੰ ਕਿੱਧਰੋਂ ਕੌਣ ਹੈ ਤੂੰ? ਕਹਿੰਦਾ ਮੈਂ ਰਾਜਾ ਜੀ ਦਾ ਨੌਕਰ ਹਾਂ। ਕਹਿੰਦੇ ਕੀ ਕੀ ਗੱਲ? ਢਿੱਲੀ ਹੋ ਗਈ ਕੁਛ, ਥੋੜ੍ਹਾ ਜਿਹਾ ਪਿਆਰ ਨਾਲ ਬੋਲਣ ਲੱਗ ਗਈ। ਕਹਿੰਦੀ ਕੀ ਗੱਲ? ਕਹਿੰਦਾ ਰਾਜਾ ਜੀ ਨੇ ਖਰਚ ਭੇਜਿਆ ਤੁਹਾਡੇ ਵਾਸਤੇ, ਕਿਉਂਕਿ ਉਹ ਬੇਣੀ 'ਤੇ ਬੜਾ ਹੀ ਪ੍ਰਸੰਨ ਹੋ ਗਿਆ, ਆਹ ਦੱਸੋ ਕਿੱਥੇ ਲਾਈਏ? ਟਰੰਕ ਲਾ ਕੇ ਰੱਖੀ ਜਾਂਦਾ, ਗਹਿਣੇ 'ਚ ਗਹਿਣੇ ਨੇ, ਆਹ ਭਰਿਆ ਹੋਇਆ ਹੀਰਿਆਂ ਦਾ, ਆਹ ਭਰਿਆ ਹੋਇਆ ਮੋਹਰਾਂ ਦਾ, ਆਹ ਕੱਪੜਿਆਂ ਦਾ ਭਰਿਆ ਹੋਇਆ, ਆਹ ਰਾਸ਼ਨ ਹੈ ਬੇਅੰਤ, ਆਹ ਮੁੱਲ ਲੈ ਲਿਓ ਜਿੰਨਾ ਲੈਣਾ। ਬੇਅੰਤ ਲਿਖਿਆ ਭਾਈ ਗੁਰਦਾਸ ਜੀ ਨੇ ਕਿ ਬੇਅੰਤ ਖਰਚੀ, ਹੋਏ ਦਲਾਸਾ ਤੁਸਕ, ਦੇਹ ਦਲਾਸਾ ਤੁਸਕ, ਅਣਗਿਣਤ ਖਰਚੀ ਪਹੁੰਚਾ, ਮੈਂ ਗਿਣਤੀ ਤੋਂ ਬਾਹਰ ਹੀ ਉਹਨਾਂ ਨੇ ਖਰਚੀ ਪਹੁੰਚਾ। Yeah.
मन हो के परमेश्वर नूं त्यारिया। दे दलासा तुसकै अणगिनती खर्चा खर्ची पहुंचा, बेअंत खर्चा पहुंचाता। ते जदों घर रखिया आ सारे उन्हें कहा गड्डे गुड्डे किधरे ले जाने सी, उत्थे गैब करते सन। बेणी पास आ गया, वह पुर अवस्था के सिमरन कर रहा, लिव दे विच बैठा, समाधि लगी हुई है, मोढ़े ते हाथ रख सा गया। दे बेणी नेत्र खोल कह लगे, मैं सब कुछ दे आया, तू हूँ बेफिक्र हो के भजन करी जा। ये जो आर्थिक संकट सी ये मैं टालता तेरा सारे, हम नहीं होएगा। उतों आया भगत पास, होए दयाल हेत बजावे, प्यार करता है दयाल हो। सो वाहेगुरु साहब संग जी यह जी सुनी मुनी नहीं हस्ती है भी कोई एवं लगत लग गया, वो प्यार भी मंगती है। गोबिंद भाव भगत का भुखा, गुरु दशमेश पिता कहते ने एवं ना चिकर च हथ रो, साच कहो सुन लियो सवा जिन प्रेम कियो। ऐसा वाहेगुरु भगत जना जयकार करा, भगतां दी जयकार कराउंदा है। सो ओहदा जिहनूं आसरा है ओहनूं फिर कोई होर आसरा टक्कण दी लोड़ नहीं है। पर्वत मेरा खोला दी पारी बन जा, छोटे जे बच्चे नूं फड़ा दे जां गुरु अमरदास वर्गे बुढ़े नूं फड़ा दे।
ਉਹਦੀ ਮਰਜ਼ੀ ਹੈ, ਕਹਿੰਦੇ ਵੀਹ ਦਿਨ ਨਾ ਤੋੜ, ਦਿਨ ਨਹੀਂ ਤੋੜੀਦਾ। ਸੋ ਜਦੋਂ ਸੋਝੀ ਆ ਗਈ ਉਸੇ ਵੇਲੇ ਇਸ ਪਾਸੇ ਲੱਗ ਕੇ ਆਪਣੇ ਜੀਵਨ ਨੂੰ ਸਫਲ ਕਰੋ। ਐਸੇ ਕਰਕੇ ਅਸੀਂ ਸੰਸਾਰ 'ਤੇ ਆਇਆ, ਹੁਣ ਚੰਗੇ ਸਮਾਂ ਜਾਗ ਮਿਲਦਾ। ਅਤੇ ਸਾਰੇ ਪ੍ਰੇਮੀ ਗੁਰੂ ਸਪੁੱਤਰ ਬੋਲਿਓ, ਜਿਹੜੇ ਹਾਲ ਤੱਕ ਨਹੀਂ ਬੋਲਿਓ ਵੀ ਆਪਣੀ ਰਸਨਾ ਪਵਿੱਤਰ ਕਰ ਲਿਓ। ਬਾਕੀ ਪ੍ਰੋਗਰਾਮ ਇਸ ਤਰ੍ਹਾਂ ਹੈ, ਕੱਲ੍ਹ 10 ਤੋਂ 12 ਸੀ ਮੇਰਾ ਪ੍ਰੋਗਰਾਮ ਹੈ ਪਿੰਡ ਬੈਂਸਪੁਰ, ਜਾਂ 10:30 ਤੋਂ। ਪਰਸੋਂ 'ਤੇ ਫਿਰ ਸਸਰੀਣੀ ਬੈਠੇ ਨੇ, ਗਿਆਨੀ ਪ੍ਰਕਾਸ਼ ਸਿੰਘ ਇਹਨਾਂ ਦੇ ਪਿੰਡ ਹੈ, ਅਤੇ ਉੱਥੇ ਜੇ ਸਹੀ ਹੋਇਆ ਤਾਂ ਦੱਸ ਦਾਂਗੇ, ਫਿਲਮ ਉੱਥੇ ਬਣੇਗੀ ਉਹਨਾਂ ਪਿੰਡਾਂ ਦੀ। ਸੋ ਜਿਵੇਂ ਅੱਗੇ ਜਾਂਦੇ ਨੇ ਬਸ ਲਾਈਬ੍ਰੇਰੀ ਦੀਦੀਆਂ ਅਤੇ ਭਾਈ, ਐਤਕੀ ਸ਼ਨਿਚਰਵਾਰ ਹੋਣ ਕਰਕੇ ਸਾਰਿਆਂ ਨੂੰ ਛੁੱਟੀ ਹੋਏਗੀ। ਅਤੇ ਉਸ ਤੋਂ ਬਾਅਦ ਜੋ ਉਸ 'ਤੇ ਅਗਲਾ ਪ੍ਰੋਗਰਾਮ ਹੈ ਉਹ ਹੈ ਚੱਕਮਿਆਨੀ ਲੋਧੀ ਮਾਜਰਾ। ਹਾਂ, ਲੋਧੀ ਮਾਜਰੇ ਕੋਲ ਬੈਠੇ ਨੇ, ਲੋਧੀ ਮਾਜਰਾ ਹੈ ਰੋਪੜ ਤੋਂ ਅਗਲੇ ਕੋਲ। ਸੋਚ ਹੁਣ ਕਰੀਏ, ਕਹਿੰਦੇ ਦੱਸੋ ਕਿਹੜਾ ਕਹਿੰਦਾ ਮੇਰਾ ਵਾਹਿਗੁਰੂ। ਹਰੇਕ ਬੰਦਾ ਮੇਰਾ ਵਾਹਿਗੁਰੂ ਕਹੂ, ਲੇਕਿਨ ਮੰਨਦਾ ਨਹੀਂ ਹੈ ਮੇਰਾ ਵਾਹਿਗੁਰੂ, ਮੰਨਦਾ ਮੇਰੀ ਮਾਇਆ, ਮੇਰੀ ਜਾਇਦਾਦ, ਮੇਰੀ ਜ਼ਮੀਨ, ਮੇਰੇ ਪੁੱਤਰ, ਮੇਰੀ ਸੋਭਾ। ਮੇਰਾ ਵਾਹਿਗੁਰੂ ਨਹੀਂ ਕੋਈ ਮੰਨਦਾ, ਵੀ ਮੇਰਾ ਵੀ ਵਾਹਿਗੁਰੂ ਹੈਗਾ। ਮੇਰਾ ਵਾਹਿਗੁਰੂ ਉਹੀ ਮੰਨਦਾ ਜਿਹਨੂੰ ਸੋਝੀ ਆ ਗਈ, ਬਾਕੀ ਬੇਪਰਵਾਹ ਫਿਰਦੇ। ਜਿਹਦਾ ਇੱਕ ਨਾਲ ਨੂੰ ਸਭ ਸੋਝੀ ਹੋਈ, ਫਿਰਦੇ ਬੇਪਰਵਾਹ। ਸੋ ਬੇਪਰਵਾਹੀ ਚੜ ਕੇ ਪਰਮੇਸ਼ਵਰ ਦੀ ਸੋਝੀ ਜਾਓ ਭਾਈ ਸਭ। ਇਸ ਤੋਂ ਬਾਅਦ ਲੰਗਰ ਚਾਹ ਪਾਣੀ ਦਾ ਤਿਆਰ ਹੈ। ਸੋ ਇੱਥੇ ਹੀ ਜਿਸ ਤਰ੍ਹਾਂ ਅੱਗੇ ਚੱਲਦੇ ਹਾਂ ਉਸ ਤਰ੍ਹਾਂ ਹੀ ਚੱਲਦੇ।